ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:16 ਹੋਏ ਨੇ ਤੇ 14 ਅਕਤੂਬਰ ਦਾ ਦਿਨ ਹੈ, ਵਰ੍ਹਾ 2022 ਦਾ, ਸ਼ੁੱਕਰਵਾਰ ਹੈ, ਯੋਮਾ ਤੇ 28 ਅਸੂਨਾ ਨਕਸ਼ੇ ਸੰਮਤ 554। ਨਿੱਘਾ ਹਾਰਦਿਕ ਸਵਾਗਤ ਹੈ ਜੀ। ਚੱਲਾਂਗੇ ਪੰਜਾਬ ਨੂੰ, ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰ ਨਵਕਰਨ ਸਿੰਘ ਪੱਤੀ ਨਾਲ ਗੱਲਬਾਤ ਕਰਾਂਗੇ। ਫੇਰ ਚੋਣਾਂ ਦੇ ਪ੍ਰਚਾਰ ਦਾ ਆਖਰੀ ਦਿਨ ਆ ਮਿੱਤਰੋ। ਅੱਜ ਸੁਨੇਹੇ ਤੇ ਸੁਨੇਹਾ ਖੜਕਣਾ ਹੈ, ਉਮੀਦਵਾਰਾਂ ਨੇ ਆਉਣਾ ਹੈ, ਗੱਲਾਂ ਬਾਤਾਂ ਕਰਨੀਆਂ ਨੇ। ਅਤੇ ਮੈਨੂੰ ਪਤਾ ਹੈ ਵੀ ਕਈ ਵਾਰ ਤੁਹਾਡਾ ਮਨ ਨਹੀਂ ਹੁੰਦਾ ਇਹ ਗੱਲਾਂ ਬਾਤਾਂ ਸੁਣਨ ਨੂੰ, ਪਰ ਸਾਡੀ ਵੀ ਮਜਬੂਰੀ ਹੈ। ਲਾਸਟ ਲੈਗ ਦੇ ਵਿੱਚ ਸਾਰੇ ਆਪਣੀ ਆਪਣੀ ਗੱਲਬਾਤ ਕਰਨੀ ਚਾਹੁੰਦੇ ਨੇ, ਸਾਰਿਆਂ ਨੂੰ ਬਰਾਬਰ ਦਾ ਮੌਕਾ ਸ਼ੇਰੇ ਪੰਜਾਬ ਨੇ ਦਿੱਤਾ ਅਤੇ ਉਹੀ ਪ੍ਰਥਾ ਅਸੀਂ ਲਾਗੂ ਕਰਨੀ ਚਾਹੁੰਦੇ ਹਾਂ। ਕਿਸੇ ਨਾਲ ਕਿਸੇ ਦੇ ਹੱਕ 'ਚ ਨਹੀਂ, ਕਿਸੇ ਦੇ ਅਗੇਂਸਟ ਨਹੀਂ, ਸਾਰੇ ਆਪਣਾ ਆਪਣਾ ਜਿਨ੍ਹਾਂ ਨੇ ਸੁਨੇਹਾ ਦਿੱਤਾ ਆ ਕੇ। ਅਤੇ ਸੋ ਅੱਜ ਦਾ ਇਹ ਦਿਨ ਆਖਰੀ ਦਿਨ ਹੈ ਪ੍ਰਚਾਰ ਦਾ, ਤੁਹਾਨੂੰ ਝੱਲਣਾ ਪੈਣਾ। ਸੋਮਵਾਰ ਨੂੰ ਨਵੀਆਂ ਗੱਲਾਂ ਚੱਲਣਗੀਆਂ ਅਤੇ ਨਵੀਆਂ ਗੱਲਾਂ ਬਾਤਾਂ ਹੋਣਗੀਆਂ। ਆਪਣੇ ਮੁੱਦੇ ਬਹੁਤ ਇਕੱਠੇ ਹੋ ਗਏ ਇੱਕ ਮਹੀਨੇ 'ਚ, ਉਹ ਗੱਲਾਂ ਬਾਤਾਂ ਕਰਾਂਗੇ। ਸਿਹਤ ਵੀ ਸੂਤ ਹੈ ਹੁਣ। ਧੰਨਵਾਦ ਤੁਹਾਡੀਆਂ ਸ਼ੁਭ ਸ਼ਾਮਾਂ ਲਈ, ਜਿਉਂਦੇ ਵਸਦੇ ਰਹੋ। 104-204-0600 ਔਨ 에ਅਰ ਨੰਬਰ ਹੈ, 6042040600 ਤੇ 6047291224 ਵਟਸਐਪ ਤੇ ਟੈਕਸਟ ਲਈ ਨੰਬਰ ਹੈ 6047291224। ਅੱਧੀ ਰਾਤੀ ਆ ਕੇ ਜਿਹੜਾ ਖਾਬਾਂ 'ਚ ਜਗਾਵੇ, ਸਮਝ ਨਾ ਆਵੇ ਮੈਨੂੰ ਕੌਣ ਨਹੀਂ। ਅੱਧੀ ਰਾਤੀ ਆ ਕੇ ਜਿਹੜਾ ਖਾਬਾਂ 'ਚ ਜਗਾਵੇ, ਸਮਝ ਨਾ ਆਵੇ ਮੈਨੂੰ ਕੌਣ ਨਹੀਂ। ਰਾਤਰੀ ਦੇ ਪਿਛਲੇ ਜੇ ਪਹਿਰ ਮੈਨੂੰ ਜਾਪਦੇ, ਫਕੀਰ ਜਿਵੇਂ ਹੁਜਰੇ 'ਚ ਗਾਉਣ ਨਹੀਂ। ਗੂੰਜਦੇ ਨੇ ਨਾਦ ਸੁਣੇ ਵੰਝਲੀ ਦੀ ਗੂੰਜਦੇ ਨੇ ਨਾਦ ਸੁਣੇ ਵੰਝਲੀ ਵੀ ਕਾਨ ਦੀ, ਤੇ ਸੁਣਦੇ ਨੇ ਮੰਦਰਾਂ 'ਚੋਂ ਟੱਲ ਨਹੀਂ। ਟੂਣਾ ਕਿਹਾ ਕੀਤਾ ਉਹਨੇ ਰੂਹ ਉੱਤੇ ਮੇਰੇ ਤੁਰਾਂ ਮੱਲੋ ਮੱਲੀ, ਮੈਂ ਤਾਂ ਉਹਦੇ ਵੱਲ ਨਹੀਂ। ਚੰਦਨ ਦੀ ਮਹਿਕ ਨੂੰ ਇਤਰਾਂ 'ਚ ਘੋਲ ਗਿਆ, ਸਹਿਜ ਹੀ ਰੂਹ ਤੇ ਛਿੜਕਾ ਨਹੀਂ। ਸਾਹ ਉਹਦੇ ਇਸ਼ਕ ਦੀ ਹਾਮੀ ਭਰੀ ਜਾਣ ਅਤੇ ਧੜਕਣ ਬਣ ਗਈ ਗਵਾਹ ਨਹੀਂ। ਬਾਦਸ਼ਾਹ ਦੇ ਬਾਂਗ ਜਾਪੇ ਕਦੇ ਕਦੇ ਵੇਸ ਉਹਦਾ, ਜਾਪਦਾ ਏ ਕਦੇ ਦਰਵੇਸ਼ ਨਹੀਂ। ਕਦੇ ਕਦੇ ਜਾਪਦਾ ਫਰਿਸ਼ਤਾ ਨਹੀਂ ਮੈਨੂੰ ਉਹ, ਜਿਹਦਾ ਫਿਰਦੌਸ ਨੇੜੇ ਦੇਸ਼ ਨਹੀਂ, ਜਿਹਦਾ ਫਿਰਦੌਸ ਨੇੜੇ ਦੇਸ਼ ਨਹੀਂ। ਗੂੰਜਦੇ ਨੇ ਨਾਦ ਅਕੀਦਤ 'ਚ ਨਵਾਬ ਖਾਨ ਲਿਖਦਾ। ਹਾਲੇ ਵੀ ਅੰਦਰੋਂ ਨਹੀਂ ਆਈ। ਇਹ ਮਲਮੀ ਜੀ ਜੀਵ ਹੈ। ਪੰਜਾਬ 'ਚ ਕਹਿੰਦੇ ਨਾ, ਮਲਮੀ ਜੀ ਜੀਵ ਨਾਲ ਕਹਿ ਗਿਆ ਨਾ ਹਾਂ ਨਾ ਨਾ। ਕਹਿੰਦਾ ਕੀ ਕਹਿ ਗਿਆ? ਕਹਿੰਦਾ ਨਾਲੇ ਖਾਜ ਕਰਦੇ ਹੁੰਦੇ ਨੇ ਗਰਦਨ ਤੇ ਕੰਨ ਤੋਂ ਚੱਕ ਕੇ ਨਾ ਪੱਗ ਨੂੰ ਜਾਂ ਪਰਨੇ ਨੂੰ, ਫਿਰ ਕਹਿਣਗੇ ਮੇਰੇ ਨਾਲ ਆ ਕਿ ਉਹਦੇ ਨਾਲ ਆ। ਕਹਿੰਦਾ ਇੱਥੇ ਹੂੰ ਵਾਲੇ ਭਾਈਚਾਰੇ 'ਚ ਵੀ ਬਹੁਤ ਫਿਰਦੇ ਨੇ। ਜਿੱਦਣ ਚੁੰਡੀ ਕਿਸੇ ਦੇ ਬਣਾਉਣੀ ਆ, ਮੈਨੂੰ ਕਹਿੰਦੇ ਨੇ ਭਾਈ ਨੇ, ਫਿਰ ਉਹ ਕਹਿਣਗੇ ਤੇਰਾ ਤਾਂ ਨਹੀਂ ਅਸੀਂ ਪ੍ਰੋਗਰਾਮ ਸੁਣਦੇ। ਬਾਹਲੇ ਬੇਗੁਰੇ ਲੋਕ ਨੇ ਯਾਰ, ਬਚਿਓ। ਬਾਹਰ ਕਹਿੰਦੇ ਫਿਰਦੇ ਅਸੀਂ ਸਾਡੇ ਤੋਂ ਇੰਚ ਬਾਹਰ ਨਹੀਂ। ਮੈਂ ਕਿਹਾ 20 ਫਿਰਦੇ ਤੁਹਾਡੇ ਵਰਗੇ, ਇੰਚ ਰੱਬ ਤੋਂ ਬਾਹਰ ਨਹੀਂ ਅਸੀਂ। ਸਿਰਫ ਬੰਦਾ ਬੰਦੇ ਦਾ ਕੀ ਹੈ। ਧੰਨਵਾਦ ਜੀ ਸਾਰਿਆਂ ਦਾ। ਇਹ ਗੱਲਾਂ ਤਾਂ ਕਹਿਣੀਆਂ ਪੈਂਦੀਆਂ, ਕਈ ਵਾਰ ਤੁਸੀਂ ਭਰਾਵਾਂ ਦੇ ਕੋਲ ਮਾਣ ਦਿੰਦੇ ਹੋ ਬਈ ਕੋਈ ਨਾ ਭਰਾ ਜਿਵੇਂ ਤੂੰ ਕਹੇ, ਪਰ ਜੇ ਇਉਂ ਲੱਗੇ ਵੀ ਤੁਹਾਨੂੰ ਅਗਲੇ ਵੇਚਦੇ ਫਿਰਦੇ ਆ, ਫਿਰ ਤੁਹਾਡੀ ਕਮੀ ਨਹੀਂ ਹੈ, ਅਗਲੇ ਦੀ ਕਮੀ ਹੈ। ਇਸ ਤਰ੍ਹਾਂ ਨਹੀਂ ਹੁੰਦਾ। ਹਰ ਇੱਕ ਦਾ ਆਪਣਾ ਕੰਮ ਹੈ, ਆਪਣਾ ਸਤਿਕਾਰ ਹੈ, ਉਸ ਤਰ੍ਹਾਂ ਹੀ ਬਰਕਰਾਰ ਹੋਣਾ ਚਾਹੀਦਾ। ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਕਈ ਵਾਰ ਬਾਹਰ ਗੱਲਾਂ ਚੱਲ ਰਹੀਆਂ, ਅਸੀਂ ਜਿਵੇਂ ਕਹੀਏ ਓਕਣ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ। ਖੜ੍ਹੇ ਪੈਰ ਜਦ ਵਿਗੜਦਾ, ਫਿਰ ਜਦੇ ਪਤਾ ਲੱਗਦਾ ਵੀ ਪੜਾਕਾ ਪੈ ਗਿਆ। ਸੋ ਕਿਰਪਾ ਰੱਖਿਆ ਕਰੋ, ਥੋੜ੍ਹਾ ਜਿਹਾ ਆਪਣਾ ਮਾਣ ਆਪਣੇ ਕੋਲ ਰੱਖਿਆ ਕਰੋ। 6042040600 6042040600 ਔਨ 에ਅਰ ਨੰਬਰ ਹੈ। ਅਤੇ ਨਾਲ ਨਵਕਰਨ ਸਿੰਘ ਪੱਤੀ ਦੇਸ਼ ਪੰਜਾਬ ਦੇ ਝਰੋਖੇ 'ਚੋਂ ਗੱਲਬਾਤ ਕਰ ਰਹੇ ਨੇ। ਪੱਤੀ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ
ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ। ਅੱਛਾ ਜੀ, ਪਹਿਲੀ ਖਬਰ ਜਿਹੜੀ ਸਾਡੇ ਨਾਲ ਬਹੁਤ ਜੁੜੀ ਹੋਈ ਆ, ਜਿਹਦਾ ਕੋਈ ਵੀ ਉੱਤਾ ਵਾਚਣ ਨੂੰ ਤਿਆਰ ਨਹੀਂ। CM ਕਹਿੰਦਾ ਮੈਂ ਨਹੀਂ ਕਿਹਾ, ਡਿਪਟੀ CM ਕਹਿੰਦਾ ਮੈਂ ਨਹੀਂ ਕਿਹਾ, DGP ਕਹਿੰਦਾ ਮੈਂ ਨਹੀਂ ਕਿਹਾ, IG ਉਮਰਾਨ ਨੰਗਲ ਕਹਿੰਦਾ ਲੁਧਿਆਣਾ ਛੱਡ ਕੇ ਉੱਥੇ ਗਿਆ। ਬਾਈਬਲ ਕਾਂਡ ਨੂੰ 7 ਸਾਲ ਹੋ ਗਏ। ਕਿੱਥੇ ਖੜੀ ਆ ਗੱਲ? ਐਡੀ ਵੱਡੀ ਰਾਜਨੀਤੀ ਹੋ ਰਹੀ ਹੈ ਪੰਜਾਬ ਦੇ ਲੋਕਾਂ ਨਾਲ। ਕੌਣ ਗੋਲੀ ਚਲਾ ਗਿਆ? ਕਿਹਨੇ ਕਿਹਾ? ਫਿਰ 7 ਵਰ੍ਹੇ ਹੋ ਗਏ। ਕੀ ਕਿਹਾ ਕੁੰਵਰ ਵਿਜੇ ਪ੍ਰਤਾਪ ਨੇ? ਜੀ ਗਿੱਲ ਸਾਹਿਬ, 7 ਸਾਲ ਹੋ ਗਏ ਇਸ ਘਟਨਾਕ੍ਰਮ ਨੂੰ ਵਾਪਰਿਆ। ਅੱਜ ਦੇ ਹੀ ਦਿਨ 14 ਅਕਤੂਬਰ 2015 ਨੂੰ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ, ਜਿਹਦੇ 'ਚ 2 ਸਿੱਖਾਂ ਦੀ ਮੌਤ ਹੋਈ। ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਨਾਂ ਦੇ 2 ਸਿੱਖ ਕਾਰਕੁਨ ਉਸ ਦਿਨ ਸ਼ਹੀਦ ਹੋਏ ਸੀ ਪੁਲਿਸ ਦੀ ਗੋਲੀ ਦੇ ਨਾਲ। ਔਰ ਸਿਤਮ ਜਰੀਫੀ ਇਹ ਆ ਗਿੱਲ ਸਾਹਿਬ ਕਿ ਪੁਲਿਸ ਦੀ ਗੋਲੀ ਚਲਾਉਣ ਵਾਲੇ ਵੀ ਉਸ ਵਕਤ ਕਹਿ ਦਿੱਤੇ ਅਣਪਛਾਤੇ। ਪੁਲਿਸ ਨੂੰ ਕੱਲੀ ਕੱਲੀ ਗੋਲੀ ਦਾ ਹਿਸਾਬ ਦੇਣਾ ਪੈਂਦਾ। ਕਿਹਦੀ ਰਫਲ ਚੋਂ ਗੋਲੀ ਚੱਲੀ, ਕਿੱਥੋਂ ਕਾਰਤੂਸ ਆਇਆ, ਉਹਦਾ ਖੋਲ ਕਿੱਥੇ ਆ, ਸਾਰਾ ਕੁਛ ਕਾਊਂਟ ਕਰਨਾ ਪੈਂਦਾ ਹੈ। ਲੇਕਿਨ ਕਹਿਤਾ ਅਣਪਛਾਤੇ। ਔਰ ਪੰਜਾਬ ਦਾ ਉਸ ਵਕਤ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਸੀ, ਪੰਜਾਬ ਦਾ ਉਸ ਵਕਤ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ। ਇਹਨਾਂ 7 ਸਾਲਾਂ ਦੇ ਦੌਰਾਨ ਕਿੰਨੀਆਂ ਹੀ ਜਾਂਚ ਕਮੇਟੀਆਂ ਬਣੀਆਂ, ਕਿੰਨੇ ਵਾਰ ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਨੇ ਜਾ ਕੇ ਗਵਾਹਾਂ ਤੋਂ ਪੁੱਛਗਿੱਛ ਕੀਤੀ, ਕਿੰਨੇ ਹੀ ਗਿੱਲ ਸਾਹਿਬ ਇਹਨਾਂ 7 ਸਾਲਾਂ 'ਚ ਮੁੱਖ ਮੰਤਰੀ ਬਦਲ ਗਏ। ਦੇਖੋ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਕਾਰਜਕਾਲ ਰਿਹਾ, ਚੀਫ ਮਿਨਿਸਟਰ ਸੀਗੇ। ਉਸ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਕੈਪਟਨ ਅਮਰਿੰਦਰ ਮੁੱਖ ਮੰਤਰੀ ਰਹੇ, ਤੀਜੇ ਨੰਬਰ ਤੇ ਚਰਨਜੀਤ ਚੰਨੀ ਮੁੱਖ ਮੰਤਰੀ ਰਹੇ। 6.5 ਮਹੀਨੇ ਸੱਤਾ ਭਗਵੰਤ ਮਾਨ ਚੌਥੇ ਮੁੱਖ ਮੰਤਰੀ ਚੱਲ ਰਹੇ ਨੇ। ਲੇਕਿਨ ਇਨਸਾਫ ਆ ਜਿਹੜਾ ਨਹੀਂ ਮਿਲਿਆ। ਬਾਈਬਲ ਕਲਾਂ ਗੋਲੀ ਕਾਂਡ ਦੇ 7 ਸਾਲਾਂ ਬਾਅਦ ਅੱਜ ਮੁੜ ਜਿਹੜਾ ਉੱਥੇ ਇਕੱਤਰਤਾ ਹੋਈ ਸੀ, ਉਸ ਇਕੱਤਰਤਾ ਦੇ ਵਿੱਚ ਬਹੁਤ ਸਾਰੇ ਸ਼ਖਸੀਅਤਾਂ ਜਿਹੜੀਆਂ ਉੱਥੇ ਪਹੁੰਚੀਆਂ। ਉੱਥੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਆਏ ਹੋਏ ਸੀ, ਸਿਮਰਜੀਤ ਸਿੰਘ ਮਾਨ ਵੀ ਸੀ, ਅਮਰਤਪਾਲ ਸਿੰਘ ਵੀ ਸੀ। ਇਸ ਤੋਂ ਇਲਾਵਾ ਕੁੰਵਰ ਵਿਜੇ ਪ੍ਰਤਾਪ ਸਿੰਘ ਸਮੇਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਹਾਜ਼ਰ ਸੀ। ਉੱਥੇ ਜਿਹੜੀ ਸਭ ਤੋਂ ਵੱਡੀ ਗੱਲ ਗਿੱਲ ਸਾਹਿਬ ਮਿਲੀ, ਵੱਡੀ ਗੱਲ ਇਹ ਮਿਲੀ ਕਿ ਕੁਲਤਾਰ ਸਿੰਘ ਸੰਧਵਾਂ ਨੇ ਤਾਂ ਕਹਿਤਾ ਉਹਦਾ ਇਲਾਕਾ ਕਾ, ਉਹ ਸਪੀਕਰ ਵੀ ਆ ਪੰਜਾਬ ਵਿਧਾਨ ਸਭਾ ਦਾ, ਉਹ ਆਪਦੇ ਆਪ ਨੂੰ ਮਤਲਬ ਐਂ ਵੀ ਪੇਸ਼ ਕਰ ਰਿਹਾ ਵੀ ਬੜਾ ਮਤਲਬ ਸਿਆਣਾ ਬੰਦਾ ਜਿਹੜਾ ਇਸ ਸਰਕਾਰ ਦੇ ਵਿੱਚ ਆ, ਉਹ ਸੰਧਵਾਂ ਸਾਹਿਬ ਹੀ ਆ। ਆਪਦੇ ਆਪ ਨੂੰ ਸਪੀਕਰ ਵਾਲੀ ਕੁਰਸੀ ਤੇ ਬੈਠ ਕੇ ਖੈਰੇ ਨੂੰ ਕਮੈਂਟ ਬਹੁਤ ਮਾਰੇ ਉਹਨਾਂ ਨੇ। ਉਹ ਸਪੀਕਰ ਵਾਲੀ ਕੁਰਸੀ ਵਾਲੀ ਗੱਲ ਨਹੀਂ ਸੀ ਲੱਗਦੀ, ਲੇਕਿਨ ਉਹ ਆਪਣੇ ਆਪ ਨੂੰ ਬੜੇ ਸਿਆਣੇ ਸਿੱਧ ਕਰਦੇ ਨੇ। ਉਹਨਾਂ ਨੇ ਕਿਹਾ ਕਿ ਮੈਂ ਦੇਖੋ ਜੀ ਅੱਜ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਬਹੁਤੀਆਂ ਗੱਲਾਂ ਤਾਂ ਕਹਿੰਦੇ ਕਰ ਨਹੀਂ ਸਕਦਾ, 1.5 ਮਹੀਨਾ ਸਰਕਾਰ ਨੂੰ ਦੇ ਦਿਓ ਔਰ 1.5 ਮਹੀਨੇ ਦੇ ਵਿੱਚ ਇਸ ਮਸਲੇ ਨੂੰ ਹੱਲ ਕਰੂ। ਹਾਲਾਂਕਿ ਪਹਿਲਾਂ 7 ਮਹੀਨੇ ਲੰਘ ਗਏ, ਉਹ ਵੀ ਉਹ ਕਿੰਨੇ ਵਾਰ ਮਹੀਨਾ 1.5 ਮਹੀਨਾ ਕਹਿ ਕੇ ਸੰਧਵਾਂ ਸਾਹਿਬ ਨੇ ਲੈ ਲਏ। ਖੈਰ, ਜਦੋਂ ਉਹਨਾਂ ਨੇ 1.5 ਮਹੀਨੇ ਦੀ ਗੱਲ ਕੀਤੀ ਤਾਂ ਜਿਹੜੀ ਪ੍ਰਬੰਧਕ ਨੇ ਉਹਨਾਂ ਨੇ ਵੀ ਇਹ ਕਿਹਾ ਕਿ ਠੀਕ ਆ, ਅਸੀਂ 1.5 ਮਹੀਨਾ ਦੇਣ ਦੇ ਲਈ ਤਿਆਰ ਆ, ਪਰ ਜੇ ਨਾ ਇਨਸਾਫ ਫਿਰ ਵੀ ਮਿਲਿਆ ਫਿਰ ਅਸੀਂ ਸੰਘਰਸ਼ ਕਰਾਂਗੇ। ਔਰ ਵੱਡੀ ਗੱਲ ਇਹ ਰਹੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਆਮ ਆਦਮੀ ਪਾਰਟੀ ਦੇ 92 ਵਿਧਾਇਕਾਂ ਚੋਂ ਇੱਕੋ ਇੱਕ MLA ਆ ਗਿੱਲ ਸਾਹਿਬ ਜਿਹੜਾ ਅੱਜ ਵੀ ਗਰਜ ਰਿਹਾ ਹੈ ਆਪਦੀ ਸਰਕਾਰ ਦੇ ਖਿਲਾਫ। ਨਹੀਂ ਤਾਂ ਕੀ ਮਜਾਲ ਆ ਕਿਸੇ ਦੀ ਕਿ ਉਹ ਰਾਹੁਲ ਮਾੜੀ ਮੋਟੀ ਵੀ ਇੱਧਰ ਉੱਧਰ ਕਰ ਜੇ, ਨਹੀਂ ਤਾਂ ਇੱਕ ਲਕੀਰ ਖਿੱਚਤੀ ਕੇਜਰੀਵਾਲ ਨੇ, ਧੜਾ ਧੜ 92 ਦੇ 92 ਉਹਦੇ ਵਿੱਚ ਜਾ ਰਹੇ ਨੇ। ਔਰ ਅੱਜ ਇਹ ਸਾਬਕਾ ਪੁਲਿਸ ਅਫਸਰ ਔਰ ਆਮ ਆਦਮੀ ਪਾਰਟੀ ਦੇ MLA ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬਾਈਬਲ ਕਲਾਂ ਵਿਖੇ ਬੋਲਦਿਆਂ ਆਪਦੀ ਸਰਕਾਰ ਤੇ ਕਈ ਸਵਾਲ ਚੁੱਕੇ। ਉਹਨੇ ਆਪਦੇ ਭਾਸ਼ਣ ਦੇ ਵਿੱਚ ਕਿਹਾ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਜਿਹੜੀ ਗੱਲ ਆ ਉਹ ਕੀਤੀ ਹੈ, ਪਰ ਉਹ ਕਹਿੰਦੇ ਵੀ ਇਹ ਰਿਪੋਰਟ ਦੇ ਵਿੱਚ ਇੱਕ ਵੀ ਗੱਲ ਗਲਤ ਹੋ ਜਾਵੇ ਤਾਂ ਮੈਂ ਅਸਤੀਫਾ ਦੇ ਦੂੰ। ਦੂਜੀ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਕਾਂਗਰਸ ਸਰਕਾਰ ਨੂੰ ਵੀ ਬੇਅਦਬੀ ਦੇ ਮੁੱਦੇ ਦੇ ਉੱਤੇ ਉਹ ਕੰਮ ਨਹੀਂ ਕੀਤਾ ਜੋ ਕਰ ਸਕਦੇ ਸੀ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਉਹਨਾਂ ਦੀ ਰਿਪੋਰਟ ਦੇ ਵਿੱਚ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਬਾਦਲ ਪਰਿਵਾਰ ਦਾ ਥਾਂ ਥਾਂ ਦੇ ਉੱਤੇ ਜ਼ਿਕਰ ਆਗਾ ਔਰ ਉਹਨਾਂ ਨੇ ਕਿਹਾ ਕਿ ਇਸ ਮਸਲੇ ਦੇ ਵਿੱਚ ਇਨਸਾਫ ਆਗਾ ਜਿਹੜਾ ਉਹ ਮਿਲਣਾ ਚਾਹੀਦਾ ਗਾ। ਸੋ ਆਪਣੀ ਸਰਕਾਰ ਦੇ ਖਿਲਾਫ ਬੋਲਣ ਦੀ ਉਹਨਾਂ ਨੇ ਜ਼ਰੂਰਤ ਕੀਤੀ ਹੈ। ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ, ਹੁਣ 1.5 ਮਹੀਨਾ ਵੀ ਆਇਆ, 1.5 ਮਹੀਨੇ ਦੇ ਵਿੱਚ ਕਿਸ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਉਹ ਹੁੰਦੀ ਹੈਗੀ ਇਸ ਮਸਲੇ ਦੇ ਵਿੱਚ। ਜੀ ਗਿੱਲ ਸਾਹਿਬ। ਅੱਛਾ ਜੀ, ਨਾਲ ਇਹ ਦੱਸਿਓ ਬਈ
ਦੂਸਰੇ ਨੰਬਰ 'ਤੇ 2 ਮੁੱਖ ਮੰਤਰੀ ਮਿਲੇ ਪੁਰਾਣੇ ਪੰਜਾਬ ਦੇ ਕਹਿ ਦੇਵਾਂ ਮੈਂ, ਹਰਿਆਣਾ ਵਿੱਚੋਂ ਹੀ ਬਣਿਆ। ਕੀ ਗੱਲ ਬਣੀ ਫਿਰ, ਉਹਨਾਂ ਨੇ ਕੀ ਕਿਹਾ SYL ਦੇ ਬਾਰੇ? ਦੇਖੋ ਗਿੱਲ ਸਾਹਿਬ, ਦੋਨੇ ਮੁੱਖ ਮੰਤਰੀਆਂ ਦੀ ਅੱਜ ਮੀਟਿੰਗ ਹੋਈ। ਮੀਟਿੰਗ ਇੱਕ ਐਕਸਰਸਾਈਜ਼ ਲੱਗੀ ਜਸਟ। ਸੁਪਰੀਮ ਕੋਰਟ ਨੇ ਹੁਕਮ ਦਿੱਤਾ ਕਿ ਦੋਨੇ ਸਰਕਾਰਾਂ ਬੈਠ ਕੇ ਇਸ ਮਸਲੇ ਦਾ ਹੱਲ ਕੱਢਣ। ਦੋਨੇ ਮੁੱਖ ਮੰਤਰੀ ਮਿਲਣ ਇਸ ਮਸਲੇ ਦੇ ਉੱਤੇ ਅੱਜ ਬੈਠੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਹਰਿਆਣਾ ਦੇ ਉਹਨਾਂ ਦੇ ਹਮਰੁਤਬਾ ਮਨੋਹਰ ਲਾਲ ਖੱਟਰ, ਦੋਨਾਂ ਦੇ ਵਿੱਚ ਜਿਹੜੀ SYL ਨਹਿਰ ਦੇ ਮਸਲੇ ਦੇ ਉੱਤੇ ਚਰਚਾ ਕਰਨ ਦੇ ਲਈ ਮੀਟਿੰਗ ਹੋਈ। ਲੇਕਿਨ ਇਹ ਮੀਟਿੰਗ ਬੇਸਿੱਟਾ ਰਹੀ। ਔਰ ਗਿੱਲ ਸਾਹਿਬ, ਇਸ ਮੀਟਿੰਗ ਦੇ ਵਿੱਚ ਇੱਧਰੋਂ ਭਗਵੰਤ ਮਾਨ ਆਪਦੀ ਟੀਮ ਲੈ ਕੇ ਗਿਆ ਸੀ, ਕ੍ਰਿਸ਼ਨ ਕੁਮਾਰ ਵਰਗੇ ਹੋਰ ਕਈ ਅਫਸਰ ਜਿਹੜੇ ਉਹਨਾਂ ਦੇ ਨਾਲ ਸੀ, ਐਡਵੋਕੇਟ ਜਨਰਲ ਸਮੇਤ। ਉੱਧਰੋਂ ਮਨੋਹਰ ਲਾਲ ਖੱਟਰ ਇੱਕ ਪੂਰੀ ਟੀਮ ਲੈ ਕੇ ਆਇਆ ਸੀਗਾ। ਸੋ ਪੰਜਾਬ ਸਰਕਾਰ ਨੇ, ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਸਾਡੇ ਕੋਲ ਹੈ ਨਹੀਂ ਪਾਣੀ ਤੁਹਾਨੂੰ ਦੇਣ ਦੇ ਲਈ, ਅਸੀਂ ਪਾਣੀ ਨਹੀਂ ਦੇ ਸਕਦੇ ਤੇ ਨਾ ਸਤਲੁਜ ਜਮਨਾ ਲਿੰਕ ਨਹਿਰ ਦੀ ਸਾਰੀ ਕਰਾ ਸਕਦੇ ਹਾਂ। ਮਨੋਹਰ ਲਾਲ ਖੱਟਰ ਨੇ ਇਸ ਮਸਲੇ ਦੇ ਉੱਤੇ ਬੜੀ ਚੁਸਤੀ ਦੇ ਨਾਲ ਪਾਣੀ ਦੀ ਗੱਲ ਘੱਟ ਕੀਤੀ, ਨਹਿਰ ਦੀ ਗੱਲ ਵੱਧ ਕੀਤੀ। ਕਹਿੰਦਾ ਨਹਿਰ ਬਣਾਓ। ਉਹਦਾ ਮਤਲਬ ਗਿੱਲ ਸਾਹਿਬ ਇਹ ਸੀਗਾ ਵੀ ਜੇ ਕੇਰਾਂ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਆ, ਵੀ ਕੇਰਾਂ ਮਾੜਾ ਜਿਹਾ ਪਿਹਾ ਨੰਗੇ ਪਿਹਾ ਬਾਅਦ ਦੇ ਵਿੱਚ ਆਪੀ ਬਣ ਜਾਣਾ ਹੈਗਾ, ਵੀ ਕੇਰਾਂ ਨਹਿਰ ਬਣਦੀ ਆਲੇ ਪਾਸੇ ਨੂੰ ਗੱਲ ਤੁਰੇ। ਖੈਰ, ਪੰਜਾਬ ਸਰਕਾਰ ਨੇ, ਭਗਵੰਤ ਮਾਨ ਹੋਰਾਂ ਨੇ ਇਹਦੇ ਇੱਥੇ ਸਪਸ਼ਟ ਸਟੈਂਡ ਹੈਗਾ ਜਿਹੜਾ ਉਹ ਪੰਜਾਬ ਦੇ ਪੱਖ ਦੇ ਵਿੱਚ ਲਿਆ। ਲੈਣਾ ਵੀ ਬਣਦਾ ਸੀ। ਵੈਸੇ ਵੀ ਰਿਪੇਰੀਅਨ ਲਾ ਦੇ ਅਨੁਸਾਰ ਵੀ ਪੰਜਾਬ ਦਾ ਪਾਣੀਆਂ ਦੇ ਉੱਤੇ ਹੱਕ ਹੈ। ਦੂਸਰਾ ਇਹ ਕਿ ਪੰਜਾਬ ਕੋਲ ਦੇਣ ਦੇ ਲਈ ਤੌਕਾ ਹੈ ਵੀ ਨਹੀਂ, ਬੂੰਦ ਹੈ ਨਹੀਂ ਪਾਣੀ ਦੀ ਦੇਣ ਦੇ ਲਈ। ਬਾਕੀ ਸਤਲੁਜ ਜਮਨਾ ਲਿੰਕ ਨਹਿਰ ਦਾ ਮਸਲਾ ਹੁਣ ਵੇਲਾ ਵਿਹਾ ਚੁੱਕਿਆ ਮਸਲਾ। ਉਦੋਂ ਹਾਲਾਤ, ਉਦੋਂ ਦੇ ਸਮਾਂ, ਉਦੋਂ ਦੀ ਸਥਿਤੀਆਂ ਹੋਰ ਸੀ, ਅੱਜ ਦੀਆਂ ਸਮਾਂ, ਅੱਜ ਦਾ ਹਾਲਾਤ, ਸਥਿਤੀਆਂ ਪ੍ਰਸਥਿਤੀਆਂ ਹੋਰ ਨੇ। ਲੇਕਿਨ ਸਰਕਾਰਾਂ ਦੇ ਲਈ ਇਹ ਮਸਲਾ ਰਾਜਸੀ ਮਸਲਾ ਹੈਗਾ। ਔਰ ਰਾਜਸੀ ਮਸਲੇ ਦੇ ਉੱਤੇ ਸਿਆਸੀ ਰੋਟੀਆਂ ਸੇਕਣ ਦੇ ਲਈ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਪੱਬਾਂ ਭਾਰ ਦਿਖਾਈ ਦੇ ਰਹੀਆਂ ਨੇ। ਅਜੇ ਤਾਂ ਮੂਹਰੇ ਹਰਿਆਣੇ ਦੀਆਂ ਇਲੈਕਸ਼ਨਾਂ ਆਉਣੀਆਂ ਨੇ, ਉਦੋਂ ਹੋਰ ਵੱਧ ਪਾਪੇ ਦੇ ਮਸਲੇ ਦੇ ਉੱਤੇ ਸਾਰੀਆਂ ਰਾਜਨੀਤਿਕ ਧਿਰਾਂ ਚੱਕਣਗੀਆਂ। ਹੁਣ ਮਸਲਾ ਦੁਬਾਰੇ ਸੁਪਰੀਮ ਕੋਰਟ ਜਾਏਗਾ ਜੀ। ਇਹ ਉਸ ਤੋਂ ਪਹਿਲਾਂ ਹੁਣ ਕੇਂਦਰੀ ਜਲ ਸਰੋਤ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਨੇ ਜਿਹੜੇ ਉਹ ਇਸ ਵਿਸ਼ੇ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸਟੇਟਮੈਂਟ ਜਾਰੀ ਕਰ ਸਕਦੇ ਨੇ। ਅਦਰਵਾਈਜ਼ ਸੁਪਰੀਮ ਕੋਰਟ ਦੇ ਵਿੱਚ ਕੁਝ ਮਹੀਨਿਆਂ ਬਾਅਦ ਇਸ ਕੇਸ ਦੀ ਦੁਬਾਰੇ ਸੁਣਵਾਈ ਹੈ ਜਿਹੜੀ ਉਹ ਅਗਲੀ ਹੀਅਰਿੰਗ ਆ ਜਿਹੜੀ ਲੱਗੀ ਹੋਈ ਆ ਉਹ ਹੋਣੀ ਹੈ ਜੀ। ਗਿੱਲ ਸਾਹਿਬ, ਅੱਛਾ ਜੀ, ਇਹ ਦੱਸਿਓ ਕਿ ਨਾਲ ਹੀ ਕਿ ਆਪਣੇ ਵੋਟਾਂ ਦਾ ਬਿਗਲ ਵੱਜ ਗਿਆ ਹਿਮਾਚਲ 'ਚ ਫਿਰ? ਜੀ ਗਿੱਲ ਸਾਹਿਬ, ਹਿਮਾਚਲ ਪ੍ਰਦੇਸ਼ ਵਿਧਾਨ ਸਭਾ ਦੇ ਲਈ ਵੋਟਾਂ ਦਾ ਬਿਗਲ ਵੱਜ ਗਿਆ ਜੀ। 12 ਨਵੰਬਰ ਨੂੰ ਵੋਟਾਂ ਪੈਣਗੀਆਂ, ਨੇੜੇ ਹੀ ਹੈ। ਔਰ 8 ਦਸੰਬਰ ਨੂੰ ਜਿਹੜੀ ਗਿਣਤੀ ਹੈ ਕੀਤੀ ਜਾਊਗੀ, ਨਤੀਜੇ ਆ ਜਾਣਗੇ। ਇੱਕੋ ਦਿਨ ਵੋਟਾਂ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈਣੀਆਂ ਨੇ। 68 ਵਿਧਾਨ ਸਭਾ ਸੀਟਾਂ ਨੇ ਹਿਮਾਚਲ ਪ੍ਰਦੇਸ਼ ਦੀਆਂ। ਜਿਹੜੀ ਵੱਡੀ ਤੇ ਅਹਿਮ ਗੱਲ ਹੈ ਗਿੱਲ ਸਾਹਿਬ, ਉਹ ਇਹ ਹੈ ਇਸ ਮਸਲੇ ਦੇ ਵਿੱਚ ਕਿ ਹਿਮਾਚਲ ਤੇ ਗੁਜਰਾਤ ਦੇ ਵਿੱਚ ਇਕੱਠੀਆਂ ਵੋਟਾਂ ਪੈਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਸੀ। ਲੱਗਦਾ ਸੀਗਾ ਕਿ ਇਕੱਠੀਆਂ ਵੋਟਾਂ ਨੇ ਜਿਹੜੀਆਂ ਉਹ ਪੈਣੀਆਂ ਹਿਮਾਚਲ ਤੇ ਗੁਜਰਾਤ ਦੇ ਵਿੱਚ, ਕਿਉਂਕਿ ਦੋਨਾਂ ਦੀਆਂ ਵਿਧਾਨ ਸਭਾਵਾਂ ਨੇ ਜਿਹੜੀਆਂ ਉਹ 2023 ਦੇ ਚੜ੍ਹਦੇ ਮਹੀਨੇ, ਉਹ ਗੁਜਰਾਤ ਵਾਲੀ ਫਰਵਰੀ 'ਚ, ਇਹ ਉਦੋਂ ਮਹੀਨਾ ਕੁ ਪਹਿਲਾਂ ਜਿਹੜੀਆਂ ਉਹ ਭੰਗ ਹੋਣੀਆਂ ਨੇ। ਔਰ ਉਹਦੇ 'ਚੋਂ ਲੱਗਦਾ ਸੀਗਾ ਕਿ ਮਹੀਨੇ 2 ਮਹੀਨੇ ਦੇ ਫਰਕ ਦੇ ਵਿੱਚ ਜੇ 2 ਸਟੇਟਾਂ ਦੀਆਂ ਇਲੈਕਸ਼ਨ ਹੋਣ ਤਾਂ ਉਹ ਇਕੱਠੀਆਂ ਕਰਵਾਈਆਂ ਜਾਂਦੀਆਂ, ਨਤੀਜੇ ਵੀ ਇੱਕੋ ਦਿਨ ਲਾਣੇ ਜਾਂਦੇ ਨੇ ਤਾਂ ਕਿ ਪ੍ਰਭਾਵ ਹੈਗਾ ਜਿਹੜਾ ਉਹ ਇੱਕ ਦਾ ਦੂਜੇ ਸੂਬੇ ਦੇ ਉੱਤੇ ਦਿਖਾਈ ਨਾ ਦੇਵੇ। ਲੇਕਿਨ ਲੱਗਦਾ ਇਹ ਹੈ ਗਿੱਲ ਸਾਹਿਬ ਕਿ ਹਿਮਾਚਲ ਦੇ ਵਿੱਚ BJP ਨੂੰ ਸ਼ਾਇਦ ਲੱਗਦਾ ਹੋਊਗਾ ਕਿ ਇੱਥੇ ਸੌਖੇ ਹੀ ਜਿੱਤੇ ਪਏ ਆ, ਕਿ BJP ਜਿਹੜੀ ਹਿਮਾਚਲ ਦੇ ਉੱਤੇ ਪਿਛਲੇ ਦਿਨਾਂ ਤੋਂ ਵੱਧ ਜ਼ੋਰ ਲਾ ਰਹੀ ਸੀ। ਆਮ ਆਦਮੀ ਪਾਰਟੀ ਪਹਿਲਾਂ ਹਿਮਾਚਲ ਵਾਲੇ ਪਾਸੇ ਨੂੰ ਤੁਰੀ ਸੀ, ਲੇਕਿਨ ਤੁਰਦੀ ਹੋਈ ਇੱਥੋਂ ਯੂ ਟਰਨ ਮਾਰ ਕੇ ਗੁਜਰਾਤ ਜਾ ਪਹੁੰਚੀ। ਉਹਨਾਂ ਨੇ ਆਪਦਾ ਸਾਰਾ ਜ਼ੋਰ ਆ ਜਿਹੜਾ ਗੁਜਰਾਤ ਦੇ ਉੱਤੇ ਲਾ ਰੱਖਿਆ। ਔਰ ਜਿਸ ਤਰੀਕੇ ਦੇ ਨਾਲ ਉੱਥੋਂ ਦੇ ਮੰਦਰਾਂ ਦੇ ਵਿੱਚ ਕੇਜਰੀਵਾਲ ਜਾ ਰਹੇ ਨੇ, ਜਿਸ ਤਰੀਕੇ ਦੇ ਨਾਲ ਪੰਜਾਬ ਦੇ MLA ਉੱਥੇ ਪਿੰਡਾਂ ਦੇ ਵਿੱਚ ਗੁਜਰਾਤੀ ਬੋਲੀ ਸਿੱਖਦੇ ਤੁਰੇ ਫਿਰਦੇ ਨੇ, ਗੁਜਰਾਤ ਦੇ ਪੰਚਾਂ ਸਰਪੰਚਾਂ ਨਾਲ ਸੰਪਰਕ ਵਧਾਉਂਦੇ ਤੁਰੇ ਫਿਰਦੇ ਨੇ, ਉਹਦੇ ਤੋਂ ਲੱਗਦਾ ਕਿ ਆਮ ਆਦਮੀ ਪਾਰਟੀ ਉੱਤੇ ਤਿਆਰੀ ਦੇ ਵਿੱਚ ਆ। ਔਰ ਇਹ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਅੱਜ ਡੇਟ ਅਨਾਊਂਸ ਕੀਤੀ ਆ, ਉਹਦੇ 'ਚ ਗੁਜਰਾਤ ਦੀ ਡੇਟ ਨਾ ਅਨਾਊਂਸ ਕਰਕੇ ਅਚੰਭੇ ਵਾਲੀ ਹਾਲਤ ਬਣਾਤੀ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦਾ ਇਹਦੇ ਤੇ ਪ੍ਰਤੀਕਰਮ ਗਿੱਲ ਸਾਹਿਬ ਇਹ ਆ ਵੀ ਦੇਖੋ ਜੀ, ਮੂਹਰਲੇ ਮਹੀਨਿਆਂ ਦੇ ਵਿੱਚ ਹਿਮਾਚਲ 'ਚ ਬਰਫ਼ ਪੈਣੀ ਸ਼ੁਰੂ ਹੋ ਜਾਣੀ ਹੈ। ਔਰ ਉਹ ਬਰਫ਼ ਤੋਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਹਿਮਾਚਲ ਦੀ ਇਲੈਕਸ਼ਨ ਨੇਪਰੇ ਚਾੜ੍ਹਦੀ, ਉਸ ਤੋਂ ਬਾਅਦ ਗੁਜਰਾਤ ਵਾਲੇ ਪਾਸੇ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਾਇਆ ਜਾਊਗਾ। ਲੇਕਿਨ ਇਹਦੇ ਤੋਂ ਲੱਗਦਾ ਕਿ ਨਤੀਜੇ ਜੇ ਇੱਕ ਦਿਨ ਨਹੀਂ ਆਉਂਦੇ ਤਾਂ ਘੱਟੋ ਘੱਟ ਮਹੀਨੇ ਦਾ ਫਰਕ ਪਾਉਣਾ ਪੈਂਦਾ ਹੁੰਦਾ ਇਹਨਾਂ ਨੂੰ। ਤਾਂ ਘੱਟੋ ਘੱਟ ਮਹੀਨੇ ਦੇ ਫਰਕ ਦੇ ਨਾਲ ਫਿਰ ਉਹ ਤੋਂ ਲੱਗਦਾ ਹੈ ਕਿ ਗੁਜਰਾਤ ਦੀ ਇਲੈਕਸ਼ਨ ਜਾਂ ਤਾਂ ਲੇਟ ਹੋਊ ਜਾਂ ਥੋੜ੍ਹੇ 1-2 ਦਿਨਾਂ ਦੇ ਵਿੱਚ ਅਨਾਊਂਸ ਆ ਜਿਹੜੀ ਉਹ ਹੋ ਜਾਣੀ ਹੈ ਜੀ। ਧੀਆਂ ਧਿਆਣੀਆਂ ਦੇ ਜਿਹੜੇ ਪੋਸਟਰ ਲਾਏ
ਬਠਿੰਡੇ, ਉਹ ਦੁਸ਼ਟ ਹੈ ਕੌਣ ਸੀ ਜਿਹੜੇ ਕਹਿੰਦੇ ਸੀ ਸੋਹਣੀਆਂ ਧੀਆਂ ਧਿਆਣੀਆਂ ਸਾਡੇ ਉੱਥੇ ਆਉਣ ਹੋਟਲ ਦੇ ਵਿੱਚ, ਤੇ ਇੱਥੋਂ ਗਿਆ ਕਿਹੜਾ ਸੀ ਜਿਹੜਾ ਲੰਡੂ ਵਿਆਹ ਕਰਾਉਣ ਨੂੰ ਉੱਥੇ ਧੀਆਂ ਦੇ ਸਵੰਬਰ ਰਚਾਉਂਦਾ ਫਿਰਦਾ ਸੀ? ਕੌਣ ਸੀ ਉਹ? ਇਹ ਗੱਲ ਸਾਹਿਬ ਕੈਨੇਡਾ ਦੇ NRI ਦੱਸਿਆ ਜਾਂਦਾ ਹੈਗਾ, ਔਰ ਇਸ ਵਿਸ਼ੇ ਦੇ ਉੱਤੇ ਇਹ ਦੱਸਿਆ ਜਾਂਦਾ ਵੀ ਇੱਕ ਸਵੰਬਰ ਰਚਾਉਣ ਵਾਲੀ ਕਹਾਣੀ ਟਾਈਪ ਸੀਗਾ। ਉਂਝ ਤਾਂ ਗਿੱਲ ਸਾਹਿਬ ਆਮ ਤੌਰ ਦੇ ਉੱਤੇ ਹੁੰਦਾ ਹੈ, ਅਖਬਾਰ 'ਚ ਇਸ਼ਤਿਹਾਰ ਵੀ ਦਿੱਤਾ ਜਾਂਦਾ ਹੈ, NRI ਮੁੰਡਾ ਲਾੜਾ ਜਦੋਂ ਆਉਂਦਾ ਹੈ ਉਦੋਂ ਕਿਹਾ ਜਾਂਦਾ ਹੈ ਵੀ ਸਾਡੇ ਕੋਲ ਤਾਂ ਜੀ ਇੱਥੇ ਥੱਬਾ ਆਇਆ ਪਿਆ ਫੋਟੋਆਂ ਦਾ, ਉਹਦੇ ਪਿੱਛੇ ਮਤਲਬ ਯੋਗਤਾ ਨਾਂ ਲਿਖੇ ਹੋਇਆ, ਉਹ 'ਚੋਂ ਫਿਰ ਅਸੀਂ ਕੁੜੀ ਸਿਲੈਕਟ ਕਰਾਂਗੇ, ਫਿਰ ਉਸ ਤੋਂ ਬਾਅਦ ਮਿਲਾਂਗੇ। ਚਲੋ ਉਹ ਇੱਕ ਪ੍ਰੋਸੈਸ ਚੱਲ ਰਿਹਾ ਆਪਣੇ ਪਰੰਪਰਾ ਦੇ ਅਨੁਸਾਰ, ਲੇਕਿਨ ਇਹ ਤਾਂ ਹੱਦੋਂ ਜੱਗੋਂ 13ਵੀਂ ਕਰਤੀ ਇਹਨਾਂ ਨੇ ਵੀ ਬਠਿੰਡੇ ਦੇ ਇੱਕ ਹੋਟਲ ਦੇ ਵਿੱਚ ਇੱਕ ਦਿਨ ਮਤਲਬ ਐਡੀਸ਼ਨ ਰੱਖ ਲਿਆ ਵੀ ਆ ਜਾਓ ਸਾਰੀਆਂ ਸੋਹਣੀਆਂ ਕੁੜੀਆਂ, ਉਹ ਵੀ ਜਨਰਲ ਕੈਟਾਗਰੀ ਦੀਆਂ, ਔਰ ਆ ਕੇ ਉਹਦੇ 'ਚੋਂ ਅਸੀਂ ਸੋਹਣੀ ਕੁੜੀ ਆ ਜਿਹੜੀ ਉਹ ਸਿਲੈਕਟ ਕਰਾਂਗੇ। ਹੁਣ ਪਿਓ ਪੁੱਤ ਇਸ ਕੇਸ ਦੇ ਵਿੱਚ ਫੜੇ ਨੇ, ਔਰ ਜਿਹੜੇ ਪਿਓ ਪੁੱਤ ਫੜੇ ਨੇ ਗਿੱਲ ਸਾਹਿਬ ਉਹ ਕਹਿੰਦੇ ਨੇ ਵੀ ਦੇਖੋ ਜੀ ਅਸੀਂ ਤਾਂ ਕੋਈ ਮਤਲਬ ਬਸ ਇਹ ਲਾਲਚ ਹੋ ਗਿਆ ਵੀ ਸੋਹਣੀ ਕੁੜੀ ਨਾਲ ਮੁੰਡਾ ਵਿਆਹ ਕਰਾਉਣਾ ਚਾਹੁੰਦਾ ਸੀਗਾ NRI, ਔਰ ਅਸੀਂ ਸੋਚ ਲਿਆ ਵੀ ਕੈਨੇਡਾ ਵਾਲਾ ਮੁੰਡਾ ਗਾ, ਚਲੋ ਇਸ ਮਸਲੇ ਦੇ ਉੱਤੇ ਸਾਰੀਆਂ ਕੁੜੀਆਂ ਦੇ ਵਿੱਚੋਂ ਸੋਹਣੀ ਕੁੜੀ ਹੈ ਜਿਹੜੀ ਉਹਨੂੰ ਚੁਣ ਲਿਆ ਜਾਵੇ। ਹੁਣ ਪੁਲਿਸ ਨੇ ਇਸ ਮਸਲੇ ਦੇ ਵਿੱਚ ਸਖਤ ਧਾਰਾਵਾਂ 420 ਵੀ ਲਾਈ ਹੈ ਤੇ ਹੋਰ ਸਖਤ ਧਾਰਾਵਾਂ ਤਹਿਤ ਕੇਸ ਹੈਗਾ ਜਿਹੜਾ ਉਹ ਦਰਜ ਕੀਤਾ ਗਾ, ਔਰ ਦਰਜ ਕਰਨ ਦੇ ਦੌਰਾਨ ਹੀ ਇਹ ਜਿਹੜਾ ਬਾਪ ਬੇਟਾ ਉਹਨੂੰ ਅਰੈਸਟ ਕੀਤਾ, ਉਹਨਾਂ ਨੂੰ ਫੜਿਆ ਗਿਆ ਔਰ ਫੜ ਕੇ ਜਾਂਚ ਕੀਤੀ ਜਾ ਰਹੀ ਆ। ਹਾਲਾਂਕਿ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਹੈ ਗਿੱਲ ਸਾਹਿਬ, ਉਹਨਾਂ ਦਾ ਕਹਿਣਾ ਇਹ ਹੈ ਕਿ ਇਸ ਕੇਸ ਦੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ। ਉਹ ਤਾਂ ਜਿਹੜਾ ਦੁਬਈ ਤੇ ਹੋਰ ਅਰਬ ਕੰਟਰੀਜ਼ ਦੇ ਵਿੱਚ ਸਮਗਲਿੰਗ ਕੀਤੀ ਜਾਂਦੀ ਹੈ, ਮਨੁੱਖੀ ਤਸਕਰੀ ਕੀਤੀ ਜਾਂਦੀ ਹੈ, ਉਹਦੇ ਨਾਲ ਵੀ ਇਸ ਕੇਸ ਨੂੰ ਜੋੜ ਰਹੇ ਨੇ। ਹਾਲਾਂਕਿ ਚਲੋ ਐਡਾ ਵੱਡਾ ਮਸਲਾ ਸ਼ਾਇਦ ਨਾ ਹੋਵੇ, ਹਾਲਾਂਕਿ ਜਾਂਚ ਚਲੋ ਹੋਣੀ ਚਾਹੀਦੀ ਹੈ, ਲੇਕਿਨ ਜੋ ਵੀ ਇਹ ਕੀਤਾ ਮਤਲਬ ਤਰੀਕਾ ਗਲਤ ਸੀਗਾ ਕਿ ਕੁੜੀਆਂ ਨੂੰ ਇਹ ਸਮਝਦੇ ਕੀ ਹੈ, ਔਰਤ ਨੂੰ ਮਤਲਬ ਜਿਸ ਤਰੀਕੇ ਦੇ ਪੋਸਟਰ ਲਾ ਕੇ ਲਾਈਨਾਂ ਲਵਾਉਣੀਆਂ ਸੀ ਇਹਨਾਂ ਨੇ, ਜਿਸ ਤਰੀਕੇ ਦੇ ਸਵੰਬਰ ਰਚਾਉਣੇ ਸੀ, ਮਤਲਬ ਅੱਜ ਵੀ ਰਾਜਾ ਮਹਾਰਾਜਿਆਂ ਵਾਲੀ ਉਹ ਜਗੀਰੂ ਪਰੰਪਰਾ ਜਿਹੜੀ ਹੈ ਉਹ ਕਿਸੇ ਨਾ ਕਿਸੇ ਦੇ ਦਿਮਾਗ ਦੇ ਵਿੱਚ ਹੈਗੀ ਆ ਅਜੇ ਵੀ ਜੀ। ਬੰਬੇ ਹਾਈ ਕੋਰਟ ਦੇ ਵਿੱਚ ਨੇ ਮਾਓਵਾਦੀਆਂ ਨਾਲ ਸੰਬੰਧਾਂ ਦੇ ਵਿੱਚ ਸਾਈਂ ਬਾਬਾ ਜਿਹੜਾ GN ਸਾਈਂ ਬਾਬਾ ਡਾਕਟਰ ਪ੍ਰੋਫੈਸਰ ਉਹਨੂੰ ਛੱਡਤਾ ਜੀ ਫਿਰ? ਜੀ ਗਿੱਲ ਸਾਹਿਬ, ਅੱਜ ਉਹਦੀ ਰਿਹਾਈ ਦੇ ਹੁਕਮ ਨੇ ਜਿਹੜੇ ਬੰਬੇ ਹਾਈ ਕੋਰਟ ਨੇ ਦੇ ਦਿੱਤੇ ਨੇ। ਇਹ 80% ਅਪਾਹਜ ਪ੍ਰੋਫੈਸਰ ਹੈ, ਵੀਲ ਚੇਅਰ ਦੇ ਉੱਤੇ ਚੱਲਦਾ ਹੈ, ਔਰ ਲੱਤਾਂ ਇਹਦੀਆਂ ਦੋਨੇ ਕੰਮ ਨਹੀਂ ਕਰਦੀਆਂ, ਬਾਹਾਂ ਇਹਦੀਆਂ ਕੰਮ ਨਹੀਂ ਕਰਦੀਆਂ। ਦਿੱਲੀ ਯੂਨੀਵਰਸਿਟੀ ਦਾ ਇਹ ਪ੍ਰੋਫੈਸਰ ਪਿਛਲੇ 5 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ। ਉੱਥੇ ਨੂੰ ਟਾਇਲਟ ਜਾਣ ਦੇ ਵਿੱਚ, ਵਾਸ਼ਰੂਮ ਜਾਣ ਦੇ ਵਿੱਚ ਵੀ ਸਮੱਸਿਆ ਆਈ। ਇਹਦੀ ਪਤਨੀ ਬਸੰਤਾ ਨੇ ਇਹ ਮਸਲਾ ਸੁਪਰੀਮ ਕੋਰਟ ਤੱਕ ਉਭਾਰਿਆ, ਲੇਕਿਨ NIA ਟਸ ਤੋਂ ਮਸ ਨਹੀਂ ਹੋਈ। NIA ਨੇ ਕਿਹਾ ਕਿ ਖਤਰਾ ਹੈ ਇਸ ਵਿਅਕਤੀ ਤੋਂ, ਇਹ ਮਾਓਵਾਦੀਆਂ ਨਾਲ ਸੰਬੰਧਾਂ ਦੇ ਦੋਸ਼ ਹੇਠ ਇਹ ਮਹਾਰਾਸ਼ਟਰ ਦੀ ਇੱਕ ਅਦਾਲਤ ਦੇ ਵੱਲੋਂ ਦਿੱਤੀ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਸੀ। ਇਸੇ ਦਰਮਿਆਨ ਬੰਬੇ ਹਾਈ ਕੋਰਟ ਨੇ ਇਸ ਕੇਸ ਦੇ ਵਿੱਚ ਉਹਨਾਂ ਨੂੰ ਬਰੀ ਕਰ ਦਿੱਤਾ। ਹਾਲਾਂਕਿ NIA ਅੱਜ ਹੀ ਇਸ ਮਸਲੇ ਨੂੰ ਲੈ ਕੇ ਸੁਪਰੀਮ ਕੋਰਟ ਜਾ ਪਹੁੰਚੀ ਸੀ ਔਰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ, ਲੇਕਿਨ ਸੁਪਰੀਮ ਕੋਰਟ ਨੇ ਵੀ ਡਾਕਟਰ GN ਸਾਈਂ ਬਾਬਾ ਨੂੰ ਹਾਈ ਕੋਰਟ ਦੇ ਵੱਲੋਂ ਬਰੀ ਕਰਨ ਦੇ ਹੁਕਮਾਂ ਤੇ ਰੋਕ ਲਾਉਣ ਤੋਂ ਇਨਕਾਰ ਕਰ ਦਿੱਤਾ ਗਾ, ਔਰ 2017 ਤੋਂ ਇਹ ਜੇਲ੍ਹ ਦੇ ਵਿੱਚ ਬੰਦ ਸੀਗੇ ਅਪਾਹਜ ਪ੍ਰੋਫੈਸਰ। ਇਹਨਾਂ ਦੇ ਨਾਲ 5 ਹੋਰ ਵੀ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਵੀ ਬਰੀ ਕਰਨ ਦਾ ਹੁਕਮ ਆ ਜਿਹੜਾ ਸੁਣਾਇਆ ਗਾ। ਹਾਲਾਂਕਿ ਇਸੇ ਦਰਮਿਆਨ ਇੱਕ ਦੀ ਜਿਹੜੀ ਮੌਤ ਹੈਗੀ ਉਹ ਹੋ ਗਈ ਸੀਗੀ ਜੀ ਗਿੱਲ ਸਾਹਿਬ। ਆਖਰੀ ਖਬਰ ਜਿਹੜੀ ਆ ਸਿੱਧੂ ਮੂਸੇਵਾਲੇ ਦੇ ਕਤਲ ਦੇ ਸੰਬੰਧੀ ਉਹ ਦੱਸਿਓ ਜੀ। ਜੀ ਗਿੱਲ ਸਾਹਿਬ, ਉਸ ਸੰਬੰਧੀ ਇਹ ਹੈ ਕਿ ਇੱਕ ਤਾਂ ਜਿਹੜਾ ਮੋਗੇ CIA ਸਟਾਫ ਦਾ ਇੰਚਾਰਜ ਕਿੱਕਰ ਸਿੰਘ ਜਿਹਦੀ ਆਪਾਂ ਕੱਲ ਵੀ ਜ਼ਿਕਰ ਕੀਤਾ ਸੀ, ਉਹਦੇ ਤੇ ਹਾਈ ਇਨਕੁਆਇਰੀ ਹੈ ਜਿਹੜੀ ਬਿਠਾ ਦਿੱਤੀ ਗਈ। ਜਿਵੇਂ ਉਹਨੇ ਮਤਲਬ ਉਹਨੂੰ ਜੱਫੀ ਪਾਈ, ਹੱਸਿਆ ਲਾਰੈਂਸ ਬਿਸ਼ਨੋਈ ਦੇ ਨਾਲ, ਉਹਦੇ ਤੋਂ ਹੁਣ ਇਹ ਗੱਲ ਵੀ ਸਾਹਮਣੇ ਆ ਰਹੀ ਹੈਗੀ ਕਿ ਇਹਨਾਂ ਦੀ ਨੇੜਤਾ ਆਪਸ ਵਿੱਚ ਹੈਗੀ ਸੀ। ਦੂਜੀ ਇਹ ਵੀ ਆ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਜਿੱਥੇ ਵੀ ਜਾਂਦਾ ਹੈ ਇਹ CIA ਸਟਾਫ ਦੇ ਇੰਚਾਰਜ ਦੇ ਨਾਲ, ਉੱਥੋਂ ਦੇ ਪੁਲਿਸ ਅਫਸਰਾਂ ਦੇ ਨਾਲ ਰਲ ਮਿਲ ਜਾਂਦਾ। ਉਹਦੇ 'ਚੋਂ ਇਹ ਆ ਵੀ ਕੀ ਦੇਣ ਲੈਣ ਹੁੰਦਾ, ਕੀ ਗੱਲਾਂ ਬਾਤਾਂ ਨੇ, ਕਿਉਂਕਿ ਪੁਲਿਸ ਵਾਲੇ ਤਾਂ ਬਿਨਾਂ ਪੈਸਿਆਂ ਤੋਂ ਗਿੱਲ ਸਾਹਿਬ ਕਿਸੇ ਦੇ ਉਸ ਰੂਪ ਦੇ ਵਿੱਚ ਘੁਲਦੇ ਮਿਲਦੇ ਹੀ ਨਹੀਂ ਹੈਗੇ। ਜੇ ਦੇਸੀ ਸ਼ਬਦਾਂ 'ਚ ਕਹਿਣਾ ਹੋਵੇ ਤਾਂ ਕੀ ਕਹਾਣੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਨਕੁਆਇਰੀ ਹੁੰਦੀ ਹੈ ਤਾਂ ਸਾਹਮਣੇ ਆਉਣਗੀਆਂ। ਦੂਸਰਾ ਇਹ ਕਿ ਜਿਹੜਾ ਫਰਾਰ ਹੋਇਆ ਗਾ ਗੈਂਗਸਟਰ ਦੀਪਕ ਢੀਨੂ, ਉਹਦੇ ਬਾਰੇ ਇਹੀ ਆ ਰਿਹਾ ਗਾ ਕਿ ਉਹ ਵਿਦੇਸ਼ ਫਰਾਰ ਹੋਣ ਦੀਆਂ ਗੱਲਾਂ ਨੇ ਜਿਹੜੀਆਂ ਉਹ ਕਨਫਰਮ ਹੋ ਰਹੀਆਂ ਨੇ। ਉਹਦੀ ਪ੍ਰੇਮਿਕਾ ਦਾ 4 ਦਿਨ ਦਾ ਪੁਲਿਸ ਰਿਮਾਂਡ ਆ ਜਿਹੜਾ ਪੁਲਿਸ ਨੇ ਲੈ ਲਿਆ। ਉਦੋਂ ਜਿਹੜਾ ਕੱਲ ਅੰਮ੍ਰਿਤਸਰ ਸਾਹਿਬ ਤੋਂ ਅਰੈਸਟ ਕੀਤਾ ਸੀਗਾ ਸਿੱਧੂ ਮੂਸੇਵਾਲਾ ਦਾ ਗੁਆਂਢੀ ਜਗਤਾਰ ਸਿੰਘ ਮੂਸੇਵਾਲਾ,
ਉਹਦਾ ਵੀ 4 ਦਿਨ ਦਾ ਪੁਲਿਸ ਰਿਮਾਂਡ ਹੈਗਾ ਜਿਹੜਾ ਲੈ ਲਿਆ। ਪੁਲਿਸ ਇਸ ਮਸਲੇ 'ਚ ਇਨਕੁਆਇਰੀ ਕਰ ਰਹੀ ਹੈ। ਪਰਿਵਾਰ ਅਜੇ ਸੈਟਿਸਫਾਈਡ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪਰਿਵਾਰ ਔਰ ਸਿੱਧੂ ਮੂਸੇਵਾਲਾ ਨੂੰ ਪ੍ਰੇਮ ਕਰਨ ਵਾਲੇ ਲੋਕ ਪ੍ਰੋਟੈਸਟ ਵਾਲੇ ਪਾਸੇ ਨੂੰ ਵੱਧ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦਾ ਪੁਲਿਸ ਦਾ ਰਵੱਈਆ ਹੈਗਾ, ਜਿਵੇਂ ਦਾ ਸਰਕਾਰ ਇਸ ਕੇਸ ਤੇ 'ਚ ਲਾਪਰਵਾਹੀਆਂ ਵਰਤ ਰਹੀ ਆ, ਉਹਦੇ ਤੋਂ ਗੁੱਸਾ ਵੱਧ ਰਿਹਾ ਹੈਗਾ। ਜੀ ਗਿੱਲ ਸਾਹਿਬ। ਲਓ ਜੀ, ਸੋਮਵਾਰ ਨੂੰ ਫਿਰ ਕਰਾਂਗੇ ਗੱਲ ਟਿਕਾ ਕੇ, ਤੇ ਆਪਣਾ ਖਿਆਲ ਰੱਖਿਓ। ਚੜ੍ਹਦੀ ਕਲਾ, ਤੁਹਾਡਾ ਵਧੀਆ ਵੀਕਐਂਡ ਬਤੀਤ ਹੋਵੇ। ਧੰਨਵਾਦ ਬਹੁਤ ਬਹੁਤ। ਸ਼ੁਕਰੀਆ ਜੀ ਗਿੱਲ ਸਾਹਿਬ। ਸ਼ੁੱਕਰਵਾਰ ਦੀ ਵਾਰੀ 10:40 ਤੇ ਪਰਮਿੰਦਰ ਸਿੰਘ ਥਿੰਦ ਦੀ ਹੁੰਦੀ ਆ। thinkinsurance.ca ਤੁਹਾਡੇ ਲਈ ਖੁੱਲ੍ਹਾ ਖਾਤਾ ਹੈ। $1 ਮਿਲੀਅਨ ਰਾਊਂਡ ਟੇਬਲ ਟਾਪ ਆਫ ਦਾ ਟੇਬਲ ਅਵਾਰਡ ਵੱਡਾ ਜਿੱਤਿਆ, ਤੇ ਪਰਮਿੰਦਰ ਸਿੰਘ ਥਿੰਦ ਦਾ ਸਟੂਡੀਓ 'ਚ ਨੇ ਬਹੁਤ ਚਿਰ ਬਾਅਦ। ਸਵਾਗਤ ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ, ਤੁਹਾਨੂੰ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਉਡਨ ਖਟੋਲੇ 'ਚ ਰਹਿੰਦੇ ਹੋ, ਸਾਡੇ ਤਾਂ ਹੁਣ ਰੇਂਜ 'ਚ ਹੈ ਨਹੀਂ ਕੰਮ। ਬਾਈ ਜੀ ਜਿੱਦਾਂ ਹੈਗੇ ਤੇ ਜ਼ਮੀਨ 'ਚ ਉਹੀ ਬਸਤਾ, ਉਹੀ ਗੱਡੀ, ਉੱਦਾਂ ਹੀ ਆ ਜੀ। ਅੱਛਾ, ਨਵੀਂ ਗੱਲਬਾਤ ਕੋਈ? ਹਾਂਜੀ, ਨਵਾਂ ਤਾਂ ਜਿੱਦਾਂ ਆਪਣਾ ਪਰਿਵਾਰ ਵਧੀ ਜਾਂਦਾ, ਉੱਦਾਂ ਹੀ ਐਡਵਾਈਜ਼ਰ ਆਪਣੀ ਟੀਮ ਵਧੀ ਜਾਂਦੀ ਹੈ। ਹੁਣ ਆਪਣੀਆਂ ਸੇਵਾਵਾਂ ਹੁਣ ਵਿਕਟੋਰੀਆ 'ਚ ਵੀ ਨੇ। ਅਮਨਦੀਪ ਸਿੱਧੂ ਆਪਣੇ ਨਾਲ ਹੁਣ ਵਿਕਟੋਰੀਆ 'ਚ ਵੀ ਆਪਣੇ ਨਾਲ ਟੀਮ 'ਚ ਕੰਮ ਕਰਦੇ ਨੇ। ਹੁਣ ਵੀ ਕਿਸੇ ਨੂੰ ਆਇਰਲੈਂਡ 'ਚ ਵੀ ਸਰਵਿਸਿਜ਼ ਦੀਆਂ ਹੈਗੀਆਂ, ਵੀ ਪਹਿਲਾਂ ਤਾਂ ਜਾਣਾ ਪੈਂਦਾ, ਹੁਣ ਰਾਈਟ ਅਵੇ ਅਵੇਲੇਬਲ ਨੇ ਜੀ। ਇੱਕ ਤਾਂ ਨਾਮ ਹੈ ਨਾਲ ਦੀ ਨਾਲ ਹੀ ਜਿਹੜਾ ਵੀ ਹੁਣ ਆਪਾਂ ਜਿੱਦਾਂ ਕਹਿੰਦੇ ਵੀ ਇੰਸ਼ੋਰੈਂਸ ਦਾ ਓਲਾ ਜਿਹੜਾ ਆਪਾਂ ਕੰਮ ਸ਼ੁਰੂ ਕੀਤਾ, ਵੀ ਓਲਾ ਕਿੱਦਾਂ ਕੱਢਿਆ ਜਾਵੇ। ਪਹਿਲਾਂ ਤਾਂ ਔਨਲਾਈਨ ਲਾਈਫ ਇੰਸ਼ੋਰੈਂਸ ਦਾ ਇਕੱਲਾ ਕੋਡ ਸੀਗਾ, ਹੁਣ ਸੁਪਰਵੀਜ਼ ਦਾ ਡਿਮਾਂਡ ਬਹੁਤ ਜ਼ਿਆਦਾ ਸੀਗੀ, ਅਤੇ ਸੁਪਰਵੀਜ਼ਰ ਦਾ ਵੀ ਜਿਹੜਾ ਓਲਾ ਹੁਣ ਆਪਾਂ ਕੱਢਤਾ ਔਨਲਾਈਨ ਹੀ। ਸਿੱਧਾ ਹੀ ਥਿੰਕ ਇੰਸ਼ੋਰੈਂਸ ਦੀ ਵੈਬਸਾਈਟ 'ਤੇ ਜਾਓ, thinkinsur.ca। ਸੁਪਰਵੀਜ਼ਰ ਦਾ ਏਜ ਪਾਓ, ਸਿਹਤ ਦੇ ਬਾਰੇ ਦੱਸੋ, ਰਾਈਟ ਅਵੇ ਜਿੰਨੀਆਂ ਕੈਨੇਡਾ ਦੀਆਂ ਸਾਰੀਆਂ ਬੈਸਟ ਕੰਪਨੀਆਂ ਨੇ ਉਹਨਾਂ ਦਾ ਸਭ ਤੋਂ ਜਿਹੜਾ ਵਧੀਆ ਰੇਟ ਹੈ ਉਹ ਸਾਹਮਣੇ ਆ ਜਾਊਗਾ। ਆਪਦੇ ਹਿਸਾਬ ਨਾਲ ਚੋਣ ਕਰੋ। ਸਾਰੇ ਹੁਣ ਜਿਹੜੇ ਆਏ ਨੇ ਪੜ੍ਹੇ ਲਿਖੇ ਨੇ ਵਧੀਆ, ਆਪਦੇ ਵੱਲੋਂ ਆਪ ਕਹਿੰਦੇ ਵੀ ਅਸੀਂ ਆਪ ਪੜ੍ਹਨਾ ਚਾਹੁੰਦੇ ਹਾਂ ਵੀ ਕੀ ਉਹਨਾਂ ਦੀ ਸਿਹਤ ਬਾਰੇ ਵੀ ਕੀ ਕਵਰੇਜ ਹੈਗੀ, ਉਹ ਸਾਰੇ ਹੀ ਥਿੰਕ ਇੰਸ਼ੋਰੈਂਸ ਦੀ ਵੈਬਸਾਈਟ 'ਤੇ ਜਾ ਕੇ ਰਾਈਟ ਅਵੇ ਕੋਡ ਲੈ ਕੇ ਉੱਥੇ ਹੀ ਅਪਲਾਈ ਕਰ ਸਕਦੇ। ਨਾਲੇ ਸੌਖੇ, ਤੁਸੀਂ ਬਹੁਤ ਚੀਜ਼ਾਂ ਨੇ ਫਾਰਮਸ ਦੇ ਵਿੱਚ ਕਈ ਵਾਰ ਪੜ੍ਹਨੀ ਹੁੰਦੀਆਂ, ਆਪੇ ਪੜ੍ਹ ਲਵੇ ਜਿਹੜਾ ਮਰਜ਼ੀ ਬੰਦਾ, ਜਿੰਨਾ ਮਰਜ਼ੀ ਟਾਈਮ ਸਪੈਂਡ ਕਰ ਲਵੇ। ਨਾਲੇ ਇੱਦਾਂ ਬਾਈ ਜੀ ਜਿੱਦਾਂ ਮੇਨ ਤਾਂ ਹੁੰਦਾ ਵੀ ਹਰੇਕ ਦਾ ਫਿਰ ਓਲਾ ਹੁੰਦਾ ਹਰੇਕ ਚੀਜ਼ 'ਚ ਹੀ, ਵੀ ਸੇਲਜ਼ਮੈਨ ਨੇ ਤਾਂ ਟੋਪੀ ਪਾਉਣੀ ਕਿਸੇ ਤਰੀਕੇ ਨਾਲ, ਕਹਿੰਦੇ ਸਾਡੇ ਤੋਂ ਚੀਜ਼ ਲੈ ਲਓ, ਵੀ ਫੋਨ ਆ ਗਿਆ ਸਾਨੂੰ ਵੀ ਕਿਸੇ ਤਰੀਕੇ ਨਾਲ ਜੀ ਆਹ ਚੀਜ਼ ਵਧੀਆ, ਜਿਹੜੀ ਕੰਪਨੀ ਹੈਗੀ ਆ ਆਪਾਂ ਸਾਹਮਣੇ ਮੂਹਰੇ ਰੱਖਤਾ ਜੀ। ਆਪਣੇ ਆ ਸਾਰੀਆਂ ਕੰਪਨੀਆਂ ਨੇ ਜਿਹੜੀ ਚੰਗੀ ਲੱਗਦੀ ਚੌਣ ਲੱਗਦੀ, ਉਦੋਂ ਬਾਅਦ ਸਾਡੇ ਨਾਲ ਸਲਾਹ ਕਰ ਸਕਦੇ, ਸਿਹਤ ਉਹਨਾਂ ਦੀ ਕਿੱਦਾਂ ਹੋਰ ਹੈ, ਜਾਂ ਔਨਲਾਈਨ ਹੀ ਅਪਲਾਈ ਕਰ ਸਕਦੇ। ਹੁਣ ਇਹ ਵੀ ਸੁਪਰ ਵੀਜ਼ਾ ਵੀ ਔਨਲਾਈਨ ਕੋਡ ਕੱਢੋ ਅਤੇ ਸਿਖਾਲਾ ਕਰਤਾ ਜੀ। ਅੱਛਾ ਜੀ, ਸੁਪਰ ਵੀਜ਼ੇ ਦੀ ਕਵਰੇਜ ਅਤੇ ਉਹਨਾਂ ਦੀਆਂ ਕੀਮਤਾਂ, ਇਹਦੇ ਬਾਰੇ ਮਾੜਾ ਜਿਹਾ ਦੱਸਿਓ। ਹਾਂਜੀ ਬਿਲਕੁਲ, ਜਿਹੜੀਆਂ ਹੁਣ ਮੇਨ ਤਾਂ ਇਹੀ ਹੁੰਦਾ ਵੀ ਇੱਕ ਚੀਜ਼ ਇੱਕ ਹੁਣ ਕੋਈ 50 ਸਾਲ ਦਾ ਉਹ ਕੋਈ ਕੰਪਨੀ ਕਹਿੰਦੀ ਵੀ ਅਸੀਂ $1100 ਲੈਣਾ, ਉਹ ਕੋਈ ਕੰਪਨੀ ਕਹਿੰਦੀ 1300 ਲੈਣਾ, ਕੋਈ ਕਹਿੰਦੀ ਵੀ ਅਸੀਂ 1700 ਲੈਣਾ। ਸੇਮ ਕਵਰੇਜ $1,00,000 ਦੀ ਸੁਪਰਵੀਜ਼ਰ, ਕਿਉਂਕਿ ਲੱਖ ਦੀ ਮਿਨੀਮਮ ਰਿਕੁਆਇਰਮੈਂਟ ਹੈ ਜੀ। ਹੁਣ ਇਹ ਵੀ ਮੇਨ ਚੀਜ਼ਾਂ ਦਾ ਫਰਕ ਪੈਂਦਾ ਵੀ ਇਹਦੇ ਵਿੱਚ ਉਹ ਕਵਰੇਜ ਸ਼ੁਰੂ ਕਦੋਂ ਹੁੰਦੀ ਹੈ। ਕਈਆਂ ਦੀ 7 ਦਿਨਾਂ ਬਾਅਦ ਸ਼ੁਰੂ ਹੁੰਦੀ, ਕਈਆਂ ਦੀ 48 ਘੰਟਿਆਂ ਬਾਅਦ ਸ਼ੁਰੂ ਹੁੰਦੀ ਹੈ, ਕਈਆਂ ਦੀ ਕਵਰੇਜ ਰਾਈਟ ਅਵੇ ਹੀ ਜਦੋਂ ਉੱਥੋਂ ਇੰਡੀਆ ਤੋਂ ਤੁਰਦੇ ਨੇ ਜਹਾਜ਼ 'ਚ ਬੈਠੇ ਤੇ ਕਵਰੇਜ ਸ਼ੁਰੂ। ਉਹ ਵੀ ਹੈਗੇ, ਜੇ ਰਾਹ 'ਚ ਸਟੇ ਵੀ ਹੈਗਾ ਤਾਂ ਵੀ ਕਵਰੇਜ ਹੈਗੀ, ਜੇ ਐਜ਼ ਲੌਂਗ ਐਜ਼ ਏਅਰਪੋਰਟ ਦੇ ਵਿੱਚ ਰਹਿੰਦੇ ਨੇ। ਤਾਂ ਆਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਕੋਸਟ ਦਾ ਫਰਕ ਪਾਉਂਦੀਆਂ ਨੇ। ਉਸ ਤੋਂ ਬਾਅਦ ਜਿਹੜੀਆਂ ਦਵਾਈਆਂ ਨੇ ਉਹ ਅਨਲਿਮਿਟਿਡ ਦਵਾਈਆਂ ਨੇ, ਫੋਲੋਅਪ ਅਨਲਿਮਿਟਿਡ ਹੋਣ, ਇਹ ਚੀਜ਼ਾਂ ਨਾਲ ਫਰਕ ਹੁੰਦਾ। ਪਰ ਜਦੋਂ ਵੀ ਸੁਪਰ ਵੀਜ਼ਾ ਲੈਣਾ, ਸਿਹਤ ਦੱਸੋ, ਇਕੱਲਾ ਇਹ ਨਾ ਦੇਖੋ ਵੀ ਆਪਣਾ ਵੀ ਸਿਹਤ ਸਾਰਾ ਕੁਝ ਵੀ ਇਹੀ ਕਹਿ ਵੀ ਆਹੀ ਏਜ ਹੈ ਸਾਨੂੰ ਸੁਪਰ ਵੀਜ਼ਾ ਲੈਣਾ, ਜਿਹੜੀ ਸਸਤੀ ਉਹ ਵਧੀਆ, ਪਰ ਨਹੀਂ, ਉਹਨਾਂ ਦੀ ਸਿਹਤ ਦੇ ਹਿਸਾਬ ਨਾਲ 150 ਦਾ ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਚੀਜ਼ ਲਓ, ਦੱਸੋ ਬਿਲਕੁਲ ਚੀਜ਼ ਵਧੀਆ ਹੋਵੇ, ਆਪਾਂ ਨੂੰ ਲੋੜ ਪਵੇ, ਫਿਰ ਕੱਲ੍ਹ ਨੂੰ ਆਪਾਂ ਨੂੰ ਹੂੰ ਹਾਂ ਨਾ ਕਰਨੀ ਪਵੇ, ਉਦੋਂ ਦੱਸ ਦਿੰਦੇ ਵੀ ਇੱਦਾਂ ਸੀਗਾ ਜੀ। ਉਮਰ ਬਜ਼ੁਰਗ ਸਾਡੇ ਜਿਹੜੇ ਆਉਂਦੇ ਨੇ 50 ਤੋਂ ਪਲੱਸ ਹੀ ਹੁੰਦੇ ਨੇ, ਉਹਨਾਂ ਦੀ ਕਵਰੇਜ ਅਤੇ ਉਹਨਾਂ ਦਾ ਸਿਹਤ ਦਾ ਕਿੰਨਾ ਕੁ ਫਰਕ ਪੈਂਦਾ ਜੀ ਕੋਸਟ 'ਚ? ਹਾਂਜੀ ਬਿਲਕੁਲ, ਪਹਿਲਾਂ ਤਾਂ ਅਸੀਂ ਬਾਈ ਜੀ ਹੁਣ ਲੱਖ 2 ਲੱਖ $3 ਤੱਕ ਹੀ ਵੱਧ ਤੋਂ ਵੱਧ ਕਵਰੇਜ ਹੋ ਸਕਦੀ। ਹੁਣ ਕਈ ਕੰਪਨੀਆਂ ਆ ਗਈਆਂ ਜੀ, ਹੁਣ ਤੁਸੀਂ $1 ਮਿਲੀਅਨ ਤੱਕ ਵੀ ਜਾਂ 5 ਲੱਖ ਦੀ ਇੰਸ਼ੋਰੈਂਸ ਵੀ ਸੁਪਰ ਵੀਜ਼ਾ ਦੀ ਕਰਾ ਸਕਦੇ, ਕਿਉਂਕਿ ਖਰਚਾ ਬਹੁਤ ਹੋ ਜਾਂਦਾ। ਕਈ ਵਾਰੀ ਹਸਪਤਾਲ 'ਚ ਜਾਂਦੇ 1.5 2 ਲੱਖ ਤਾਂ ਆਪਾਂ ਆਮ ਹੀ ਸੁਣਿਆ, ਪਰ ਕਈ ਵਾਰੀ ਬਾਹਲੀ ਸਿਹਤ ਢਿੱਲੀ ਹੋ ਜਾਵੇ। ਹੁਣ ਇਹ ਕੋਈ 50 ਸਾਲ ਏਜ ਹੈ ਜੀ, 5 ਲੱਖ ਦੀ ਕਵਰੇਜ ਕਰਾਉਣੀ ਹੈ, ਆਲਮੋਸਟ $1,697 ਬਣਦੇ ਜੀ ਸਾਲ ਦੇ ਪੂਰੇ, ਕਿਸੇ ਦੀ 50 ਸਾਲ ਏਜ ਹੈ। ਹੁਣ ਜੇ ਇਹੀ ਏਜ ਆਪਾਂ ਕਹਿ ਦਈਏ ਵੀ ਕਿਸੇ ਦੀ 60 ਸਾਲ ਹੈ ਅਤੇ 60 ਦੇ ਕਿਸੇ ਨੇ ਮਿਲੀਅਨ ਦੀ ਕਵਰੇਜ ਕਰਾਉਣੀ ਹੈ ਜਾਂ 5 ਲੱਖ ਦੀ ਕਰਾਉਣੀ ਹੈ, ਜੇ 5 ਲੱਖ ਦੀ ਕਰਾਉਂਦੇ ਨੇ ਤਾਂ ਉਹਦੀ ਕਾਸਟ ਬਣ ਜਾਣੀ 1821, ਅਤੇ ਜੇ ਹੁਣ ਮਿਲੀਅਨ ਦੀ ਕਰਾਉਂਦੇ ਕੋਈ 60 ਸਾਲ ਦੀ ਹੈਗੀ ਹੈ ਜੀ, ਉਹ ਵੀ ਆਪਾਂ ਹੁਣ ਦੇਖਦੇ ਕਹਿੰਦੇ ਮਿੰਟੋ ਮਿੰਟ ਹੁਣ ਤਾਂ ਕੰਪਿਊਟਰ 'ਤੇ 2000
$2000 ਤੇ $58 ਨੇ। ਪਰ ਇਹ ਵੇਖੋ ਹੁਣ ਮਿਲੀਅਨ ਤੱਕ ਵੀ ਕਵਰੇਜ ਹੈਗੀ ਜੇ ਕਿਸੇ ਨੇ ਕਰਾਉਣੀ ਹੈ। ਕਈ ਵਾਰੀ ਹੁੰਦਾ ਮਨ ਦੀ ਸੰਤੁਸ਼ਟੀ, ਪਹਿਲਾਂ ਕੰਪਨੀਆਂ ਨਹੀਂ ਕਰਦੀਆਂ ਸੀਗੀਆਂ, 2-3 ਲੱਖ ਤੱਕ ਕਰਦੀਆਂ ਸੀ, ਪਰ ਹੁਣ ਹੈ ਵੀ ਥਿੰਕ ਇੰਸ਼ੋਰੈਂਸ ਕੋਲ ਆਪਸ਼ਨ ਹੈਗੀ ਜੇ ਆਪਾਂ ਮਿਲੀਅਨ ਤੱਕ ਕਰਾਉਣੀ ਹੈ, 5 ਲੱਖ ਦੀ ਕਰਾਉਣੀ ਹੈ, ਉਹ ਸਾਰੀਆਂ ਆਪਸ਼ਨ ਆਪਣੇ ਕੋਲ ਅਵੇਲੇਬਲ ਨੇ। ਪਰਮਾਨੈਂਟ ਜਿਹੜੀ ਇੰਸ਼ੋਰੈਂਸ ਆ ਮਿਲੀਅਨ ਤੋਂ 2 ਮਿਲੀਅਨ ਦੀ, ਉਹਦਾ ਖਰਚਾ ਕਿੰਨਾ ਕੁ ਹੁੰਦਾ? ਮਿਲੀਅਨ ਤੋਂ ਘੱਟ ਤਾਂ ਇੰਸ਼ੋਰੈਂਸ ਜਿਹੜੀ ਤੁਹਾਡੀ ਹੈ ਉਹਨੇ ਕੁਛ ਕਵਰ ਹੀ ਨਹੀਂ ਕਰਨਾ ਜਿੰਨੀ ਮਹਿੰਗਾਈ ਹੈ। ਫਿਰ ਉਹ ਪਰਮਾਨੈਂਟ ਇੰਸ਼ੋਰੈਂਸ ਕਿੰਨੀ ਕੁ ਮਹਿੰਗੀ ਆ? ਹਾਂਜੀ, ਪਹਿਲੀ ਗੱਲ ਤਾਂ ਇਹ ਵੀ ਇਹ ਮੈਂ ਤਾਂ ਮਿਲੀਅਨ ਦੀ ਗੱਲ ਕਰਦਾ ਜੀ, ਕਿਉਂਕਿ ਹਰੇਕ ਗੱਲ ਮਿਲੀਅਨ 'ਚ ਆਪਾਂ ਕਰਦੇ ਸੀ। ਜਿੱਦਾਂ ਆਪਾਂ ਕਹਿੰਦੇ ਵੀ ਘਰ ਮੁੱਕ ਜਾਣੇ ਨੇ, ਆਪਾਂ ਸਾਰੇ ਘਰਾਂ ਵਾਲੇ ਪਾਛੇ ਆਪਾਂ ਭੱਜਣ ਲੱਗ ਗਏ ਵੀ ਘਰ ਹੀ ਮੁੱਕ ਜਾਣੇ, ਮਿਲਣੇ ਹੋ ਨਹੀਂ ਬਾਅਦ 'ਚ। ਹੁਣ ਆ ਵੀ ਲੈ ਲਓ। ਉੱਦਾਂ ਹੀ ਆ ਵੀ ਪਾਲਿਸੀਆਂ ਵੀ ਕਹਿੰਦੇ ਵੀ ਕਈ ਵਾਰੀ ਕਹਿੰਦੇ ਵੀ ਇੰਨੇ ਪੈਸੇ ਹੋ ਜਾਣਗੇ, ਸਾਡਾ ਧਿਆਨ ਫੋਕਸ ਪੈਸਿਆਂ ਵੱਲ ਹੀ ਹੋ ਗਿਆ। ਜਿਹੜੀਆਂ ਪਰਮਾਨੈਂਟ ਪਾਲਿਸੀਆਂ ਨੇ, ਆਪਾਂ ਕਈ ਵਾਰੀ ਦੇਖਦੇ ਇੰਨੇ ਪੈਸੇ ਹੋ ਜਾਣਗੇ 20 ਸਾਲਾਂ ਬਾਅਦ, ਪਰ ਇਹ ਨਹੀਂ ਦੱਸਦੇ ਪੈਸੇ ਦੇਣੇ ਕਿੰਨੇ ਪੈਣੇ ਨੇ। ਪਰ ਇਸ ਕਰਕੇ ਵੀ ਮੈਨੂੰ ਇਹ ਹੁੰਦਾ ਵੀ ਆਪਦੇ ਥਿੰਕ ਉਪਰਾਲਾ ਹੈ ਵੀ ਮੈਂ ਹੁਣ ਜੇ ਗਿੱਲ ਸਾਹਿਬ ਤੁਸੀਂ ਪਾਲਿਸੀ ਲੈਣੀ, ਮੈਂ ਦੇਖਾਂ ਵੀ ਗਿੱਲ ਸਾਹਿਬ ਤੁਸੀਂ ਪੈਸੇ ਤਾਂ ਦੇ ਸਕਦੇ ਹੋ ਅੱਜ। ਵੀ ਹੁਣ ਜੇ ਐਗਜ਼ਾਮਪਲ ਜੇ 50 ਸਾਲ ਦੀ ਏਜ ਹੈ, ਤੁਸੀਂ ਕਹੋ 2 ਮਿਲੀਅਨ ਦੀ ਥਿੰਕ ਸਾਹਿਬ ਇੰਸ਼ੋਰੈਂਸ ਕਰਾਉਣੀ ਹੈ, 2 ਮਿਲੀਅਨ ਦਾ ਮੇਰਾ ਰਿਸਕ ਹੈਗਾ, ਅਤੇ 50 ਸਾਲ ਦੀ ਜਿਹੜੀ ਏਜ ਹੈ ਉਹਦੀ $4200 ਮਹੀਨੇ ਦੀ ਕਿਸ਼ਤ ਬਣਦੀ ਹੈ। 2 ਮਿਲੀਅਨ ਦੀ। ਹਾਂ ਵੀ 20 ਸਾਲਾਂ ਬਾਅਦ ਮਿਲਣ ਮਿਲ ਵੀ ਜਾਊਗਾ, ਪਰ ਹੁਣ $4200 ਕਿਸ਼ਤ ਤਾਂ ਮੈਂ ਹੈਗੀ ਜਿਹੜੀ ਉਹ ਤਾਂ ਦੱਸੀ ਨਹੀਂ ਪਹਿਲਾਂ। ਉਹ ਤੁਹਾਨੂੰ ਕਹਿਦਾ ਵੀ ਆ ਜਾਓ ਹੋ ਜਾਊਗਾ। 50,000 ਸਾਲ ਦੀ ਹੈ, ਮਾੜਾ ਬੰਦਾ ਕਮਾਉਂਦਾ ਨਹੀਂ ਹੈ। ਹਾਂਜੀ, ਉਹ ਮਿਲਣ ਹੀ ਦੇਤਾ ਜੀ, ਉਹ ਮਿਲਣ ਦੀ ਗਰੰਟੀ ਹੋ ਗਈ, ਮਿਲਣ ਦੀ ਗਰੰਟੀ ਹੋ ਗਈ। ਪਰ ਹਾਂ, ਇਹ ਚੀਜ਼ਾਂ ਵੀ ਖਿਆਲ ਰੱਖਣ ਦੀ ਲੋੜ ਹੈ। ਪਰ ਉਦੋਂ ਬਾਅਦ ਜਿਹੜਾ ਇਹ ਵੀ ਨਹੀਂ, ਹੁਣ ਜੇ ਤੁਸੀਂ ਇਹ ਮੇਰੀ ਜੋਬ ਬਣਦੀ ਹੈ, ਮੈਂ ਕੁਆਲੀਫਾਈ ਕਰਾਂ ਵੀ ਗਿੱਲ ਸਾਹਿਬ ਮੰਦਵਾੜਾ ਵੀ ਆ ਸਕਦਾ, ਰਿਸੈਸ਼ਨ ਵੀ ਆ ਸਕਦਾ, ਸਾਲ ਬਾਅਦ ਆਪਣੀ ਗੱਡੀ ਵੀ ਖੜ੍ਹ ਸਕਦੀ, ਫਿਰ ਆਪਣੇ ਕੋਲ ਆਪਸ਼ਨ ਹੈਗੀ ਜੋ ਦਿੱਤਾ ਸਾਰਾ ਕੁਝ ਜ਼ੀਰੋ ਹੋ ਗਿਆ। ਪਰ ਇੱਦਾਂ ਦੀ ਆਪਸ਼ਨ ਆਪਾਂ ਨਾ ਵੀ ਦੇਖ ਕੇ ਸੋਚ ਵਿਚਾਰ ਕੇ ਜਦੋਂ ਵੀ ਕੋਈ ਚੀਜ਼ ਲੈਣੀ ਹੈ, ਇਕੱਲਾ ਇਹ ਨਾ ਨੰਬਰ ਵਾਲਾ ਦੇਖੀਏ, ਕਿਉਂਕਿ ਜੇ ਕਿਸ਼ਤਾਂ ਟੁੱਟ ਗਈਆਂ ਸਾਰਾ ਕੁਛ ਹੀ ਜਾਂਦਾ ਲੱਗਣਾ। ਹੁਣ ਆਹੀ ਕਿਸੇ ਦੀ 40 ਸਾਲ ਏਜ ਹੋਗਾ, ਮੈਂ 2 ਮਿਲੀਅਨ ਦੀ ਲੈਣੀ, ਆਲਮੋਸਟ $2800 ਮਹੀਨੇ ਦੀ ਕਿਸ਼ਤ ਬਣਦੀ ਆ। ਪਰ ਇਹ ਨਾ ਹੋਵੇ ਵੀ ਇੰਸ਼ੋਰੈਂਸ ਹੈ ਵੀ ਇਹ ਨਾ ਹੋਵੇ ਪੈਸੇ ਕਿੰਨੇ ਤੇ ਕਿੰਨੇ ਹੋ ਜਾਣੇ ਨੇ, ਪਰ ਇਹ ਦੇਖੀਏ ਵੀ ਸਾਡਾ ਰਿਸਕ ਕਵਰ ਹੁੰਦਾ ਹੈ, ਉਹ ਸਾਡੀ ਜ਼ਰੂਰਤਾਂ ਨੇ। ਥਿੰਕ ਇੰਸ਼ੋਰੈਂਸ ਵੱਲ ਇਹੀ ਉਪਰਾਲਾ ਰਹਿੰਦਾ ਮੇਨ, ਜਦੋਂ ਵੀ ਕੋਈ ਚੀਜ਼ ਲੈਣੀ ਆ ਪਹਿਲਾਂ ਦੇ ਜ਼ਰੂਰਤਾਂ ਦੇ ਹਿਸਾਬ ਨਾਲ, ਫਿਰ ਇਹ ਨਾ ਦੇਖੋ ਵੀ ਕੈਸ਼ ਹੋ ਜੂਗਾ। ਆਪਸ਼ਨ ਜੇਬ ਦੇ ਹਿਸਾਬ ਨਾਲ, ਹਾਂ ਕਿਸੇ ਵਾਸਤੇ ਉਹ ਪੁੱਛਦੀਆਂ ਕਿਸ਼ਤਾਂ, ਪਰ ਹਾਂ ਉਹ ਆਪਸ਼ਨ ਕੀ ਹੈ, ਬਿਜ਼ਨਸ ਓਨਰ ਨਾਲ ਤੁਸੀਂ ਕਿੱਦਾਂ ਕਰਨਾ ਚਾਹੀਦੇ ਆ। ਕੰਪਨੀਆਂ ਇੰਸ਼ੋਰੈਂਸ ਵੀ ਫੰਡ ਵੀ ਕਰ ਦਿੰਦੀਆਂ, ਜਿਹੜਾ ਪ੍ਰੀਮੀਅਮ ਹੈਗਾ ਵੀ ਤੁਸੀਂ ਇਕੱਲਾ ਇੰਟਰਸਟ ਹੀ ਦੇ ਦਿਓ। ਆਪਸ਼ਨਾਂ ਬਹੁਤ ਅਵੇਲੇਬਲ ਨੇ, ਪਰ ਜ਼ਰੂਰਤਾਂ ਦੇ ਹਿਸਾਬ ਨਾਲ ਹੋਣੀ ਚਾਹੀਦੀ। ਇਹਨੂੰ ਜੇ ਟਰਮ ਚ ਲੈ ਆਉਣੇ ਆ ਪਰਮਾਨੈਂਟ ਤੋਂ, ਫਿਰ ਕੁਛ ਸਵੱਲੀ ਹੋ ਜਾਂਦੀ ਹੈ? ਬਿਲਕੁਲ ਜੀ ਬਾਈ ਜੀ, ਬਹੁਤ ਫਰਕ ਪੈ ਜਾਂਦਾ। ਜਿਹੜੀਆਂ ਚੀਜ਼ਾਂ ਹੁਣ ਇਹ ਹਜ਼ਾਰਾਂ ਦੀਆਂ ਨੇ ਉਹ 100 'ਚ ਆ ਗਈਆਂ। ਪਰ ਗੱਲ ਤਾਂ ਹੈ ਵੀ ਜੇ ਹੁਣ ਜਿਹੜੀ ਸਾਨੂੰ ਲੋੜ ਆ, ਵੀ ਗੱਲ ਤਾਂ ਹੈ ਵੀ ਅਸੀਂ ਹੁਣ ਆਹੀ ਕੰਮ ਜੇ 4200 'ਚ ਕਰਨਾ, ਆਹੀ ਕੰਮ ਹੀ ਸਾਡਾ $200-300 'ਚ ਵੀ ਹੋ ਸਕਦਾ। ਪਰ ਹੁਣ ਇਹ ਵੀ ਡਿਪੈਂਡ ਕਰਦਾ ਵੀ ਅਸੀਂ ਕਰਨਾ ਕੀ ਚਾਹੁੰਦੇ ਹਾਂ, ਸਾਡੀਆਂ ਜ਼ਰੂਰਤਾਂ ਕੀ ਹੈ, ਸਾਡੇ ਪਰਿਵਾਰ ਦਾ ਰਿਸਕ ਕੀ ਹੈਗਾ। ਹੁਣ ਆਪਣੇ ਤੇ ਉਹੀ ਹੈ ਵੀ ਜੇ ਹੁਣ ਰੈਂਟ 'ਤੇ ਵੀ ਰਹਿ ਸਕਦੇ ਹਾਂ, ਘਰ ਵੀ ਦੇਖਣਾ ਵੀ ਸਿਰਦਰਦੀ ਕਿੰਨੀ ਆਪਾਂ ਲੈਣੀ, ਕਿੰਨਾ ਅਸੀਂ ਝੱਲ ਸਕਦੇ ਹਾਂ, ਉਸੇ ਹਿਸਾਬ ਨਾਲ ਹੀ ਕੰਮ ਕਰਨਾ ਚਾਹੀਦਾ ਜੀ। ਅੱਛਾ ਜੀ, ਅਗਲੀ ਜਿਹੜੀ ਇੱਕ ਬਹੁਤ ਵੱਡਾ ਡਿਫਰੈਂਸ ਹੈ ਦੱਸਣ 'ਚ ਤੇ ਕਰਨ 'ਚ, ਅਤੇ ਇੱਕ ਬਿਜ਼ਨਸ ਪਾਰਟਨਰ ਜਿਹੜੇ ਨੇ ਉਹਨਾਂ ਦੀ ਕਈ ਵਾਰ ਕੋਈ ਸਾਂਝੀ ਚੀਜ਼ ਦੀ ਕਵਰੇਜ, ਉਹਨੂੰ ਐਲੈਬੋਰੇਟ ਕਰਿਓ ਹੋਰ। ਕਈ ਵਾਰ ਸਾਂਝੇ ਕੰਮਾਂ ਦੇ ਵਿੱਚ ਅਸੀਂ ਰਹਿ ਜਾਂਦੇ ਹਾਂ, ਦੂਜੇ ਕਰਾ ਜਾਂਦੇ ਨੇ। ਬਿਜ਼ਨਸ ਪਾਰਟਨਰ ਦੀਆਂ ਜਿਹੜੀਆਂ ਸੁਜੈਸ਼ਨਸ ਉਹ ਕੀ ਨੇ? ਹਾਂਜੀ, ਪਹਿਲੀ ਗੱਲ ਤਾਂ ਵੀ ਕਈ ਕੰਮ ਆਪਣੀ ਕਮਿਊਨਿਟੀ 'ਚ ਬਹੁਤ ਆਪਾਂ ਸਾਂਝੇ ਕਰਦੇ ਹਾਂ, ਪਰ ਸਾਂਝੇ ਜਦੋਂ ਕਰਦੇ ਹਾਂ ਆਪਾਂ ਕੰਮ, ਜੇ ਐਗਜ਼ਾਮਪਲ ਕੋਈ ਕੰਪਨੀ ਸ਼ੁਰੂ ਕੀਤੀ ਅੱਜ $0 ਦੀ ਹੈ, ਵੀ ਹੌਲੀ ਹੌਲੀ 10 ਸਾਲਾਂ 'ਚ ਕੰਪਨੀਆਂ ਦੀ ਵੈਲਿਊ $1 ਮਿਲੀਅਨ ਹੋ ਗਈ। ਪਰ ਉਹਦੇ ਅਸੀਂ ਇਹ ਨਹੀਂ ਸੋਚਦੇ ਵੀ ਜਦ ਇੱਕ ਪਾਰਟਨਰ ਨੂੰ ਜਾਂ ਕਿਸੇ ਨੂੰ ਕੁਝ ਹੋ ਗਿਆ ਫਿਰ ਅਸਾਂ ਉਹਦੇ ਸ਼ੇਅਰ ਦਾ ਕੀ ਕਰਨਾ। ਉਦੋਂ ਹੈ ਵੀ ਲਾਈਫ ਇੰਸ਼ੋਰੈਂਸ ਹੈਲਪ ਕਰਦੀ ਹੈ, ਜਾਂ ਕਿਸੇ ਨੂੰ ਸੱਟ ਲੱਗ ਗਈ ਜਾਂ ਡਿਸੇਬਿਲਟੀ ਹੋ ਗਈ, ਸ਼ੇਅਰ ਹੋਲਡਰ ਦਾ ਕਿੱਦਾਂ ਹੋਊਗਾ, ਉਹਨੂੰ ਬਾਏ ਆਊਟ ਕਿੱਦਾਂ ਕਰਨਾ। ਆਹ ਚੀਜ਼ਾਂ ਸਾਰੀਆਂ ਨੇ ਇਹ ਫਾਈਨੈਂਸ਼ੀਅਲੀ ਐਡਵਾਈਜ਼ਰ ਦੇ ਤਰੀਕੇ ਅਸੀਂ ਸਾਨੂੰ ਉਹਨਾਂ ਨੂੰ ਦੱਸਦੇ ਵੀ ਭਾਈ ਤੁਸੀਂ ਕੰਪਨੀ ਸ਼ੁਰੂ ਕਰ ਲਈ, ਰਿਸਕ ਸ਼ੁਰੂ ਕਰ ਲਿਆ, ਵੀ ਹੁਣ ਰਿਸਕ ਹੈਗਾ ਕਵਰ ਕਿੰਨੇ ਕਰਨਾ। ਉਹ ਕੰਪਨੀ ਦੇ ਪ੍ਰੀਮੀਅਮ ਤੋਂ ਹੀ ਸਾਰੀਆਂ ਚੀਜ਼ਾਂ ਕਵਰ ਹੋ ਸਕਦੀਆਂ ਨੇ, ਕਿਉਂਕਿ ਰਿਸਕ ਕਵਰ ਕਰਨਾ ਜਾਂ ਕਿਸੇ ਇੱਕ ਦੂਜੇ ਦੇ ਸ਼ੇਅਰ ਬਾਏ ਕਰਨੇ, ਜਾਂ ਉੱਦਾਂ ਹੀ ਕਿਸੇ ਨੇ ਰਿਟਾਇਰਮੈਂਟ ਹੋਣਾ, ਫਿਰ ਸ਼ੇਅਰ ਕਿੱਦਾਂ ਕਰੂਗਾ। ਕਿ ਵੀ ਇੱਕ ਤਾਂ ਬੰਦਾ ਕਹਿੰਦਾ ਆਪਾਂ ਕੰਮ ਕਰੀ ਜਾਂਦੇ ਸੀ, ਚਲੋ ਚੱਲੀ ਜਾਂਦਾ ਹੈਗਾ, ਵੀ ਹੁਣ ਕਹਿੰਦਾ ਵੀ ਛੱਡਣਾ ਹੈ ਤਾਂ ਕੀ ਹਿੱਲੇ ਹੈਗੇ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਤੋੜ ਨੇ, ਉਸ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਵੀ ਜੇ ਕੱਲ੍ਹ ਨੂੰ ਜਿਹੜੀਆਂ ਲਾਇਬਿਲਿਟੀਆਂ ਨੇ ਉਹ ਆਪਣੇ ਪਰਿਵਾਰ 'ਤੇ ਨਾ ਆਉਣ, ਵੀ ਆਪਾਂ ਉਹਨੂੰ ਕਵਰ ਕਰੀਏ। ਬਿਲਕੁਲ 2 ਬਿਜ਼ਨਸ ਪਾਰਟਨਰ ਨੇ, 4 ਨੇ, ਕੰਪਨੀ ਦੇ ਜਾਂ ਕੋਈ ਕੀ ਪਰਸਨ ਹੈ ਉਸ ਨੂੰ ਕਵਰ ਕਰ ਸਕਦਾ ਜੀ। ਅੱਛਾ, ਇਹਦੇ ਵਿੱਚ ਤੁਸੀਂ ਪਹਿਲੇ ਸੀ ਜਿਨ੍ਹਾਂ ਨੇ ਵੈਬਸਾਈਟ ਬਣਾ ਕੇ ਕੀਮਤਾਂ ਲੋਕਾਂ ਦੇ ਸਨਮੁਖ ਕਰ ਦਿੱਤੀਆਂ ਵੀ ਭਾਈ ਆਪੇ ਹੀ ਦੇਖ ਲਓ, ਮੈਨੂੰ ਖਲਜਗਣ 'ਚ ਨਾ ਪਾਓ, ਜਿੰਨਾ ਖਰਚ ਸਕਦੇ ਹੋ ਕੀ ਖਰਚ ਸਕਦੇ ਹੋ। ਪਰ ਫਿਰ ਵੀ
ਬਹੁਤ ਕੁਝ ਆ ਜਿਹੜਾ ਹਲੇ ਵੀ ਕਸਟਮਰ ਨੂੰ, ਕਲਾਇੰਟਸ ਨੂੰ ਵੇਖਣ ਦੀ ਲੋੜ ਹੈ। ਉਹਦੇ ਲਈ ਕੁਛ ਅਖੀਰ ਦੇ ਵਿੱਚ ਕੋਈ ਮਸ਼ਵਰਾ ਉਹਨਾਂ ਨੂੰ ਦੇਣਾ ਚਾਹੋ। ਹਾਂਜੀ, ਮੇਨ ਤਾਂ ਹੈ ਵੀ ਜਦੋਂ ਇੰਸ਼ੋਰੈਂਸ ਦੀਆਂ ਜ਼ਰੂਰਤਾਂ ਨੇ, ਇੱਕ ਹੁਣ ਆਮ ਬੰਦਾ, ਜੇ ਆਪਾਂ ਹਰੇਕ ਬੰਦਾ ਆਪਦੀ ਲਾਇਬਿਲਿਟੀ ਦੀ ਗੱਲ ਕਰਦਾ, ਚਲੋ ਆਪਾਂ ਸਿੰਪਲ ਜਿਹਾ ਐਗਜ਼ਾਮਪਲ ਨਿਬੇੜ ਦਿੰਦੇ ਹਾਂ। ਔਰ ਇੱਕ ਬੰਦੇ ਨੂੰ ਲਾਇਬਿਲਿਟੀ ਪਤਾ, ਮੈਂ ਇੰਨਾ ਬੈਂਕ ਦਾ ਦੇਣਾ, ਜਾਂ ਇੰਨਾ ਮੇਰਾ ਬਿਜ਼ਨਸ ਦਾ ਲੋਨ ਹੈ, ਇੰਨਾ ਮੇਰੇ ਟਰੱਕ ਦੀਆਂ ਕਿਸ਼ਤਾਂ, ਇੰਨਾ ਮੇਰਾ ਲਾਇਬਿਲਿਟੀ ਹੈ। ਮੇਨ ਚੀਜ਼ਾਂ ਅਸੀਂ ਭੁੱਲ ਜਾਂਦੇ, ਸਾਡਾ ਪਰਿਵਾਰ ਵੀ ਸਾਡੇ 'ਤੇ ਬਹੁਤ ਵੱਡਾ ਰਿਸਕ ਹੈ, ਕਿਉਂਕਿ ਇੱਕ ਇਨਸਾਨ ਇਨਕਮ ਲੈ ਕੇ ਆਉਂਦਾ ਅਤੇ ਪਰਿਵਾਰ ਚੱਲਦਾ ਆ। ਜੇ ਇਨਕਮ ਨਹੀਂ ਆਉਂਦੀ ਤਾਂ ਸਾਰਾ ਕੁਝ ਹੀ ਖੜ੍ਹ ਜਾਣਾ। ਅਤੇ ਇਸ ਕਰਕੇ ਵੀ ਸਾਰੀਆਂ ਚੀਜ਼ਾਂ ਕਵਰ ਹੋਣੀਆਂ ਚਾਹੀਦੀਆਂ ਨੇ। ਇਸੇ ਕਰਕੇ ਆਪਾਂ ਉਹਲਾ ਚੱਕਤਾ ਵੀ ਗੱਲ ਆ ਵੀ ਉਸ ਤੋਂ ਬਾਅਦ ਦੇਖ ਕੇ ਵੀ ਇਸ ਰਿਸਕ ਕਵਰ ਕਰਨਾ ਮੇਨ ਤਾਂ ਪਹਿਲੀ ਸਾਡੀ ਜ਼ਰੂਰਤ ਉਹ ਹੈ। ਉਸ ਤੋਂ ਬਾਅਦ ਸੇਵਿੰਗ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਹੈ। ਜੇ ਸਾਨੂੰ ਡਿਸੇਬਿਲਿਟੀ ਦੀ ਲੋੜ ਹੈ ਜਾਂ ਕ੍ਰਿਟੀਕਲ ਦੀ ਲੋੜ ਹੈ, ਉਹ ਫਿਰ ਪਰਿਵਾਰਾਂ ਨਾਲ ਬਹਿ ਕੇ ਆਪਣੇ ਬਜਟ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਡਿਜ਼ਾਈਨ ਹੋ ਸਕਦੀਆਂ। ਤਾਂ ਹੀ ਥਿੰਕ ਇੰਸ਼ੋਰੈਂਸ ਵੀ ਉੱਥੋਂ ਤੱਕ ਆਪਾਂ ਪਹੁੰਚੇ ਹਾਂ ਸ਼ੁਰੂ ਤੋਂ ਹੀ ਹੋ ਕੇ ਵੀ ਕੰਮ ਸਹੀ ਕਲੀਅਰ ਹੋਵੇ, ਜ਼ਰੂਰਤਾਂ ਦੇ ਨਾਲ ਕੰਮ ਹੋਵੇ, ਵੀ ਇਹ ਨਹੀਂ ਵੀ ਚੀਜ਼ ਵੇਚ ਦਿਓ ਕੁਛ ਨਹੀਂ ਮੁੱਕ ਜਾਣਾ, ਕੁਛ ਨਹੀਂ ਵੀ ਅੱਜ ਡੀਲ ਹੈਗੀ ਕੱਲ੍ਹ ਨਹੀਂ, ਸਾਰਾ ਕੁਛ ਅਵੇਲੇਬਲ ਇੱਦਾਂ ਹੀ ਰਹਿਣਾ। ਜਿੱਦਾਂ ਘਰ ਸੀ ਆਪਾਂ ਕਹਿੰਦੇ ਮੁੱਕ ਜਾਣੇ, ਹੁਣ ਆਹੀ ਘਰ ਹੁਣ ਆਪਾਂ ਜਾਂਦੇ ਨਹੀਂ ਦੇਖਣ, ਹੁਣ ਮਿਲਦੇ ਨੇ। ਹੁਣ ਲੋਕੀ ਕਹਿੰਦੇ ਡੀਲ ਹੈਗੀ, ਆਪਾਂ ਕਹਿੰਦੇ ਨਾ ਭਾਈ ਸੁਣਾ ਨਾ ਡੀਲ ਦੀ ਗੱਲ। ਹੁਣ ਉਹੀ ਹੈ ਵੀ ਹਰੇਕ ਚੀਜ਼ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਹੋਵੇ, ਅਤੇ ਤਾਂ ਕਰਕੇ ਆਪਾਂ ਥਿੰਕ ਇੰਸ਼ੋਰੈਂਸ ਇਹੀ ਉਪਰਾਲਾ ਮੈਸੇਜ ਲੈ ਕੇ ਆਉਂਦੇ ਹਾਂ, ਜ਼ਰੂਰਤਾਂ ਦੇ ਹਿਸਾਬ ਨਾਲ ਚੀਜ਼ ਹੋਵੇ। ਅਖੀਰ ਦੇ ਵਿੱਚ ਜੀ ਫਿਰ ਗਿਫਟ ਕਾਰਡ ਅੱਜ ਛੱਡੀਏ ਮਾੜਾ ਜਿਹਾ ਕੋਈ? ਹਾਂਜੀ ਬਿਲਕੁਲ ਜੀ, ਬਿਲਕੁਲ ਆਏ ਆ ਤਾਂ ਹੁਣ ਸਟੂਡੀਓ 'ਚ ਕੁਛ ਨਾ ਕੁਛ ਕਰਨਾ ਪੈਣਾ। ਹੁਣ ਜਿੰਨੇ ਵੀ ਸਰੋਤੇ ਸਾਨੂੰ ਸੁਣ ਰਹੇ ਨੇ ਅਤੇ ਸਿਖਾਲਾ ਹੀ ਹੈ, ਜਿੱਦਾਂ ਆਪਾਂ ਹੁਣ ਕਹਿੰਦਾ ਵੀ ਔਨਲਾਈਨ ਦਾ ਕੋਡ ਹੈ, ਸਾਡੀ ਵੈਬਸਾਈਟ 'ਤੇ ਜਾ ਕੇ ਆਪਾਂ ਕਰ ਸਕਦੇ ਹਾਂ। ਹੁਣ ਇਹੀ ਲਿਖਣਾ ਉਹਨਾਂ ਨੇ, ਥਿੰਕ ਇੰਸ਼ੋਰੈਂਸ ਦੇ ਨਾਂ 'ਤੇ ਸਾਨੂੰ ਟੈਕਸਟ ਕਰਨਾ, ਅਤੇ ਜਿਹਦੇ ਵਿੱਚੋਂ ਦੂਜਾ ਸਾਨੂੰ ਜਿਹੜਾ ਟੈਕਸਟ ਆਊਗਾ, ਜਿਹੜਾ 7ਵਾਂ ਆਊਗਾ, 13ਵਾਂ ਆਊਗਾ, ਅਤੇ ਰੈਂਡਮਲੀ ਜਿਹੜਾ ਚੌਥਾ ਆਊਗਾ, ਜਿੰਨੇ ਵੀ ਟੈਕਸਟ ਆਉਣਗੇ ਉਹਨਾਂ 'ਚੋਂ ਇੱਕ ਟੈਕਸਟ 'ਚੋਂ ਅਸੀਂ $25 ਦੇ ਗੈਸ ਕਾਰਡ ਕੱਢਦੇ ਨੇ ਜੀ। ਜਿਹੜਾ ਵੀ ਸਾਨੂੰ ਟੈਕਸ ਕਰੂਗਾ ਹੁਣ ਪਰ 604 828 7213 ਦੇ ਨਾਲ। ਇਹ ਵੀ ਗਿੱਲ ਸਾਹਿਬ ਆਪਣੇ ਸ਼ੁਰੂ ਤੋਂ ਹੀ ਹੈ, ਨਾ ਹੀ ਕਦੀ ਫੋਨ ਨਹੀਂ ਕਰਦੇ ਜੀ ਕਿਸੇ। ਉਦੋਂ ਬਾਅਦ ਟੈਕਸ ਜਿਹੜੇ ਆ ਗਏ ਵੀ ਉਦੋਂ ਬਾਅਦ ਇਹ ਨਹੀਂ ਵੀ ਕਿਸੇ ਨੂੰ ਤੰਗ ਕਰੀ ਜਾਣਾ, ਨਾ ਹੀ ਕਦੀ ਅਸੀਂ ਫੋਨ ਕਰਦੇ ਹਾਂ, ਨਾ ਹੀ ਡਰਾਮਾ 'ਚ ਨਾ ਪਾ ਕੇ ਵੀ ਤੰਗ ਤੋਂ ਤੰਗ ਕਰਦੇ ਹਾਂ। ਵੀ ਇਹ ਹੈ ਵੀ ਆਪਦੇ ਵੱਲੋਂ ਅਪਰੀਸ਼ੀਏਟ ਹੈ ਵੀ ਥੈਂਕ ਯੂ, ਧੰਨਵਾਦ ਸਾਰੇ ਸੁਣਦੇ ਹੋ, ਇਸ ਥਾਂ ਤੱਕ ਪਹੁੰਚੇ ਆ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ। ਇਹ ਹੈ ਵੀ ਇਸੇ ਕਰਕੇ ਗਿਵ ਬੈਕ ਟੂ ਦ ਕਮਿਊਨਿਟੀ। $25 ਦੇ 4 ਗਿਫਟ ਕਾਰਡ ਹੋਣਗੇ। ਜਿੰਨੇ ਵੀ ਸੁਣ ਰਹੇ ਹੋ ਤੁਸੀਂ ਹੁਣ ਸਿਰਫ ਟੈਕਸਟ ਕਰਨਾ ਥਿੰਕ ਇੰਸ਼ੋਰੈਂਸ ਲਿਖ ਕੇ 604 828 7213 'ਤੇ, ਜਿਹਦੇ 'ਚੋਂ ਦੂਜਾ ਟੈਕਸ ਜਿਹੜਾ ਆਊਗਾ 7ਵਾਂ ਆਊਗਾ ਅਤੇ 13ਵਾਂ ਆਊਗਾ, ਅਤੇ ਇੱਕ ਰੈਂਡਮਲੀ ਸਾਰੇ ਹੀ ਟੈਕਸ ਸਾਰੇ ਦਿਨ 'ਚ ਜਿਹੜੇ ਆਉਣਗੇ ਉਹਨਾਂ ਨੂੰ ਕੱਢ ਕੇ ਉਹਨਾਂ ਨੂੰ 4 ਗਿਫਟ ਕਾਰਡ ਦਿੱਤੇ ਜਾਣਗੇ। ਧੰਨਵਾਦ। ਜੇ ਕਿਸੇ ਦਾ ਹੋਰ ਵੀ ਕੁਐਸਚਨ ਹੋਵੇ ਲਾਈਫ ਇੰਸ਼ੋਰੈਂਸ ਬਾਰੇ, ਕ੍ਰਿਟੀਕਲ ਜਾਂ ਲਈ ਵੀ ਹੋਈ ਹੈ ਕੋਈ ਵੀ ਪਾਲਿਸੀ, ਕੋਈ ਵੀ ਸੁਝਾਅ ਨੇ ਤੁਹਾਡੇ ਕੁਐਸਚਨ, ਸਾਨੂੰ ਫੋਨ ਕਰ ਸਕਦੇ ਹੋ 604 828 7213 thinkinsurance.ca। ਅਤੇ ਸੁਪਰ ਵੀਜ਼ਾ ਜਿਹੜਾ ਹੁਣ ਔਨਲਾਈਨ ਹੀ ਆਪਾਂ ਪਹਿਲੇ ਹਾਂ ਜੀ ਮੋਢੀ ਇਸੇ 'ਚ ਵੀ ਆਪਣੀ ਕਮਿਊਨਿਟੀ 'ਚ ਉਹਲਾ ਚੱਕਤਾ ਜੀ ਸੁਪਰ ਵੀਜ਼ਾ ਦਾ। ਹੁਣ ਜਾ ਕੇ ਉੱਥੇ ਜਾ ਕੇ ਤੁਸੀਂ ਆਪਦਾ ਕੋਡ ਦੇਖੋ, ਪ੍ਰਾਈਸ ਦੇਖੋ, ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਇਨਫੋਰਮੇਸ਼ਨ ਲੈ ਸਕਦੇ ਹੋ। ਧੰਨਵਾਦ ਜੀ, ਥੈਂਕ ਯੂ। ਆ ਜਿਹੜੀ ਕਹਾਣੀ ਐਡ ਸੁਣ ਕੇ ਹਟੇ ਹੋ ਕਾਰ ਵਾਲੀ, ਇਹ ਮੁਸ਼ਕਣ ਬੂਟੀ ਵਾਲਾ ਵੀ ਕੰਮ ਕਰੋ, ਲਿਆ ਕੇ ਰੱਖਿਆ ਕਰੋ ਬੋਝੇ 'ਚ, ਮਾੜੀ ਜੀ ਗਰਦਨ 'ਤੇ ਲਾਤੀ। ਇਹ ਬੜੀਆਂ ਗੱਲਾਂ ਬਾਹਰ ਚੱਲਦੀਆਂ ਨੇ, ਪਰਿਵਾਰ ਤਾਂ ਆਪਣੇ ਨਾਲ ਹੀ ਆਏ ਨੇ, ਅਤੇ ਬੀਬੀਆਂ ਦੇ ਬੜਾ ਇਹ ਮਨ 'ਚ ਹੈ ਕਿ ਬੰਦੇ ਜਿਹੜੇ ਨੇ ਹਾਈਜੀਨ ਨਹੀਂ ਉਹ ਰੱਖਦੇ ਪੂਰੀ, ਇਹਨਾਂ ਨੂੰ ਫੀਲਿੰਗ ਹੈ ਥੋੜ੍ਹੀ ਜਿਹੀ। ਅਤੇ ਕਿਉਂਕਿ ਇਸਤਰੀਆਂ ਨੂੰ ਪਹਿਲਾਂ ਹੀ ਨਹਾਉਣ ਧੋਣ ਦਾ, ਸਵਾਰਨ ਦਾ ਪਿੰਡਾਂ ਦੇ ਵਿੱਚੋਂ ਹੀ ਆਦਤ ਹੈ। ਬੰਦੇ ਥੋੜ੍ਹਾ ਝਾਮਾ ਫੇਰਦੇ ਸੀ, ਕਦੇ ਕੂਚਦੇ ਸੀ, ਅੱਡੀਆਂ ਨਹੀਂ ਉੜਦੇ, ਉਹਨਾਂ ਦੇ ਕੰਮ ਇਹ ਇਹੋ ਜਿਹੇ ਸੀ। ਉਹ ਕਹਿੰਦੇ ਮਿੱਟੀ 'ਚ ਜਾ ਕੇ ਵੜਨਾ, ਕੀ ਰਹਿਣਾ। ਅਤੇ ਪਰ ਇੱਥੇ ਮਿੱਟੀ 'ਚ ਨਹੀਂ ਆਪਾਂ ਵੜਦੇ। ਆਪਣੇ ਆਪ ਨੂੰ ਤਰੋ ਤਾਜ਼ਾ ਰੱਖਿਆ ਕਰੋ, ਚੜ੍ਹਦੀ ਕਲਾ 'ਚ ਰੱਖਿਆ ਕਰੋ, ਅਤੇ ਨੰਗੇ ਪੈਰੀ ਥੋੜ੍ਹਾ ਜਿਹਾ ਤੁਰਿਆ ਕਰੋ ਧਰਤੀ 'ਤੇ। ਅਰਥ ਜਿਹੜਾ ਸਿਸਟਮ ਆ, ਇਲੈਕਟ੍ਰੋਨਿਕਸ ਜਿਹੜੀ ਉਹਨਾਂ ਨੇ ਪੜ੍ਹੀ ਆ, ਧਰਤੀ ਤੋਂ ਸਾਨੂੰ ਬੜੀ ਊਰਜਾ ਮਿਲਦੀ ਹੈ। ਪਰ ਹੁਣ ਠੰਡ ਆ ਜਾਣੀ ਹੈ, ਫਿਰ ਵੀ ਕੋਸ਼ਿਸ਼ ਕਰਿਆ ਕਰੋ। ਗਰਮੀ ਦੇ ਵਿੱਚ ਤਾਂ ਪੱਕਾ ਹੀ ਕਰ ਲਓ ਅਗਲੇ ਸਾਲ ਵੀ 5 ਮਿੰਟ ਨੰਗੇ ਪੈਰੀ ਕਿਸੇ ਗਰਾਊਂਡ 'ਚ ਤੁਰਨਾ ਹੀ ਆ, 10 ਮਿੰਟ 15 ਮਿੰਟ, ਜਾਂ ਪੈਰ ਜੁੱਤੀ ਲਾ ਕੇ ਬਹਿਣਾ। ਬਜ਼ੁਰਗਾਂ ਨੂੰ ਬੇਨਤੀ ਹੈ, ਜਦ ਬਾਹਰ ਬਹਿਣੇ ਜੁੱਤੀਆਂ ਲਾ ਕੇ ਧਰਤੀ 'ਤੇ ਪੈਰ ਰੱਖਿਆ ਕਰੋ। ਨਵੀਆਂ ਜਿਹੜੀਆਂ ਇਸ ਦੇ ਬਾਰੇ ਖੋਜਾਂ ਆ ਰਹੀਆਂ ਨੇ, ਕਿਸੇ ਦਿਨ ਸਮਝਾਊਂਗਾ ਮੈਂ ਸਵਾਰ ਕੇ ਵੀ ਹੋ ਕੀ ਰਿਹਾ। ਆਜ਼ਾਦ ਉਮੀਦਵਾਰ ਐਬਸਫੋਰਡ ਦੇ ਵਿੱਚ ਕੌਂਸਲਰ ਦੇ ਡੇਵ ਸਿੱਧੂ ਮੇਰੇ ਨਾਲ ਨੇ। ਡੇਵ ਸਿੱਧੂ ਦਾ ਪਰਿਵਾਰ ਪਿਛਲਾ ਰੋਡੇ ਪਿੰਡ ਹੈ ਉਹਨਾਂ ਦਾ। ਉਹਨਾਂ ਦੇ ਪਿਤਾ ਜੀ ਜਿਹੜੇ ਨੇ ਪ੍ਰਵਾਸ ਕਰ ਗਏ, ਫਿਰ ਇੱਥੇ ਆ ਕੇ ਐਂਡੀ ਸਿੱਧੂ ਉਹਨਾਂ ਨੇ ਬੜਾ ਕੰਮ ਕੀਤਾ, ਅਤੇ ਸਾਡੀ ਫਰੇਜ਼ਰ ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਦੇ ਵਿੱਚ ਉਹ ਚਾਂਸਲਰ ਨੇ ਪੰਜਾਬੀ ਪੱਤਰਕਾਰ ਕਮਿਊਨਿਟੀ ਦਾ ਪੇਪਰ, ਅਤੇ ਲੋਕਾਂ ਦੇ ਵਿੱਚ ਵਿਚਰਨ ਵਾਲਾ ਡੇਵ ਸਿੱਧੂ ਮੇਰੇ ਨਾਲ ਹੈ। ਡੇਵ ਸਿੱਧੂ ਜੀ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੀਤ ਬਾਈ ਜੀ, ਐਂਡ ਤੁਹਾਡੇ ਸਾਰਿਆਂ ਲਿਸਨਰਸ ਨੂੰ ਵੀ ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ ਜੀ। ਬੜੀ ਅਨਸਰਟਨਟੀ ਹੁੰਦੀ ਹੈ, ਕੈਂਪੇਨ ਦਾ ਨਾਂ ਹੀ ਅਨਸਰਟਨਟੀ ਹੈ। ਬੰਦਾ ਤਾਂ ਬੌਰਾ ਹੋ ਜਾਂਦਾ, ਜਿਹੜਾ ਮੈਂ ਇੱਕ ਦਿਨ ਅੱਗੇ ਵੀ ਦੱਸਦਾ ਸੀ, ਜਿਹੜਾ ਉਮੀਦਵਾਰ ਆ ਉਹਨੂੰ ਕੰਮ ਇੰਨੇ ਹੋ ਜਾਂਦੇ ਨੇ, ਭੱਜ ਨੱਠ ਇੰਨੀ ਹੋ ਜਾਂਦੀ ਹੈ, ਸਿਹਤ ਦਾ ਖਾਣਾ ਪੀਣਾ ਖਰਾਬ ਹੋ ਜਾਂਦਾ। ਪਰ ਸਮਾਂ ਸਿਰਫ 24 ਘੰਟੇ ਰਹਿ ਗਏ ਇਲੈਕਸ਼ਨ ਡੇ ਦੇ ਵਿੱਚ। ਕਮਿਊਨਿਟੀ ਨੇ ਕੀ ਸੁਨੇਹਾ ਦਿੱਤਾ ਹੈ, ਕਮਿਊਨਿਟੀ 'ਚੋਂ ਕੀ ਸਿੱਖਿਆ, ਕਮਿਊਨਿਟੀ ਕਿੱਥੇ ਖੜੀ ਆ, ਕੀ ਕਹਿੰਦੀ ਹੈ ਐਬਸਫੋਰਡ ਦੀ ਕਮਿਊਨਿਟੀ? ਹਰਜੀਤ ਬਾਈ ਜੀ, ਕਈ ਆਪਾਂ ਗੱਲ ਹੁਣ ਸੁਣੇ ਆ, ਡੋਰ ਤੇ ਨੌਕਿੰਗ ਦੇ ਵੀ, ਫੋਨ ਤੇ ਵੀ ਮੀਟਿੰਗਾਂ ਵੀ ਹੋਈਆਂ ਜੀ, ਬਹੁਤ ਆਪਣੇ ਭਾਈਚਾਰਿਆਂ ਦੇ ਨਾਲ। ਕਿਹੜੀ ਗੱਲ ਆਪਾਂ ਸੁਣਦੇ ਆ ਇਸ਼ੂਜ਼ ਦੇ, ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਆਪਣੇ ਮਿਊਨਿਸਪੈਲਿਟੀ 'ਚ ਅਲੱਗ ਮੇਨਲੀ ਸੇਮ ਹੀ ਇਸ਼ੂਜ਼ ਹੀ ਆ। ਬਿਲਡਿੰਗ ਪਰਮਿਟਸ ਦਾ ਟਾਈਮਲਾਈਨ ਕਿਹੜੇ ਹੁੰਦੀਆਂ, ਪਾਰਕਸ ਐਂਡ ਰੈਕ੍ਰੀਏਸ਼ਨ, ਆਪਣੇ ਟਰੱਕ ਪਾਰਕਿੰਗ ਦੇ ਮੁੱਦੇ ਹੋਰ ਵੀ ਹੈਗੇ ਆਪਣੇ। ਬਟ ਕਿਹੜੀ ਗੱਲ ਆਪਾਂ ਮਾਣ ਦੇ ਨਾਲ ਕਹਿ ਸਕਦੇ ਹਾਂ, ਰਿਸਪੌਂਸ ਵਧੀਆ ਜੀ। ਪਰ ਆਪਾਂ ਆਪਦੇ ਭਾਈਚਾਰਿਆਂ ਨੂੰ ਥੋੜ੍ਹੀ ਜਿਹੀ ਰਿਕੁਐਸਟ ਕਰਨੀ ਪੈਣੀ ਹੈ, ਤਾਂ ਜ਼ਰੂਰ ਟਾਈਮ ਕੱਢ ਕੇ ਕੱਲ੍ਹ ਨੂੰ ਵੋਟ ਪਾਇਓ। ਬਾਹਲੀ ਵੋਟ ਆਪਣੀ ਪਈ ਨਹੀਂ ਹਜੇ ਹਰਜੀਤ ਬਾਈ ਜੀ। 5200 ਦੀ ਨੇੜ ਆਪਣੀ ਪਈ ਹੈ ਐਪੀਸੋਡ ਦੇ ਵਿੱਚ ਟੋਟਲ ਜੀ। ਹਾਂਜੀ, ਲੱਖ ਦੇ ਨੇੜ ਆਪਣੀ। ਸੋ 5%। ਇਹ 5200 ਦੇ ਆਪਣੀ ਰਫਲੀ 40% ਦੇ ਥੱਲੇ 37% ਆ ਆਪਣੀ ਆਪਣੇ ਬੰਦਿਆਂ ਦੀ ਵੋਟ। ਵਾਹ, ਕਿਹੜੀ ਪਈ ਹੈ? 40,000 ਆਪਣੀ ਵੋਟ ਹੈ, ਲੱਖ ਟੋਟਲ ਵੋਟ ਹੈ, 5,000 ਪਈ ਟੋਟਲ। ਜੇ 60% ਵੀ ਜਾਂ 50% ਵੀ ਪਾਈਏ, 50,000 ਵੋਟ, 45,000 ਕੱਲ੍ਹ ਨੂੰ ਭੁਗਤਣੀ ਹੈ। ਪਿਛਲੀ ਵਾਰ ਤੁਹਾਡੀ ਚੋਣ ਨਹੀਂ, ਤੁਹਾਡੀ ਚੋਣ ਤਾਂ ਅਲੱਗ ਚੋਣ ਸੀ, ਇੱਕ ਉਹ ਤਾਂ ਬਾਏ ਇਲੈਕਸ਼ਨ ਸੀ। ਜੇ ਪਹਿਲੀ ਇਲੈਕਸ਼ਨ ਦੇ ਵਿੱਚ ਵੇਖੀਏ ਤਾਂ ਕਿੰਨਾ ਜਿਹੜਾ ਹੈ, ਕਿੰਨੇ ਵੋਟਾਂ ਵਾਲਾ ਕੌਂਸਲਰ ਬਣਿਆ ਸੀ ਆਖਰੀ? ਸੋ ਹਰਜੀਤ ਬਾਈ ਜੀ, ਆਪਾਂ ਨੂੰ ਪਿਛਲੇ ਵਾਰੀ ਆਪਾਂ 9ਵੇਂ ਤੇ ਸੀ, ਆਪਣੀ ਵੋਟ ਕਾਊਂਟ ਉਦੋਂ ਸੀ 12,200 ਦੇ ਨੇੜੇ ਸੀ, ਥੋੜੇ ਜਿਹੇ ਲੋਅਰ ਦੈਨ ਦੈਟ, ਐਂਡ ਆਪਾਂ ਬਣੇ ਨਹੀਂ ਸੀ। ਕਿਹੜਾ ਕਾਉਂਸਲਰ ਬਣਿਆ ਸੀ 8ਵੇਂ ਤੇ, ਉਹਨੂੰ ਵੋਟ ਪਈ ਸੀ ਰਫਲੀ ਅਬਾਊਟ 12,600 ਦੇ ਨੇੜੇ ਸੀ। ਹਾਂਜੀ, ਬਟ ਇਸ ਵੇਲੇ ਹਰਜੀਤ ਬਾਈ ਜੀ ਆਪਣੇ ਕੈਂਡੀਡੇਟਸ ਵੀ ਵੱਧ ਹੈ, 21 ਕੈਂਡੀਡੇਟਸ ਹੈ, ਐਂਡ ਉਹਦੇ ਨਾਲ ਵੀ ਫਰਕ ਪਊ। ਐਂਡ ਵੋਟ ਬਹੁਤ ਕੀਮਤੀ ਹੈ ਜੀ, ਇੱਕ ਵੋਟ 10 ਵਰਗੀ ਹੈ। ਸੋ ਆਪਾਂ ਤਾਂ ਰਿਕੁਐਸਟ ਕਰਦੇ ਹਾਂ ਸਾਰਿਆਂ ਨੂੰ, ਜ਼ਰੂਰ ਆਇਓ, ਤੁਸੀਂ ਵੋਟ ਪਾਇਓ, ਸਾਰਿਆਂ ਦੀ ਲੋੜ ਆ ਹੁਣ ਜੀ। ਭਾਈਚਾਰਾ ਵੋਟ ਪਾਉਣ ਕਿਉਂ ਨਹੀਂ ਜਾਂਦਾ? ਕਹਿੰਦੇ ਕੀ ਨੇ? ਇਸ਼ੂ ਕੀ ਆ? ਲਾਸਟ ਮਿੰਟ ਤੱਕ ਜਾਂਦੇ ਨੇ, ਜਿਵੇਂ ਵੀਜ਼ੇ ਦਾ ਬਿੱਲ ਆਖਰੀ ਤਰੀਕ ਨੂੰ ਭਰਦੇ ਨੇ, ਇਹਦੇ ਕਰਕੇ ਫਿਰ ਰਹਿ ਜਾਂਦੇ ਨੇ, ਇਹ ਗੱਲ ਹੈ? ਹਾਂਜੀ ਜੀ ਬਾਈ, ਆਈ ਥਿੰਕ ਕਿਹੜੀ ਗੱਲ ਮੇਰੀ ਕਿਹੜੀ ਮੈਂ ਸੋਚ ਆ, ਤੁਸੀਂ ਮੈਨੂੰ ਕਰੈਕਟ ਕਰ ਲਿਓ ਤੁਸੀਂ think ਮੈਂ ਗਲਤ ਹਾਂ। ਆਪਾਂ ਬਹੁਤ ਬਿਜ਼ੀ ਹੋ ਗਏ ਹੁਣ ਆਪਣੇ ਆਪ ਦੇ ਵਿੱਚ। ਹੁਣ ਪਿਛਲੀ ਵਾਰੀ ਕੋਵਿਡ ਦਾ ਟਾਈਮ ਸੀ, ਬਾਹਰੇ ਅੰਦਰ ਬਾਹਰ ਆਪਾਂ ਜਾਂਦੇ ਸੀ। ਹੁਣ ਵਿਆਹ ਵੀ ਬਹੁਤ ਆ ਜੀ, ਇਵੈਂਟਸ ਵੀ ਹੈ, ਦੂਸਰੇ ਪਾਸੇ ਸਟ੍ਰੈਸ ਵੀ ਬਹੁਤ ਹੈ ਜੀ। ਆਪਾਂ ਆਪਣੇ ਦੇਖੋ ਇੰਟਰਸਟ ਰੇਟ ਹੋਰ ਵੀ ਆਪਾਂ ਇਹ ਫਰਕ ਤਾਂ ਪੈਂਦਾ ਜੀ, ਰਾਈਟ। ਸੋ ਬਟ ਆਪਣੀ ਕਿਹੜੀ ਹੈਗੀ ਹੈ ਰਿਕੁਐਸਟ ਉਦੋਂ ਵੀ ਹੁਣ ਵੀ, ਦੈਟ ਜ਼ਰੂਰ ਆ ਕੇ ਵੋਟ ਪਾਇਓ, ਬਿਕਾਜ਼ ਆਪਣੀ ਆਵਾਜ਼ ਫਿਰ ਇੱਥੇ ਸੁਣੇ ਆਪਣੇ ਸਿਟੀ ਦੀ ਐਪੀਸੋਡ ਦੇ ਵਿੱਚ, ਆਪਣੇ ਭਾਈਚਾਰਿਆਂ ਦੀ ਕਿਹੜੀ ਔਨ ਏਅਰ ਮੈਂ ਵਿਟਨੈਸ ਕਰਨਾ ਹੈ। ਕਮਿਊਨਿਟੀ ਦੇ ਨਾਲ ਅੱਜ ਵਾਅਦਾ ਕਰਕੇ ਜਾਓ, ਟਰੱਕਰਸ ਨਾਲ ਵਾਅਦਾ ਕਰਕੇ ਜਾਓ ਵੀ ਜਦ ਚੁਣੇ ਜਾਂਦੇ ਹੋ, ਜਿਹੜੇ ਕਮਿਊਨਿਟੀ ਦੇ ਇਸ਼ੂ ਨੇ, ਪਰਮਿਟਸ ਦੇ ਇਸ਼ੂ ਨੇ, ਕਮਿਊਨਿਟੀ ਦਾ ਟਰੱਕਰਸ ਦਾ ਪਾਰਕਿੰਗ ਦਾ ਬਹੁਤ ਵੱਡਾ ਇਸ਼ੂ ਹੈ, ਤੇ ਰਿਪਰੈਜ਼ੈਂਟੇਸ਼ਨ ਦੀ ਗੱਲ ਹੈ। 40% 50% ਵੋਟਾਂ ਸਾਡੀਆਂ ਤੇ ਪ੍ਰੋਪਰਟੀ ਅਸੀਂ ਓਨ ਕਰਦੇ ਹਾਂ, ਹਾਰਡਸ਼ਿਪ ਦੇ ਵਿੱਚ ਦੀ ਅਸੀਂ ਲੰਘਦੇ ਹਾਂ। ਇਹਨਾਂ ਕੰਮਾਂ ਤੇ ਅਹਿਦ ਅੱਜ ਲੋਕਾਂ ਨਾਲ ਸੁਣ ਕੇ ਵੀ ਜੇ ਤੁਸੀਂ ਕੌਂਸਲਰ ਬਣਦੇ ਹੋ ਤਾਂ ਇਹ ਕੰਮ ਪਹਿਲ ਦੇ ਆਧਾਰ ਤੇ ਹੋਣਗੇ, ਤੇ ਇਸ ਦੀ ਅਪਡੇਟ ਕਰਨੀ ਕਰਨੀ ਹੈ ਮਹੀਨੇ ਬਾਅਦ ਰੇਡੀਓ ਤੇ ਆ ਕੇ। ਇਹ ਨਹੀਂ ਵੀ 4 ਸਾਲ ਬਾਅਦ ਤੁਸੀਂ ਆ ਕੇ ਅਗਲੀ ਵੋਟਾਂ ਵੇਲੇ ਕਹੋ ਇਹ ਐਂ ਹੋ ਗਿਆ ਸੀ ਜੀ, ਐਂ ਹੋ ਗਿਆ ਸੀ। ਇਹਦਾ ਅੱਜ ਵਾਅਦਾ ਕਰੋ ਸੁਣਨ ਵਾਲਿਆਂ ਨਾਲ। ਹਰਜੀਤ ਬਾਈ ਜੀ 100% ਮੈਂ ਵਾਅਦਾ ਕਰਨ ਨੂੰ ਤਿਆਰ ਹਾਂ ਜੀ, ਰਾਈਟ। ਇਹ ਕਿਹੜੇ ਕੰਮ ਹੈਗੇ ਆਪਣੇ ਜ਼ਰੂਰ ਇਹ ਕਹੂੰਗੇ। ਕਿਹੜੀ ਪਰਮਿਟ ਦੀ ਟਾਈਮਲਾਈਨਸ ਆਪਾਂ ਜੁਲਾਈ 29 ਦਾ ਐਪੀਸੋਡ ਨਿਊਜ਼ ਦੇ ਵਿੱਚ ਵੀ ਆਇਆ, ਆਪਣੀ ਸਿਟੀ ਦੇ ਵੈਬਸਾਈਟ ਜਾਂ ਮੈਂ ਭੇਜ ਵੀ ਸਕਦਾ। ਆਪਣੇ ਬੰਦਿਆਂ ਦੀ ਕੋਈ ਲੋੜ ਹੋਵੇ ਦੈਟ ਪਰਮਿਟ ਟਾਈਮਲਾਈਨਸ ਆਵੇ ਥੱਲੇ from 3 to 6 weeks, ਰੈਨੋਵੇਸ਼ਨ ਦੇ 3 ਵੀਕਾਂ ਹੋਵੇ, ਸਿੰਗਲ ਫੈਮਿਲੀ ਦੇ 6 ਵੀਕਾਂ ਹੋਇਆ। ਆਪਣੇ ਟਰੱਕ ਦੇ ਵੀ ਕੰਮ ਆਪਾਂ ਕਰੀ ਜਾਂਦੇ ਹਾਂ, ਹੋਰ ਵੀ ਇਹਦੇ ਨਾਲ ਵੀ ਆਪਣੇ ਆਉਣ ਵਾਲੇ ਮਹੀਨੇ ਸਾਰਿਆਂ ਨੂੰ ਅਪਡੇਟ ਮਿਲੂਗਾ ਜੀ। ਪਾਰਕਸ ਐਂਡ ਰੈਕ੍ਰੀਏਸ਼ਨ ਦਾ ਵੀ ਕੰਮ ਆਪਾਂ ਜ਼ਰੂਰ ਕਰਨਾ। ਵਾਅਦਾ ਹਰਜੀਤ ਭਾਈ ਜੀ ਤੁਹਾਡੇ ਨਾਲ ਆ, ਤੁਹਾਡੇ ਲਿਸਨਰਸ ਦੇ ਨਾਲ, ਆਪਣੇ ਭਾਈਚਾਰਿਆਂ ਦੇ ਨਾਲ ਆ। 100% ਮੈਂ ਕਿਹੜਾ ਚਾਹੁੰਦਾ ਆਪਣੇ ਭਾਈਚਾਰਿਆਂ ਵਾਸਤੇ ਇਹ ਕੰਮ ਕਰਨ।
ਸੋ ਜਦੋਂ ਆਪਣੀ ਨੈਕਸਟ ਇਲੈਕਸ਼ਨ ਹੋਵੇ ਜ਼ਰੂਰ ਆਪਾਂ ਜਾ ਕੇ ਕੈਂਪੇਨ ਕਰਨੀ ਹੈ, ਪਰ ਆਪਣਾ ਕੰਮ ਬੋਲੇ that ਹਾਂ ਆਪਾਂ ਕੰਮ ਕਿਹਾ ਸੀ, ਕੀਤਾ ਸੀ ਐਂਡ ਫੋਲੋ ਥਰੂ ਕੀਤਾ ਸੀ। ਉਹ ਮੈਂ ਚਾਹੁੰਦਾ ਐਂਡ ਮੈਂ ਉਹ ਕੋਸ਼ਿਸ਼ ਕਰੂੰਗਾ। ਪਰ ਆਪਾਂ ਹੁਣ ਦੇਖੋ ਪ੍ਰੋਸੈਸ ਦੇ ਵਿੱਚ ਪਿਛਲੇ ਸਾਲ ਵੀ ਆਪਾਂ ਕਿਹਾ ਸੀ that ਮੌਕਾ ਦਿਓ ਤੁਸੀਂ, ਸਾਰਿਆਂ ਨੇ ਮੈਨੂੰ ਮੌਕਾ ਦਿੱਤਾ। ਮੈਂ ਬਹੁਤ ਬਹੁਤ ਮਾਣ ਨਾਲ ਕਹਿੰਦਾ ਐਂਡ ਥੈਂਕ ਯੂ ਤੋਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਜੀ, ਸਾਰਿਆਂ ਨੇ ਮੈਨੂੰ ਮੌਕਾ ਇਹ ਦਿੱਤਾ। ਬਟ ਕੋਈ ਕੰਮ ਆਪਾਂ ਸਟਾਰਟ ਹੋ ਗਏ ਪ੍ਰੋਸੈਸ 'ਚ ਪਾਰਕਾਂ ਦੇ, ਆਪਣੇ ਬਜ਼ੁਰਗਾਂ ਦੇ, ਉਹ ਟਾਈਮ ਸਪੈਨ ਹੁਣ ਕੋਈ ਬੰਦੇ ਜਾ ਕੇ ਆਪਣੇ ਕਹਿ ਦਿੰਦੇ ਆ 20 ਦਿਨ 'ਚ 30 ਦਿਨ 'ਚ ਹੋ ਜੂ, ਏਦਾਂ ਹੁੰਦਾ ਨਹੀਂ ਹਰਜੀਤ ਬਾਈ ਜੀ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ that ਇਹ ਟਾਈਮ ਲੱਗਦਾ। ਐਂਡ ਜ਼ਰੂਰ ਇਹ ਗੱਲ ਤੇ ਮੈਂ ਤੁਹਾਨੂੰ ਔਨ 에ਅਰ ਕਹੂੰਗਾ, ਮੈਂ ਵੀਡੀਓ 'ਚ ਵੀ ਕਹਿਣਾ ਮੰਗਦਾ ਹਾਂ that ਮੈਂ ਇਹ ਕੰਮ ਕਰੂੰਗਾ ਐਂਡ ਸਾਰਿਆਂ ਨੂੰ ਅਪਡੇਟ ਦੇਈ ਜਾਊਂਗਾ ਜੀ ਕਿ ਕਿਵੇਂ ਆਪਣੇ ਛੋਟੇ ਕੰਮ, ਪਾਰਕ ਦੇ ਬੈਂਚਸ ਹੋਵੇ, ਵਾਸ਼ਰੂਮ ਹੋਵੇ, ਉਹ ਛੇਤੀ ਹੋ ਜੂਗੇ। ਕਿਹੜੇ ਪਰਮਾਨੈਂਟ ਫਿਕਸਚਰਸ ਆ ਉਹ ਥੋੜ੍ਹਾ ਜਿਹਾ ਟਾਈਮ ਲੱਗੂ ਜੀ। ਕੌਂਸਲਰ ਬਣਨ ਤੋਂ ਬਾਅਦ ਕਿਸੇ ਨੇ ਮਦਦ ਕੀਤੀ ਨਹੀਂ ਕੀਤੀ, ਕਿਸੇ ਨੇ ਕੈਂਪੇਨ ਫੰਡ ਕੀਤੀ ਨਹੀਂ ਕੀਤੀ, ਐਕਸੈਸਿਬਿਲਿਟੀ, ਤੁਸੀਂ ਕਮਿਊਨਿਟੀ ਦੇ ਸਾਂਝੇ ਕੌਂਸਲਰ ਹੋਵੋਗੇ, ਇਹ ਕਦੇ ਵੀ ਗੱਲ ਨਹੀਂ ਆਉਣੀ ਚਾਹੀਦੀ। ਮੈਂ ਸਾਰਿਆਂ ਨੂੰ ਅੱਜ ਇਹ ਗੱਲ ਕਹਿਣੀ ਆ ਜਿਹੜੇ ਵੀ ਆਉਣਗੇ, ਐਕਸੈਸਿਬਿਲਿਟੀ, ਆਪਣਾ ਫੋਨ, ਆਪਣਾ ਸੈੱਲ ਫੋਨ ਔਨ ਏਅਰ ਦੇ ਕੇ ਜਾਓ। ਕੋਈ ਵੀ ਬੰਦਾ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦਾ ਹੈ, ਮੈਕਸੀਮਮ ਕੋਸ਼ਿਸ਼ ਕਰੋ ਤੁਸੀਂ ਉਹਦੀ ਕਾਲ ਰਿਟਰਨ ਕਰੋ, ਤਾਂ ਉਹਦੇ ਨਾਲ ਗੱਲ ਕਰੋ, ਉਹਨੂੰ ਢਾਰਸ ਦੇਵੋ, ਕਿਉਂਕਿ ਫਿਰ ਅੰਦਰ ਜਦ ਗਵਰਨਮੈਂਟ ਦੇ ਵਿੱਚ ਬਹਿਣਾ ਤਾਂ ਤੁਸੀਂ ਬਹਿਣਾ ਹੈ, ਆਮ ਬੰਦੇ ਦੇ ਐਕਸੈਸ ਨਹੀਂ ਹੁੰਦਾ। ਪਰ ਅੱਜ ਉਹਦਾ ਵੀ ਵਾਅਦਾ ਕਰੋ ਲੋਕਾਂ ਨਾਲ। ਜ਼ਰੂਰ ਜੀ, ਮੇਰਾ ਸੈੱਲ ਨੰਬਰ ਸਾਰਿਆਂ ਨੂੰ ਆਪਣੇ ਆਨਲਾਈਨ ਵੀ ਆ, ਪਰਸਨਲ ਸੈੱਲ ਆ ਜੀ, ਮੈਂ ਦੂਜਾ ਫੋਨ ਰੱਖਣਾ ਨਹੀਂ, ਨਾਲ ਵੀ ਨਹੀਂ ਰੱਖਦਾ। ਉਹ ਨੰਬਰ ਹੈਗਾ 6046211827। ਦੂਜੀ ਵੀ ਗੱਲ ਹਰਜੀਤ ਬਾਈ, ਆਪਣਾ ਪੇਪਰ ਦਾ ਆਫਿਸ, ਪੰਜਾਬੀ ਪੱਤਰਕਾਰ ਆਫਿਸ ਸਾਰੇ ਜਾਣਦੇ ਆ, ਡੋਰ ਹਮੇਸ਼ਾ ਖੁੱਲਾ ਹੈ ਜੀ। ਵੈਰੀ ਗੁੱਡ। ਏਦਾਂ ਨਾ ਤਾਂ ਸੋਚੋ that ਅਪੁਆਇੰਟਮੈਂਟ ਦੀ ਲੋੜ ਆ, ਆਇਓ। ਮੈਂ ਨਹੀਂ ਹੋਇਆ ਉੱਥੇ, ਮੇਰੀ ਪਰਿਵਾਰ ਫੈਮਿਲੀ ਹੁੰਦੀ ਹੈ, ਦੱਸਿਓ ਕੀ ਇਸ਼ੂਜ਼ ਹੈ ਐਂਡ ਜ਼ਰੂਰ ਮੈਂ ਫੋਲੋ ਅਪ ਕਰੂੰਗਾ। ਸੋ ਉੱਦਾਂ ਨਹੀਂ that ਹਾਂ ਆਪਾਂ ਨੂੰ ਸਿਟੀ ਹਾਲ ਜਾਣਾ ਪੈਂਦਾ, ਮੈਨੂੰ ਪਤਾ ਸਮਟਾਈਮਸ that can be different too, ਉੱਥੇ ਜਾ ਕੇ ਬੰਦੇ ਨਾਲ ਗੱਲ ਕਰਨੀ, ਲੈਂਗੁਏਜ can be a barrier। ਇੱਥੇ ਆਓ, ਆਪਣੇ ਆਫਿਸ ਹੈਗਾ, ਐਨੀ ਟਾਈਮ ਮੈਨੂੰ ਆ ਕੇ ਮਿਲੋ, ਕੋਈ ਇਸ਼ੂ, ਡੋਰ ਹਮੇਸ਼ਾ ਖੁੱਲ੍ਹਾ ਹੈ ਜੀ ਆਪਣੇ ਭਾਈਚਾਰਿਆਂ ਵਾਸਤੇ। ਬੈਸਟ ਵਿਸ਼ੇਜ਼। ਕੱਲ੍ਹ ਨੂੰ ਵੋਟਾਂ ਪੈਂਦੀਆਂ ਵੇਖਣ ਲਈ ਮੀਡੀਆ ਦੇ ਤੌਰ 'ਤੇ ਪਹਿਲਾਂ ਐਬਸਫੋਰਡ, ਫਿਰ ਉਸ ਤੋਂ ਬਾਅਦ ਲੈਂਗਲੀ ਟਾਊਨਸ਼ਿਪ, ਫਿਰ ਸਰੀ ਮੁੜਨਾ। ਕੱਲ੍ਹ ਨੂੰ ਸਵੇਰੇ ਆ ਕੇ ਤੁਹਾਨੂੰ ਸਾਰਿਆਂ ਨੂੰ ਮੈਂ ਮਿਲਾਂਗਾ ਵੀ ਅਤੇ ਵੇਖਾਂਗਾ ਵੀ, ਭਾਈਚਾਰੇ ਨਾਲ ਬੈਠਾਂਗੇ ਅਤੇ ਸ਼ੁਭ ਸ਼ਾਮਾਂ। ਤੁਹਾਨੂੰ ਕੋਈ ਹੋਰ ਸੁਨੇਹਾ ਅਖੀਰ 'ਚ ਦੇਣਾ ਹੋਵੇ ਉਹ ਵੀ ਦੇ ਸਕਦੇ ਹੋ। ਇਹੀ ਹੈ ਜੀ ਹਰਜੀਤ ਬਾਈ ਜੀ, ਆਪਾਂ ਤੁਸੀਂ ਵੀ ਬਹੁਤ ਵਾਰੀ ਆਪਣੇ ਸ਼ੋਅ ਤੇ ਕਿਹਾ ਹੋਇਆ, ਆਪਣੇ ਹੋਰ ਵੀ ਬੰਦਿਆਂ ਦੇ ਰਿਸਪੌਂਸ ਵਧੀਆ ਹੈ ਜੀ। ਬਟ ਜ਼ਰੂਰ ਟਾਈਮ ਕੱਢ ਕੇ, ਮੈਨੂੰ ਪਤਾ ਆਪਾਂ ਸਾਰੇ ਬਿਜ਼ੀ ਹੁੰਦੇ ਆ, ਬਟ ਜ਼ਰੂਰ 10-15-20 ਮਿੰਟ ਵੀ ਲੱਗ ਜਾਵੇ, ਬਹੁਤ ਫਰਕ ਪੈਂਦਾ ਜੀ ਇੱਕ ਵੋਟ ਦੀ। ਇੱਕ ਵੋਟ ਆਪਣੀ ਬਹੁਤ ਕੀਮਤੀ ਹੈ ਐਂਡ ਇਕੱਲਾ ਤਾਂ ਮੈਂ ਕਰ ਨਹੀਂ ਸਕਦਾ ਜੀ। ਐਂਡ ਇਹ ਮੇਰੀ ਨਹੀਂ ਹਾਰ, ਇਹ ਮੇਰੀ ਨਹੀਂ ਜਿੱਤ, ਇਹ ਸਾਰੇ ਆਪਣੇ ਭਾਈਚਾਰਿਆਂ ਦੇ ਹੈ ਜੀ। ਕੰਮ ਕਿਹੜਾ ਕਰਨਾ, ਆਪਾਂ ਸਾਂਝਾ ਕਰਨਾ। ਐਂਡ ਥੈਂਕ ਯੂ, ਤੁਸੀਂ ਮੈਨੂੰ ਮੌਕਾ ਦਿੱਤਾ। ਐਂਡ ਨੰਬਰ ਵੀ ਮੇਰਾ ਇੱਕ ਵਾਰੀ ਮੈਂ ਹੋਰ ਕਹਿ ਦਿੰਦਾ, 6046211827। ਕੋਈ ਬੰਦੇ ਦੀ ਲੋੜ, ਰਾਈਡ ਪਵੇ, ਐਨੀਥਿੰਗ, ਕੁਐਸਚਨਸ ਹੈ ਕਿਵੇਂ ਵੋਟ ਕਰਨਾ, ਮੈਨੂੰ ਐਨੀ ਫੋਨ ਕਰ ਲਵੇ ਜੀ। ਸ਼ੁਭ ਸ਼ਾਮਾਂ, ਧੰਨਵਾਦ, ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ। ਜਗਦੀਪ ਸਿੰਘ ਖੰਗੂੜਾ, ਜੈ ਖੰਗੂੜਾ, ਮੇਨ ਸਪੋਰਟਰਾਂ ਦੇ ਵਿੱਚੋਂ ਬਾਵਾ ਅਤੇ ਹੋਰ ਮਿੱਤਰ ਨੇ, ਬਹੁਤ ਨਾਂ ਨੇ, ਬਹੁਤਿਆਂ ਨੂੰ ਮੈਂ ਜਾਣਦਾ ਨਹੀਂ, ਪਰ ਇਹਨਾਂ ਦੋਨਾਂ ਨੂੰ ਵੀਰਾਂ ਨੂੰ ਮੈਂ ਜਾਣਦਾ। ਸਦਾ ਉਹਨਾਂ ਨੇ ਮਿਹਨਤ ਕੀਤੀ। ਇੱਕ ਮੇਅਰ ਦੇ ਉਮੀਦਵਾਰ ਵੱਲੋਂ ਲੀਫਲੈਟਸ ਛੁੱਟੇ ਜਾ ਰਹੇ ਨੇ, ਜਿਹਦੇ 'ਚ ਆਪਣੇ ਤੌਰ 'ਤੇ ਉਹਨੇ ਵੋਟ ਪਾਉਣ ਨੂੰ ਆਪ ਨੂੰ ਕਿਹਾ, ਅਤੇ ਨਾਲ ਉਹਨੇ ਕੌਂਸਲਰਾਂ ਲਈ ਵੀ ਕਿਹਾ ਵੀ ਇਹਨੂੰ ਪਾਇਓ। ਠੀਕ ਹੈ, ਮੇਅਰ ਆਪਣੇ ਲਈ ਵੋਟ ਮੰਗੇ, ਪਰ ਜਦ ਉਹ ਬਾਕੀਆਂ ਲਈ ਕਹਿੰਦਾ ਹੈ, ਉਹਦੇ 'ਚ ਫਿਰ ਉਹਨੂੰ ਇਸ ਤਰ੍ਹਾਂ ਨਹੀਂ ਇਹ ਵਧੀਆ ਲੱਗਦਾ। ਗੁਰਨੂਰ ਕੌਰ ਸਿੱਧੂ, ਸਾਡੀ ਬੱਚੀ 22-23 ਵਰ੍ਹਿਆਂ ਦੀ, ਉਹਨੇ ਨਾਮ ਫਾਰਵਰਡ ਕੀਤਾ ਹੈ, ਕੋਸ਼ਿਸ਼ ਕੀਤੀ ਹੈ, ਭਾਈਚਾਰੇ ਨੂੰ ਉਹ ਮਾਣ ਕਰਕੇ ਗਈ, ਕਹਿ ਕੇ ਗਈ। ਉਹਦਾ ਵੀ ਖਿਆਲ ਰੱਖਣਾ ਸੀ। ਇਹ ਜਵਾਕਾਂ ਦਾ ਜੇ ਅਸੀਂ ਹੌਸਲਾ ਤੋੜਤਾ, ਅਗਲੀ ਪੀੜ੍ਹੀ ਕਿਵੇਂ ਹੋਊ? ਅਗਲੀ ਪੀੜ੍ਹੀ ਦੇ ਵਿੱਚੋਂ ਡੇਵ ਸਿੱਧੂ ਹੈ, ਤੁਸੀਂ ਉਹਨੂੰ ਥਾਪੜਾ ਦਿੱਤਾ ਹੈ। ਹੋਰ ਵੀ ਅਗਲੀ ਪੀੜ੍ਹੀ ਦੇ ਸਾਡੇ ਕੌਂਸਲਰ ਨੇ, ਵੱਧ ਤੋਂ ਵੱਧ ਬਣਨ ਜਾਣ, ਸਾਡੀ ਵੋਟ ਉੱਥੇ ਹੋਵੇ, ਸਾਡੀ ਗੱਲਬਾਤ ਹੋਵੇ। ਜਿਵੇਂ ਸੁਖਮਨ ਗਿੱਲ ਹੈ, ਲੈਂਗਲੀ ਟਾਊਨਸ਼ਿਪ ਤੋਂ, ਮੁੰਡੇ ਨੇ ਕੈਂਪੇਨ ਰਨ ਕੀਤੀ ਹੈ ਅਤੇ ਪਤਾ ਲੱਗਿਆ ਵੀ ਕੈਂਪੇਨ ਰਨ ਕਿਵੇਂ ਹੁੰਦੀ ਹੈ। 5.5 ਕਿਲੋ ਵਜ਼ਨ ਘਟਿਆ ਪਿਛਲੇ ਮਹੀਨੇ 'ਚ, ਇੱਥੋਂ ਪਤਾ ਲੱਗਦਾ ਵੀ ਕੰਮ ਕਿਵੇਂ ਹੁੰਦਾ। ਵਪਾਰਕ ਸੰਦੇਸ਼ਾਂ ਤੋਂ ਬਾਅਦ ਜਿਨੀ ਆਖਰੀ ਦਿਨ ਦੇ ਵਿੱਚ ਸਾਰੇ ਆਪਣਾ ਸੁਨੇਹਾ ਦੇਣਾ ਚਾਹੁੰਦੇ ਨੇ। ਜਿਨੀ ਸਿਮਜ਼ ਪਿਛਲੇ 1 ਮਹੀਨੇ ਤੋਂ ਤੁਹਾਨੂੰ ਕਲੀਅਰ ਆਪਣਾ ਸੁਨੇਹਾ ਦਿੰਦੇ ਰਹੇ ਨੇ, ਅਤੇ ਵੀ ਉਹ ਕੀ ਸੋਚਦੇ ਨੇ, ਅਤੇ ਖੁੱਲ੍ਹੀ ਕਿਤਾਬ ਦੇ ਵਾਂਗੂ ਵਿਚਰਦੇ ਰਹੇ ਨੇ, ਅਤੇ ਪਤਾ ਵੀ ਹੈ
ਕਿ ਉਹਨਾਂ ਦੀ ਸੋਚ ਕੀ ਹੈ, ਉਹ ਗੱਲ ਕੀ ਕਰਨੀ ਚਾਹੁੰਦੇ ਨੇ ਅਤੇ ਜਿਹੜੀ ਉਹ ਕਹਿੰਦੇ ਨੇ ਉਹਦੇ 'ਤੇ ਸਟੈਂਡ ਕਰਦੇ ਨੇ। ਜਿੰਨੀ ਜੀ ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦੀ ਰੈਲੀ ਦੇ ਬਾਰੇ ਦੱਸੋ, ਤੁਹਾਡੀ ਰੈਲੀ ਦੀ ਚਰਚਾ ਬੜੀ ਹੋ ਰਹੀ ਹੈ ਕੱਲ੍ਹ ਦੀ। ਉਹਨੂੰ ਰਾਲੀ ਸਾਰੇ ਕਹਿਣ ਲੱਗ ਪਏ ਆ, ਪਰ ਉਹ ਸੀਗਾ ਇਕੱਠ ਕੀਤਾ ਸੀ ਸਾਰੇ ਵੋਲੰਟੀਅਰਸ ਲਈ। ਅੱਛਾ ਜੀ। ਕਰਕੇ ਸਾਡੇ ਕੋਲ ਵੋਲੰਟੀਅਰਸ ਦੀ ਟੀਮ ਬਹੁਤ ਵੱਡੀ ਆ ਤੇ ਉਹਨਾਂ ਨੂੰ ਸੱਦਿਆ ਸੀਗਾ ਵੀ ਹੁਣ ਆਪਣਾ ਸੈਟਰਡੇ ਨੂੰ ਆਖਰੀ ਦਿਨ ਆ ਵੋਟਾਂ ਲਈ, ਵੀ ਉੱਥੇ ਕਿੱਦਾਂ ਆਪਾਂ ਜਾ ਕੇ ਵੋਟਾਂ ਫੋਨ ਕਰਕੇ ਡਰਾਈਵ ਕਿੱਦਾਂ ਕਰਨੀ ਆ, ਜੇ ਕਿਸੇ ਨੂੰ ਰਾਈਡ ਦੀ ਲੋੜ ਹੋਵੇ। ਉਸ ਕੱਲ੍ਹ ਦੀ ਮੀਟਿੰਗ ਦਾ ਸਿਰਫ ਇਹੀ ਸੀਗਾ, ਸਾਰਿਆਂ ਨੂੰ ਇਕੱਠੇ ਕਰਕੇ ਕਹਿਣਾ ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ 2 ਦਿਨ ਰਹਿ ਗਏ ਆ। ਜਿੱਦਾਂ ਬੱਚੇ ਕਹਿੰਦੇ ਹੁੰਦੇ ਆ, ਕੱਲ ਤਾਂ ਮੈਂ ਕਿਹਾ ਸੀ 2 more sleeps, ਅੱਜ 1 more sleep, then it's done. ਅੱਛਾ, ਪਾਲਿਸੀਜ਼ ਮੈਟਰ ਸਾਰੀਆਂ ਗੱਲਾਂ ਖਤਮ ਹੋ ਗਈਆਂ ਹੁਣ ਤਾਂ ਲਾਸਟ ਲੈਗ ਦੇ ਵਿੱਚ ਆਪਾਂ। ਪੋਲਸ ਦੀ ਬੜੀ ਗੱਲ ਚੱਲਦੀ ਹੈ, ਪਰ ਪੋਲਸ ਦੇ ਵਿੱਚ ਸਾਡੀ ਕਮਿਊਨਿਟੀ ਨੂੰ, ਮੈਨੂੰ ਤਾਂ ਕਿਸੇ ਦਾ ਫੋਨ ਨਹੀਂ ਆਇਆ ਪੋਲ ਵਾਲੇ ਦਾ। ਮੈਂ ਸਮਝ ਨਹੀਂ ਆਉਂਦਾ ਵੀ ਇਹ ਪੋਲਸ ਕਿਹੜੀਆਂ ਕੰਪਨੀਆਂ ਨੇ, ਕਿੱਥੋਂ ਕੱਢ ਰਹੀਆਂ ਨੇ, ਕੀ ਕਹਿ ਰਹੀਆਂ ਨੇ ਉਹ। ਦੇਖੋ, ਇਸ ਪੋਲਸਟਰ ਨੇ ਆਪ ਹੀ ਕਿਹਾ ਆ ਵੀ ਉਹਨਾਂ ਨੇ ਸਿਰਫ ਨਾਨ ਐਥਨਿਕ ਕਮਿਊਨਿਟੀ ਵਿੱਚ ਪੋਲ ਕੀਤਾ ਸੀਗਾ, ਤੇ ਆਪਾਂ ਨੂੰ ਪਤਾ ਸਰੀ ਦੇ ਵਿੱਚ 60% ਆਪਣੀ ਕਮਿਊਨਿਟੀ ਹੈਗੀ, ਐਥਨਿਕ ਕਮਿਊਨਿਟੀ। ਇਹਦੇ ਵਿੱਚ ਸਾਰੇ ਆ ਜਾਂਦੇ, ਚਾਈਨੀਜ਼, ਫਿਲੀਪੀਨੋ, ਬਹੁਤ ਸਾਰੇ। ਪਰ ਦੇਖੋ, ਮੈਂ ਤਾਂ ਸਾਰੀ ਉਮਰ ਦੇ ਵਿੱਚ ਇੱਕੋ ਹੀ ਪੋਲ ਤੇ ਡਿਪੈਂਡ ਕਰਦੀ ਹੁੰਦੀ ਆ, ਉਹ ਹੈਗਾ ਆ ਜਿਹੜਾ ਸੈਟਰਡੇ ਰਾਤ ਨੂੰ ਗਿਣ ਹੋਣਾ, ਉਹ ਜਿਹੜੀ ਵੋਟ ਡੱਬੇ 'ਚ ਪੈ ਜਾਂਦੀ ਆ, ਉਹ ਹੀ ਪੋਲ ਹੁੰਦਾ ਆ। ਤੇ ਹਰੇਕ ਇਲੈਕਸ਼ਨ ਵਿੱਚ ਜਦੋਂ ਮੈਨੂੰ ਕਹਿੰਦੇ ਹੁੰਦੇ ਪੋਲਸਟਰ ਆ ਕਹਿੰਦਾ ਆ, ਪੋਲਸਟਰ ਆ ਕਹਿੰਦਾ ਆ, ਮੈਂ ਕਹਿੰਦੀ ਹੁੰਦੀ ਅੱਖਾਂ ਬੰਦ ਕਰਕੇ ਆਪਣਾ ਕੰਮ ਕਰੋ, ਆਪਣੀ ਮਿਹਨਤ ਕਰੋ। ਦੇਖੋ, ਸਾਡੇ ਕੋਲ ਵੋਟ ਹੈਗੀ ਆ, ਜੇ ਉਹ ਵੋਟ ਨਿਕਲ ਆਈ ਆਪਾਂ ਕਾਮਯਾਬ ਹੋ ਜਾਣਾ, ਜੇ ਨਹੀਂ ਨਿਕਲੀ ਫਿਰ ਸਰੀ ਗਲਤ ਹੱਥਾਂ ਵਿੱਚ ਚਲ ਜਾਣਾ। ਜਿਹਦੇ ਮਰਜ਼ੀ ਹੱਥਾਂ ਵਿੱਚ ਜਾਵੇ, ਜਿਹੜੀਆਂ ਬਾਕੀਆਂ ਟੀਮਾਂ ਆ, ਗਲਤ ਹੱਥਾਂ ਦੇ ਵਿੱਚ ਚਲ ਜਾਣਾ ਆ ਤੇ ਬਾਹਲਾ ਕੁਛ ਬਦਲਣਾ ਨਹੀਂ। ਸਰੀ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਕਹਿੰਦੀ ਆ ਵੀ ਸਿਟੀ ਹਾਲ ਦੇ ਵਿੱਚ ਬਹੁਤ ਹੀ ਜ਼ਰੂਰਤ ਹੈਗੀ ਆ ਸਫਾਈ ਕਰਨ ਦੀ, ਤੇ ਉੱਥੇ ਜਿਹੜੀ ਸਿਸਟਮ ਕਰਪਸ਼ਨ ਦੀ ਹੋ ਗਈ ਆ ਉਹਨੂੰ ਉਠਾਉਣ ਦੀ, ਤੇ ਉਹਦੇ ਲਈ ਹਿੰਮਤ ਵਾਲੀ ਟੀਮ ਚਾਹੀਦੀ ਆ, ਜਿਹੜੇ ਪ੍ਰਿੰਸੀਪਲ ਹੋਣ, ਪੜ੍ਹੇ ਲਿਖੇ ਹੋਣ, ਤੇ ਨਾਲ ਉਹਨਾਂ ਦੇ ਚਾਹੀਦਾ ਲੀਡਰ ਜਿਹਦੇ ਕੋਲ ਐਕਸਪੀਰੀਅੰਸ ਹੋਵੇ। BCTF ਦੀ ਪ੍ਰਧਾਨ ਰਹੀਆਂ, MLA ਰਹੀਆਂ, ਮਿਨਿਸਟਰ ਰਹੀਆਂ, ਇੰਨੀ ਵੱਡੀ ਮਿਨਿਸਟਰੀ ਨੂੰ ਸੁਧਾਰਿਆ ਸੀਗਾ, ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ। ਜੇਸਨ ਖੈਨੀ ਦਾ ਵਰਸਟ ਨਾਈਟਮੇਅਰ ਕਹਿੰਦੇ ਹੁੰਦੇ ਸੀ ਮੈਨੂੰ, ਤੇ ਉਹਦਾ ਮੁਕਾਬਲਾ ਕੀਤਾ, ਸਿਟੀਜ਼ਨਸ਼ਿਪ ਬਿੱਲ ਵੀ ਜਿੱਤ ਗਏ। BCTF ਜਦੋਂ ਗੋਰਡਨ ਖੰਬਲ ਦਾ ਕੋਈ ਮੁਕਾਬਲਾ ਨਹੀਂ ਸੀ ਕਰ ਸਕਦਾ, ਉਦੋਂ ਟੀਚਰਸ ਨੇ ਕੀਤਾ। ਤੇ ਇਹ ਸਿਰਫ ਮੁਕਾਬਲਾ ਟੀਚਰਾਂ ਦੀ ਤਨਖਾਹ ਤੇ ਟੇਬਲ ਤੇ ਹੈ ਹੀ ਨਹੀਂ ਸੀਗੀ, ਇਹ ਸੀਗੀ ਸਾਡੇ ਬੱਚਿਆਂ ਦੇ ਲਰਨਿੰਗ ਕੰਡੀਸ਼ਨ ਤੇ ਸੁਧਾਰ ਲੈ ਕੇ ਆਉਣ ਨੂੰ। ਉਹ ਅਸੀਂ ਜਿੱਤ ਵੀ ਗਏ ਸੁਪਰੀਮ ਕੋਰਟ ਦੇ ਵਿੱਚ, ਪਰ ਸਮਝੌਤੇ ਵੀ ਕਰਨੇ ਆਉਂਦੇ ਆ। ਹੁਣ ਮੇਅਰ ਐਸੇ ਦੀ ਲੋੜ ਆ ਜਿਹੜਾ ਜਦੋਂ ਮੇਅਰ ਦੇ ਟੇਬਲ ਤੇ ਜਾਵੇ ਉੱਥੇ ਸਰੀ ਤੇ ਹੱਕਾਂ ਲਈ ਲੜੇ ਵੀ, ਪਰ ਦੂਸਰੇ ਨਾਲ ਟੀਮ ਬਣ ਕੇ ਕੰਮ ਕਰੇ, ਕਰਕੇ ਸਾਰਾ ਰੀਜਨ ਦੀ ਲੋੜ ਹੁੰਦੀ ਵੀ ਰੀਜਨ ਵਧੇ, ਪਰ ਸਰੀ ਨੂੰ ਕਦੀ ਹਿੱਸਾ ਨਹੀਂ ਮਿਲਿਆ। ਸੋ ਅਸੀਂ ਆਪਣੇ ਹਿੱਸੇ ਲਈ ਵੀ ਲੜਨਾ ਆ। ਸੇਮ ਵਿਦ ਟ੍ਰਾਂਸਲਿੰਕ। ਪਰ ਇੱਕ ਗੱਲ ਹੈਗੀ ਆ, ਮੇਰੇ ਨੈਗੋਸ਼ੀਏਸ਼ਨ ਸਕਿੱਲਸ ਜਿਹੜੇ ਹੈਗੇ ਆ ਉਹ ਸਾਰਿਆਂ ਨੂੰ ਪਤਾ ਟੌਪ ਕਲਾਸ ਆ, ਵੀ ਮੈਨੂੰ ਪਤਾ ਕਿੱਦਾਂ ਰਿਸੋਰਸਿਸ ਲੈ ਕੇ ਆਉਣੀਆਂ, ਕਿੱਦਾਂ ਇਨਵੈਸਟਮੈਂਟ ਸਰੀ ਨੂੰ ਲੈ ਕੇ ਆਉਣੀਆਂ, ਵੀ ਸਾਡਾ ਸ਼ਹਿਰ ਐਨ ਫੁੱਲਾਂ ਵਾਂਗੂ ਖਿਲ ਜਾਊਗਾ। ਅੱਛਾ, ਇਹ ਵੀ ਇੱਕ ਸੁਣਨ ਵਾਲਿਆਂ ਨੂੰ ਦੱਸ ਕੇ ਜਾਇਓ, ਮੈਂ ਨਹੀਂ ਇਹ ਗੱਲ ਕਹਿੰਦਾ ਵੀ ਕੋਈ ਆਪੋਜੀਸ਼ਨ ਪਾਰਟੀ ਦਾ ਮੇਅਰ ਹੋਵੇ ਤੇ ਪ੍ਰੋਵਿੰਸ਼ੀਅਲ ਪਾਰਟੀ ਹੋਰ ਹੋਵੇ, ਉਹ ਪਾਰਟੀ ਕੇਅਰ ਨਹੀਂ ਕਰੂ, ਇਸ ਤਰ੍ਹਾਂ ਇੱਥੇ ਸਿਸਟਮ ਨਹੀਂ ਹੈ। ਪਰ ਬੀਇੰਗ ਏ NDP'ਰ ਤੇ NDP ਦੀ ਗਵਰਨਮੈਂਟ ਵਿਕਟੋਰੀਆ 'ਚ ਆ, ਇਹਦੇ ਨਾਲ ਕੋਈ ਸ਼ਹਿਰ ਨੂੰ ਫਰਕ ਪੈ ਸਕਦਾ ਖਾਸ? ਦੇਖੋ, ਜਦੋਂ ਮੈਂ MP ਸੀਗੀ, ਮੈਂ NDP ਦੀ MP ਸੀ, ਪਰ ਸਰਕਾਰ ਦੂਸਰੇ ਪਾਸੇ ਸੀਗੀ ਕੰਜ਼ਰਵੇਟਿਵ। ਜਿਸ ਵਧੀਆ ਤਰੀਕੇ ਦੇ ਨਾਲ ਮੈਂ ਕੰਮ ਕੀਤਾ ਆ, ਹਾਲੇ ਤੱਕ ਜੇਸਨ ਕੈਨੀ ਸਾਰਿਆਂ ਨੂੰ ਦੱਸਦਾ ਆ, ਇਹਦੇ ਅਸੂਲ ਵੀ ਸੀ, ਇਹ ਲੜਦੀ ਵੀ ਸੀਗੀ, ਪਰ ਇਹਨੂੰ ਪਤਾ ਸੀ ਕਿੱਦਾਂ ਕੰਮ ਕਰਨਾ ਹੈ ਜੀ। ਸੋ ਉਹ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਦੇਖੋ, ਪਿਛਲੇ 4 ਸਾਲਾਂ ਦੇ ਵਿੱਚ ਸਾਡਾ ਮੇਅਰ ਬੇਸ਼ੱਕ ਦੀ ਜਿੰਨਾ ਮਰਜੀ ਫਰੈਂਡ ਕਹਿ ਕੇ ਫੋਟੋਆਂ ਖਿਚਾ ਲੈਂਦਾ ਸੀਗਾ, ਪਰ ਸਾਡੇ ਸਰੀ ਦੇ ਵਿੱਚ ਹਾਊਸਿੰਗ ਦੇ ਵਿੱਚ ਤੇ ਟ੍ਰਾਂਜ਼ਿਟ ਦੇ ਵਿੱਚ ਉਹ ਇਨਵੈਸਟਮੈਂਟ ਨਹੀਂ ਆਈ, ਬਸ ਸਰਵਿਸਿਜ਼ ਜਿਹੜਾ ਸਾਡਾ ਹੱਕ ਆ। ਕਿਉਂਕਿ ਬਹੁਤ ਸਾਲਾਂ ਲਈ ਸਰੀ ਨੂੰ ਤਾਂ ਕੁਛ ਮਿਲਿਆ ਹੀ ਨਹੀਂ ਸੀਗਾ, ਤੇ ਇਸ ਮੇਅਰ ਨੇ ਹੀ ਧੋਖਾ ਕੀਤਾ ਸੀ ਸਰੀ ਨਿਊਟਨ ਵਾਲਿਆਂ ਦੇ ਨਾਲ। ਉਹਨਾਂ ਨੇ ਤਾਂ ਵੋਟ ਪਾਈ ਸੀ ਟ੍ਰੇਨ ਇੱਧਰ ਨੂੰ ਆਊਗੀ, ਇਹਨ ਤੋੜ ਦਿੱਤੀ ਲਾਂਗਲੀ ਨੂੰ। ਸਰਕਾਰ ਨੇ ਬਹੁਤ ਕਿਹਾ ਵੀ ਜਿਹੜਾ ਪੈਸਾ ਦਿੱਤਾ ਸੀਗਾ ਨਿਊਟਨ ਲੱਗਦਾ ਸੀ,
ਪਰ ਇਹ ਕਹਿੰਦਾ ਸਾਡੀ ਚੋਇਸ ਆ, ਵਿਚ ਇਜ਼ ਟਰੂ। ਅੱਛਾ, ਮੇਜਰ ਲੋਕਾਂ ਨੇ ਮੀਟਿੰਗਸ, ਟਾਊਨ ਹਾਲ ਮੀਟਿੰਗਸ, ਕੈਂਪੇਨ ਦੇ ਦੌਰਾਨ ਵੱਡੇ ਇਸ਼ੂ ਜਿਹੜੇ ਨੇ, ਜਿਹੜੇ ਅੱਜ ਆਪਾਂ ਸਮ ਅਪ ਕਰਨੇ ਚਾਹੀਏ, ਮੇਜਰ ਇਸ਼ੂਜ਼ ਕੀ ਲੋਕਾਂ ਨੇ ਦੱਸੇ? ਇੱਕ ਤਾਂ ਲੋਕ ਚਾਹੁੰਦੇ ਵੀ ਜਿਹੜਾ ਸਿਟੀ ਹਾਲ ਆ ਉਹਦੇ ਵਿੱਚ ਕੰਮ ਸਹੀ ਤਰੀਕੇ ਨਾਲ ਹੋਣ, ਲੋਕਾਂ ਨੂੰ ਬਰਾਬਤਾ ਮਿਲੇ, ਤੇ ਜਿਹੜੇ ਵੀ ਪਰਮਿਟ ਬੈਕਲੌਗ ਹੋਈ ਆ ਉਹਨੂੰ ਐਕਸਪੀਡਾਈਟ ਕੀਤਾ ਜਾਵੇ। ਦੂਸਰਾ ਗੱਲ ਆ, ਮੈਂ ਟ੍ਰੇਡਸਮੈਨ ਤੋਂ ਸਾਰਿਆਂ ਤੋਂ ਸੁਣਿਆ ਆ ਵੀ ਉੱਥੇ ਜਦੋਂ ਜਾਂਦੇ ਆ ਉਹਨਾਂ ਨੂੰ ਲੱਗਦਾ ਵੀ ਉਹ 3rd ਜਾਂ 4th ਕਲਾਸ ਆ, ਤੇ ਜਿਹੜੇ ਇੰਡੀਵਿਜੂਅਲ ਵੀ ਜਾਂਦੇ ਆ ਪਰਮਿਟ ਦਾ ਪੁੱਛਣ ਨੂੰ, ਉਹ ਕਹਿੰਦੇ ਬਾਜੀ ਵੇਲੇ 2.5-3 ਸਾਲ ਲੱਗ ਜਾਂਦੇ, ਤੁਹਾਨੂੰ ਜਵਾਬ ਨਹੀਂ ਆਉਂਦਾ, ਪਰ ਜਦੋਂ ਤੁਸੀਂ ਉੱਥੇ ਜਾਂਦੇ ਆ ਤੁਹਾਨੂੰ ਵਧੀਆ ਤਰੀਕੇ ਨਾਲ ਲੋਕ ਗੱਲ ਨਹੀਂ ਕਰ ਰਹੇ। ਸੋ ਬਹੁਤ ਕੁਛ ਹੈਗਾ ਹੈ, ਜਿਹੜੇ ਲੋਕ ਦੁਖੀ ਆ ਇਸ ਕਰਕੇ ਉਹ ਕਹਿੰਦੇ ਵੀ, ਉਹ ਨਹੀਂ ਕਹਿੰਦੇ ਸਾਨੂੰ ਸਪੈਸ਼ਲ ਟਰੀਟਮੈਂਟ ਦੇਵੋ, ਉਹ ਕਹਿੰਦੇ ਸਾਰਿਆਂ ਨੂੰ ਬਰਾਬਰ ਟਰੀਟਮੈਂਟ ਦੇਵੋ, ਉਹਦੀ ਬਹੁਤ ਜ਼ਰੂਰਤ ਆ। ਦੂਸਰੀ, ਲੋਕ ਅੱਕ ਗਏ ਆ ਵੀ ਉਹਨਾਂ ਦਾ ਜਿਹੜਾ ਮੇਅਰ ਆ ਉਹ ਨਿਊਜ਼ ਵਿੱਚ ਤਾਂ ਬਹੁਤ ਆਉਂਦਾ ਆ, ਪਰ 90% ਜਦੋਂ ਨਿਊਜ਼ ਵਿੱਚ ਆਉਂਦਾ ਆ ਅੱਛੀ ਖਬਰ ਲਈ ਨਹੀਂ ਆਉਂਦਾ, ਸਰੀ ਵਾਲਿਆਂ ਨੂੰ ਅੱਖਾਂ ਨੀਵੀਆਂ ਕਰਨੀਆਂ ਪੈਂਦੀਆਂ। ਤੇ ਤੀਸਰੀ ਗੱਲ ਉਹਨਾਂ ਨੇ ਕਹੀ ਆ ਮੈਨੂੰ ਵੀ ਜਿਹੜੀ ਸਾਡੀਆਂ ਲੋੜਾਂ ਆ, ਸਾਡੀਆਂ ਸੜਕਾਂ ਟੁੱਟੀਆਂ ਪਈਆਂ ਆ, ਸਾਡੇ ਕੋਲ ਰੈਂਟਲ ਸਪੇਸ ਦੀ ਸ਼ੋਰਟੇਜ ਆ, ਸਾਡੇ ਕੋਲ ਅਫੋਰਡੇਬਲ ਹਾਊਸਿੰਗ ਦੀ ਸ਼ੋਰਟੇਜ ਆ, ਸਾਨੂੰ ਐਸਾ ਇਨਸਾਨ ਚਾਹੀਦਾ, ਪਬਲਿਕ ਟਰਾਂਜ਼ਿਟ ਦੀ ਲੋੜ ਆ, ਬੱਸਾਂ ਦੀ ਲੋੜ ਆ, ਚਾਈਲਡ ਕੇਅਰ ਸੈਂਟਰਸ, ਰੈਕਰੀਏਸ਼ਨ ਸੈਂਟਰ, ਸੀਨੀਅਰ ਸੈਂਟਰਸ, ਐਂਟਰਟੇਨਮੈਂਟ ਡਿਸਟ੍ਰਿਕਟ। ਉਹ ਕਹਿੰਦੇ ਸਾਨੂੰ ਐਸੇ ਇਨਸਾਨ ਦੀ ਲੋੜ ਆ ਜਿਹੜਾ ਉਹ ਸਾਰੇ ਕੰਮ ਵੀ ਕਰੇ, ਉਹ ਨਾ ਵੀ 4 ਸਾਲ ਲਈ ਸਿਰਫ ਪੁਲਿਸ ਦੀ ਯੂਨੀਫਾਰਮ ਤੇ ਲੜਦੇ ਰਹਿੰਦੇ ਆ। ਹੁਣ ਬ੍ਰੈਂਡਾ 221 ਮਿਲੀਅਨ ਕਹਿੰਦੀ, ਉਹ 60 ਮਿਲੀਅਨ ਕਹਿੰਦਾ, ਕਿਸੇ ਇਨਸਾਨ ਨੂੰ ਉਹਨਾਂ ਤੇ ਇਤਬਾਰ ਹੈ ਨਹੀਂ ਵੀ ਕੌਣ ਸੱਚ ਬੋਲਦਾ ਤਾਂ ਕੌਣ ਝੂਠ ਬੋਲਦਾ ਹੈ। ਅੱਛਾ ਜੀ, ਇੱਕ ਜਿਹੜੀ ਹੋਰ ਮੈਂ ਇਸ਼ੂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਵੋਟਾਂ ਦੇ ਅੰਕੜੇ, ਸਟੈਟਿਸਟਿਕਸ ਕੀ ਨੇ, ਕਿੰਨੀਆਂ ਵੋਟਾਂ ਨੇ ਸਰੀ 'ਚ, ਕਿੰਨੇ ਲੋਕ ਪਾਉਂਦੇ ਨੇ, ਸਾਡੇ ਕੋਲ ਕਿੰਨੀ ਕੁ ਡਿਸੀਜ਼ਨ ਬਣਾਉਣ ਦੀ ਸ਼ਕਤੀ ਹੈ? ਪਿਛਲੀ ਵਾਰੀ ਜਦੋਂ ਇਲੈਕਸ਼ਨ ਪਿਆ ਸੀਗਾ 310 ਆਲਮੋਸਟ 310 ਲੱਖ 310,000 ਰਜਿਸਟਰਡ ਵੋਟਰ ਸੀਗੇ। 4 ਸਾਲਾਂ ਦੇ ਵਿੱਚ ਵੱਧ ਗਏ ਹੋਣਗੇ। ਠੀਕ ਹੈ। ਸੋ ਮੈਂ ਸੋਚਦੀ ਹਾਂ ਹਰੇਕ ਐਵਰੀ 4 years 10,000 ਨਾਲ ਵੱਧਦੇ ਆ, ਆਪਾਂ 20,000 ਨਾਲ ਵਧਾ ਦਿੰਦੇ ਆ, 3,30,000 ਹੋ ਗਏ, 3,30,000 ਹੋ ਗਏ ਆ ਜੀ। ਉਹਦੇ ਵਿੱਚੋਂ ਪਿਛਲੀ ਵਾਰੀ 32% ਨੇ ਵੋਟ ਪਾਈ ਸੀ ਸਿਰਫ। ਤੇ ਸਾਡੀ ਕਮਿਊਨਿਟੀ ਵਿੱਚੋਂ, ਜਿਹੜੀ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਆ, ਸਾਡੀ ਵੋਟ ਨਿਕਲੀ ਸੀਗੀ ਅਰਾਊਂਡ ਜਸਟ ਅੰਡਰ 30%। ਅੱਛਾ ਜੀ, ਘੱਟ ਨਿਕਲੀ ਸੀਗੀ। ਅਸੀਂ ਵੋਟ ਪਾ ਦੇਈਦੀ ਆ ਜਦੋਂ ਫੈਡਰਲ ਹੁੰਦਾ, ਪ੍ਰੋਵਿੰਸ਼ੀਅਲ ਹੁੰਦਾ ਆ, ਪਰ ਜਿਹੜੀ ਸਰੀ ਆ ਇੱਥੇ ਵੋਟ ਪਾਉਣਾ ਬਹੁਤ ਜ਼ਰੂਰੀ ਆ, ਕਰਕੇ ਜਿਹੜੀਆਂ ਸਾਡੀਆਂ ਸੜਕਾਂ ਆ, ਸਾਡਾ ਗਾਰਬੇਜ ਚੁੱਕ ਹੁੰਦਾ ਆ, ਸਾਡੇ ਨਿਆਣਿਆਂ ਦੇ ਰੈਕ ਸੈਂਟਰ ਆ, ਸਾਡੇ ਸੀਨੀਅਰ ਸੈਂਟਰ ਆ, ਸਾਡੇ ਪਾਰਕਸ ਆ, ਸਾਡੇ ਹਾਊਸਿੰਗ ਅਫੋਰਡੇਬਿਲਿਟੀ ਇਸ਼ੂਜ਼ ਆ, ਇਹ ਸਾਰੇ ਸਰੀ ਦੇ ਥੱਲੇ ਆ ਜਾਂਦੇ ਆ। ਪਰ ਇੱਥੇ ਸਾਡੇ ਲੋਕ ਘੱਟ ਨਿਕਲਦੇ ਆ ਘਰੋਂ ਵੋਟ ਪਾਉਣ ਨੂੰ। ਮੈਂ ਇਸ ਵਾਰੀ ਦਾਅਵੇ ਨਾਲ ਕਹਿ ਸਕਦੀ ਹਾਂ, ਜੇ ਸਾਡੀ ਕਮਿਊਨਿਟੀ ਇਸ ਵਾਰੀ ਉਸ ਤਰੀਕੇ ਦੇ ਨਾਲ ਨਿਕਲੇ ਜਿੱਦਾਂ ਸਾਊਥ ਸਰੀ ਚੋਂ ਐਤਕੀ ਲੋਕ ਨਿਕਲ ਰਹੇ ਆ, ਫਿਰ ਅਸੀਂ ਸਰੀ ਨੂੰ ਕਾਮਯਾਬ ਬਣਾ ਸਕਦੇ ਹਾਂ। ਦੇਖੋ, ਵੋਟ ਲਈ ਸਾਡੇ ਬਜ਼ੁਰਗਾਂ ਨੇ ਲੜਾਈਆਂ ਲੜੀਆਂ ਹੈ, ਸਿਰਫ ਲੜਾਈਆਂ ਨਹੀਂ ਲੜੀਆਂ ਹੈ, ਜਾਨਾਂ ਗਵਾਈਆਂ ਹੈ। ਇਸ ਮੁਲਕ 'ਚ ਆ ਕੇ ਲੜਨਾ ਪਿਆ ਉਹਨਾਂ ਨੂੰ ਆਪਣੀ ਵੋਟ ਲਈ। ਔਰਤਾਂ ਨੂੰ ਸਾਡੇ ਹਾਊਸ ਆਫ ਕਾਮਨਸ ਦੇ ਵਿੱਚੋਂ ਬਾਲਾਂ ਤੋਂ ਫੜ ਕੇ ਘੜੀਸ ਕੇ ਬਾਹਰ ਸੱਟ ਦਿੱਤਾ ਸੀਗਾ ਵੀ ਤੁਸੀਂ ਕੌਣ ਹੁੰਦੀਆਂ ਆ ਹੱਕ ਮੰਗਣ ਦਾ, ਵੋਟ ਦਾ। ਤੇ ਇਸ ਕਰਕੇ ਆਪਣੀਆਂ ਬੇਟੀਆਂ, ਭੈਣਾਂ, ਬੀਬੀਆਂ ਸਾਰਿਆਂ ਨੂੰ ਕਹਿੰਦੀ ਆ, ਇਹ ਵੋਟ ਔਰਤਾਂ ਨੇ ਕੁਰਬਾਨੀ ਕਰਕੇ ਸਾਨੂੰ ਦਿਲਾਈ ਸੀਗੀ, ਇਸ ਕਰਕੇ ਅਸੀਂ ਉਹਨਾਂ ਦਾ ਮਾਣ ਰੱਖੀਏ। ਤੇ ਮੈਂ ਤਾਂ ਕਹੂੰਗੀ ਵੀ ਜਿਨੀ ਸਿਮਸ ਤੇ ਸਾਡੀ ਟੀਮ ਨੂੰ ਵੋਟ ਪਾਵੋ, ਸਰੀ ਫੋਰਵਰਡ ਨੂੰ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗੀ, ਵੋਟ ਜ਼ਰੂਰ ਪਾਵੋ। ਦੇਖੋ, ਆਪਣੇ ਕੋਲ ਬਹੁਤ ਵਧੀਆ ਮੌਕਾ ਹੈਗਾ ਆ ਵੀ ਅਸੀਂ ਐਸੇ ਇਨਸਾਨ ਨੂੰ ਮੇਅਰ ਬਣਾ ਸਕਦੇ ਹਾਂ ਜਿਹਦੇ ਬੇਸ਼ੱਕ ਦੀ ਮੈਂ ਆਪ ਕਹਿੰਦੀ ਹਾਂ, ਜਿਹਨੂੰ ਬੋਲਣਾ ਵੀ ਆਉਂਦਾ ਹੈ, ਜਿਹਦੇ ਵਿੱਚ ਕਾਬਲੀਅਤ ਹੈਗੀ ਆ, ਜਿਹੜਾ ਸਮਝੌਤੇ ਵੀ ਕਰ ਸਕਦੀ ਆ, ਲੜ ਵੀ ਸਕਦੀ ਆ, ਤੇ ਸਰੀ ਦੇ ਵਿੱਚ ਜਿਹੜੇ ਕੰਮ ਸੁਧਾਰਨ ਵਾਲੇ ਆ ਉਹਨਾਂ ਦੇ ਉੱਪਰ ਜ਼ੋਰ ਵੀ ਲਾ ਸਕਦੀ ਆ। ਇਸ ਕਰਕੇ ਬਹੁਤ ਹੀ ਜ਼ਰੂਰੀ ਹੈਗਾ ਆ ਵੀ ਸਾਰੇ ਜਾ ਕੇ ਵੋਟ ਪਾਵੋ। ਦੇਖੋ, ਬਹੁਤ ਕਮਿਊਨਿਟੀਜ਼ ਹੈਗੀਆਂ ਆ ਜੀ, ਮੈਂ ਦੇਖਿਆ ਵੀ ਜਿਹੜੀਆਂ ਵੋਟ ਆਪ ਹੀ ਘਰੋਂ ਨਿਕਲੇ ਆਉਂਦੇ ਆ,
ਪਹਿਲੇ ਦਿਨ ਤੋਂ ਲੱਗ ਕੇ ਅੱਜ ਤੱਕ ਸਾਊਥ ਸਰੀ ਹੋਵੇ, ਕਲੋਵਰਡੇਲ ਹੋਵੇ, ਸਾਊਥ ਸਰੀ ਵਿੱਚੋਂ ਵੋਟ ਦੌੜ ਕੇ ਬਾਹਰ ਆ ਰਹੀ ਹੈ। ਬਹੁਤ ਜ਼ਿਆਦਾ ਐਡਵਾਂਸ VOTING ਬਹੁਤ ਐਡਵਾਂਸ VOTING ਹੋ ਗਈ। 37,000 ਐਡਵਾਂਸ ਪੋਲਿੰਗ ਹੋਈ ਹੈ ਟੋਟਲ। ਜੇ ਆਪਾਂ ਸੋਚੀਏ ਵੀ ਕਿ 140,000 ਵੋਟ ਨਿਕਲਣੀ ਹੈ, ਫਿਰ ਆਲਮੋਸਟ 30% ਤਾਂ ਨਿਕਲੇ ਯਾ। ਸੋ ਇਸ ਕਰਕੇ ਬਹੁਤ ਹੀ ਜ਼ਰੂਰਤ ਆ। ਜਿਹੜੇ ਬੱਚੇ ਨਾ ਅੱਜ 18 ਸਾਲਾਂ ਦੇ ਹੋਏ ਆ ਤੇ ਜਾਂ ਕੱਲ ਨੂੰ ਹੋਣਾ ਆ, ਪਹਿਲਾਂ ਮੈਂ ਉਹਨਾਂ ਨੂੰ ਪਹਿਲਾਂ ਹੈਪੀ ਬਰਥਡੇ ਕਹਿ ਦਿੰਦੀ ਆ, ਫਿਰ ਉਹਨਾਂ ਨੂੰ ਕਹੂੰਗੀ ਆਪਣਾ ਵੋਟ ਦਾ ਹੱਕ ਵਰਤੋ, ਕਿਉਂਕਿ ਤੁਹਾਨੂੰ ਵੋਟ ਮਿਲ ਗਈ ਆ। ਮੈਂ ਹਾਈ ਸਕੂਲ ਵਿੱਚ ਸੀਗੀ, ਮੇਰਾ ਬਰਥਡੇ ਹੈਗਾ ਜੂਨ ਨੂੰ, ਸਕੂਲ ਖੁੱਲ੍ਹੇ ਸੀਗੇ ਤੇ ਮੈਨੂੰ ਵੋਟ ਮਿਲੀ। ਮੈਂ ਬਹੁਤ ਚਾਅ ਨਾਲ ਜਾ ਕੇ ਪਾਈ ਸੀਗੀ। ਸੋ ਮੈਂ ਸਾਰੇ ਬੱਚਿਆਂ ਨੂੰ ਕਹਿੰਦੀ, ਸਾਡੀ ਜਿਹੜੀ ਯੰਗ ਪੀੜ੍ਹੀ ਆ ਨਾ, ਉਹ ਬਹੁਤ ਘੱਟ ਨਿਕਲਦੀ ਆ ਵੋਟ ਪਾਉਣ ਨੂੰ, ਬਹੁਤ ਘੱਟ। ਐਤਕੀ ਸਪੈਸ਼ਲ ਬੇਨਤੀ ਉਹਨਾਂ ਬੇਟੀਆਂ ਤੇ ਬੇਟਿਆਂ ਦੇ ਮੂਹਰੇ ਕਰਦੀ ਆ, ਇਹ ਲੜਾਈ ਤੁਹਾਡੇ ਲਈ ਆ। ਇਹ ਕਰਕੇ ਤੁਹਾਡੇ ਵਰਗਿਆਂ ਨੇ ਆ ਕੇ ਮੈਨੂੰ ਕਿਹਾ ਸੀਗਾ ਵੀ ਜੇ ਸਰੀ ਨਾ ਸੁਧਰਿਆ ਅਸੀਂ ਕਿਹੜੇ ਮੁਲਕ ਨੂੰ ਜਾਵਾਂਗੇ, ਸਾਡੇ ਕੋ ਜਲੇਬੀ ਬਣ ਕੇ ਕੰਮ ਨਹੀਂ ਕਰ ਹੁੰਦਾ। ਮੈਂ ਪਹਿਲੀ ਵਾਰੀ ਇਹ ਐਕਸਪ੍ਰੈਸ਼ਨ ਸੁਣਿਆ ਸੀਗਾ, ਜਲੇਬੀ ਬਣ ਕੇ। ਤੇ ਇਸ ਕਰਕੇ ਮੈਂ ਖੜੀ ਹੋਈ ਸੀਗੀ। ਜੇ ਹੁਣ ਮੈਂ ਝੰਡਾ ਚੁੱਕਿਆ ਆ, ਮੇਰੇ ਨਾਲ ਪਰਮਜੀਤ ਸਿੰਘ ਮੱਲੀ ਖੜਾ ਆ, ਅਰਸ਼ ਮੰਡੇਰ ਖੜਾ ਆ, ਮੇਰੇ ਕੋਲ ਡਾਕਟਰ ਜੋਡੀ ਟੋਰ ਖੜੀ ਆ, ਫਿਲਿਪ ਅਗੇਰੀ ਖੜਾ ਆ, ਰਮੋਨ ਬੈਂਡੋਂਗ, ਜੂਨ ਲੂਈ, ਟਰੀਸਾ ਪਿਡਕੌਕ, ਇਹ ਸਾਰੇ ਖੜੇ, ਸਾਰੇ 45 ਸਾਲਾਂ ਤੋਂ ਥੱਲੇ ਆ। ਇੱਥੇ ਦੇ ਜੰਪਲ ਇੱਕ ਤਾਂ ਬਾਹਰ ਹੀ ਆ, ਪਰ ਨਿੱਕੇ ਹੁੰਦੇ ਇੱਥੇ ਆਏ ਆ। ਇਹ ਮੈਂ ਤੁਹਾਡੇ ਮੂਹਰੇ ਬੇਨਤੀ ਕਰਦੀ ਆ, ਤੁਹਾਡਾ ਫਰਜ਼ ਬਣਦਾ ਆ, ਤੁਹਾਡਾ ਹੱਕ ਆ, ਤੁਹਾਡੀ ਜ਼ਿੰਮੇਵਾਰੀ ਆ ਵੀ ਆਪਣੀ ਵੋਟ ਪਾਵੋ। ਤੇ ਮੈਂ ਕਹੂੰਗੀ ਇਸ ਨੌਜਵਾਨ ਪੀੜ੍ਹੀ ਨੂੰ ਪਾਵੋ, ਕਿਉਂਕਿ ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਆ, ਅਸੀਂ ਉਹਨਾਂ ਨੂੰ ਸਹੀ ਦਿਸ਼ੇ ਤੇ ਸਰੀ ਨੂੰ ਲੈ ਕੇ ਜਾਈਏ। ਅੱਛਾ, ਇੱਕ ਅਖੀਰ 'ਚ ਮੈਂ ਤੁਹਾਡੀ ਜ਼ਿੰਦਗੀ ਦੇ ਬਾਰੇ ਗੱਲਬਾਤ ਕਰਨੀ ਚਾਹੁੰਦਾ। ਪੰਜਾਬ ਤੋਂ ਸ਼ੁਰੂ ਇੰਗਲੈਂਡ ਤੋਂ ਬਾਅਦ ਅਟਲਾਂਟਿਕ ਕੈਨੇਡਾ, ਜਿਹੜੀ ਫਾਇਰਿੰਗ ਪਾਵਰ ਹੈ, ਮਤਲਬ ਵੀ ਹਰ ਵਕਤ ਗੋ ਕਰਨਾ ਹੈ ਤੇ ਹਰ ਵਕਤ ਲੜਨਾ, ਹੱਕਾਂ ਦੀ ਗੱਲ ਕਰਨੀ, ਕਦੇ ਮੂੰਹ ਡਬਲ ਫੇਸ ਨਹੀਂ ਹੋਣਾ, ਇੱਕ ਗੱਲ ਕਹਿਤੀ ਉਹਦੇ ਤੇ ਸਟੈਂਡ ਕਰਨਾ, ਇਹ ਸਾਰਾ ਜਿਹੜਾ ਹੈ ਇਹ ਕਿੱਥੋਂ ਤੁਹਾਨੂੰ ਇਹ ਮਿਲੀ ਚੀਜ਼ ਬਈ ਤੁਸੀਂ ਆਲਵੇਜ਼ ਤੁਹਾਡਾ ਇਹ ਆ ਵੀ ਮੈਂ ਫਾਈਟ ਕਰਨੀ ਹੈ? ਮੇਰੇ ਡੈਡੀ ਕੋਲੋਂ, ਬਿਕਰਮਾ ਸਿੰਘ ਹੋਠੀ, ਜਿਹੜਾ ਇਸ ਦੁਨੀਆ ਵਿੱਚ ਹੈ ਨਹੀਂ ਹੁਣ। ਮੈਂ ਨਿੱਕੀ ਹੁੰਦੀ ਸੀਗੀ ਤੇ ਉਹਨਾਂ ਦਾ ਰਾਈਟਰਸ ਗਰੁੱਪ ਹੁੰਦਾ ਸੀਗਾ ਲੰਡਨ, ਇੰਗਲੈਂਡ ਦੇ ਵਿੱਚ, ਲੈਮਿੰਗਟਨ ਸਪਾ ਦੇ ਵਿੱਚ, ਇਨ ਐਂਗਲੋ ਇੰਡੀਅਨ ਵਰਕਰਸ ਕਲੱਬ। ਅੱਛਾ, ਉਹ ਘਰੇ ਹੀ ਸਾਡੀ ਮੀਟਿੰਗ ਹੁੰਦੀਆਂ ਸੀਗੀਆਂ। ਸਾਡੀ ਬੇਸਮੈਂਟ ਵਿੱਚ ਹੀ ਇਲੀਗਲ ਪ੍ਰਿੰਟਿੰਗ ਪ੍ਰੈਸ ਸੀਗੀ, ਜਿੱਥੇ ਸਾਰਾ ਉਹ ਆਪਣੇ ਪ੍ਰਿੰਟਿੰਗ ਪੰਜਾਬੀ 'ਚ ਕਰਦੇ ਸੀ ਤੇ ਇੰਗਲਿਸ਼ ਦੇ ਵਿੱਚ। ਤੇ ਇਹ ਹੁੰਦਾ ਸੀਗਾ, ਮੈਂ ਬੇਸ਼ੱਕ ਦੀ ਛੋਟੀ ਜਿਹੀ ਸੀਗੀ, ਮੈਂ ਉਹਨਾਂ ਨੂੰ ਰੋਟੀ ਵਰਤਾਉਣੀ ਤੇ ਉੱਥੇ ਕਮਰੇ 'ਚ ਬੈਠੀ ਰਹਿਣਾ, ਸੁਣੀ ਜਾਣਾ। ਮੈਂ ਬਹੁਤ ਕੁਛ ਸਿੱਖਿਆ ਆਪਣੀ ਹਿਸਟਰੀ ਦਾ ਉਹਨਾਂ ਤੋਂ, ਆਪਣੇ ਗਦਰੀ ਬਾਬਿਆਂ ਦਾ, ਵੀ ਕਿੰਨੀਆਂ ਕੁਰਬਾਨੀਆਂ ਲੋਕਾਂ ਨੇ ਕੀਤੀਆਂ। ਪਰ ਮੈਂ ਛੋਟੀ ਜਿਹੀ ਸੀ ਜਦੋਂ ਮੇਰੇ ਡੈਡ ਨੇ ਕਹਿ ਦਿੱਤਾ, ਪੁੱਤ ਇਸ ਮੁਲਕ ਨੇ ਆਪਾਂ ਨੂੰ ਬਹੁਤ ਓਪਰਚੁਨਿਟੀਜ਼ ਦਿੱਤੀਆਂ। ਉਹ ਇੰਗਲੈਂਡ ਦੀ ਗੱਲ ਕਰਦੇ ਸੀਗੇ, ਕਹਿੰਦਾ ਸਾਡਾ ਫਰਜ਼ ਬਣਦਾ ਆ ਅਸੀਂ ਕੁਛ ਵਾਪਸ ਕਰੀਏ। ਉਹ ਧਾਰਮਿਕ ਨਹੀਂ ਸੀ, ਸੋਸ਼ਲਿਸਟ ਸੀਗਾ। ਪਰ ਉਹਨੇ ਮੈਨੂੰ ਇੱਕ ਗੱਲ ਸਿਖਾਈ, ਮੈਂ ਹਾਲੇ 11-12 ਸਾਲਾਂ ਦੀ ਵੀ ਨਹੀਂ ਸੀ ਹੋਈ, ਉਹਨੇ ਮੈਨੂੰ ਮੀਲਸ ਔਨ ਵੀਲਸ ਦੇ ਨਾਲ ਜੋੜ ਦਿੱਤਾ ਸੀਗਾ। ਜਦੋਂ ਤੁਸੀਂ ਜਾਂਦੇ ਸੀਗੇ, ਜਿਹੜੇ ਗਰਮ ਮੀਲ ਬਣਾਉਂਦੇ ਹੁੰਦੇ ਸੀਗੇ ਤੇ ਉਹ ਵੰਡਣ ਜਾਣਾ, ਵੀ ਜਿਹੜੇ ਬਜ਼ੁਰਗ ਬਾਹਰ ਨਹੀਂ ਆ ਸਕਦੇ ਵੀ ਉਹਨਾਂ ਨੂੰ ਗਰਮ ਖਾਣਾ ਮਿਲੇ। ਤੇ ਉਦੋਂ ਜਦੋਂ ਉਹਨਾਂ ਦੇ ਘਰ ਜਾਣਾ, ਫਿਰ ਉਹਨਾਂ ਨਾਲ ਬੈਠ ਕੇ ਸਟੋਰੀਆਂ ਪੜ੍ਹਨੀਆਂ, ਇੱਦਾਂ ਦੇ ਕੰਮਾਂ ਦੇ ਵਿੱਚ ਸ਼ੁਰੂ ਤੋਂ ਹੀ ਲਾ ਦਿੱਤਾ। ਫਿਰ ਮੈਂ ਯੂਥ ਨਾਲ ਇਨਵੋਲਵਡ ਹੋ ਗਈ। ਫਿਰ ਸਾਡੀ ਕਮਿਊਨਿਟੀ ਵਿੱਚ ਉਦੋਂ ਅਸੀਂ ਪਹਿਲਾਂ ਆਏ ਸੀਗੇ, ਮੈਨੂੰ ਹੀ ਸੀਗੀ ਜਿਹੜੀ ਫਿਰ ਪਹਿਲਾਂ ਇੰਗਲਿਸ਼ ਬੋਲਣ ਲੱਗ ਪਈ। ਜਦੋਂ ਨਵੇਂ ਇਮੀਗ੍ਰੈਂਟਸ ਆ ਗਏ, ਮੈਂ ਉਹਨਾਂ ਦੀਆਂ ਚਿੱਠੀਆਂ ਲਿਖਣੀਆਂ, ਚਿੱਠੀਆਂ ਪੜ੍ਹਨੀਆਂ। ਫਿਰ ਜਦੋਂ ਉਹਨਾਂ ਨੇ ਡਾਕਟਰ ਦੇ ਜਾਣਾ, ਜਦੋਂ ਬੇਬੀਆਂ ਹੋਣੀਆਂ, ਬਹੁਤ ਸਾਰੇ ਬੱਚੇ ਆ ਜਿਹੜੇ ਪਹਿਲਾਂ ਮੇਰੇ ਆਪਣੀ ਗੋਦ 'ਚ ਚੁੱਕੇ ਆ ਜਦੋਂ ਉਹਨਾਂ ਦਾ ਜਨਮ ਹੋ ਗਿਆ, ਕਰਕੇ ਆਪਣੇ ਬੰਦੇ ਤੇ ਨਾਲ ਜਾਂਦੇ ਨਹੀਂ ਸੀ ਹੁੰਦੇ, ਮੈਨੂੰ ਤੋੜ ਦਿੰਦੇ ਹੁੰਦੇ ਸੀਗੇ, ਜਾਂ ਕਹਿ ਦੇਣਾ ਚੱਲ ਹੁਣ ਬੇਬੀ ਆ ਜਾਣੀ ਆ। ਤੈਨੂੰ ਪਤਾ ਆ, ਇੱਕ ਬੁੜੇ ਦੀ ਦੁਕਾਨ ਕਹੀਦਾ ਸੀਗਾ, ਬ੍ਰਿਜ ਦੇ ਥੱਲੇ ਸੀਗੀ, ਉੱਥੇ ਸਾਰਿਆਂ ਨੇ ਆਪਣੇ ਖਾਤੇ ਖੋਲੇ ਹੁੰਦੇ ਸੀਗੇ। ਕਹਿਣਾ ਉੱਥੋਂ ਜਾ ਕੇ, ਜਿੰਦਰੋ ਤੂੰ ਉੱਥੋਂ ਜਾ ਕੇ ਬੇਬੀ ਦੇ ਕੱਪੜੇ ਲੈ ਆਈ, ਵੀ ਜਿਹੜੀ ਵੀ ਚੀਜ਼ ਦੀ ਲੋੜ ਹੋਣਾ ਉੱਥੇ ਜਾ ਕੇ ਲੈ ਆਉਣੇ। ਸੋ ਇਦੋਂ ਗਾਂਹ ਜਾ ਕੇ ਫਿਰ ਮੈਂ ਯੂਥ ਵਿੱਚ ਇਨਵੋਲਵਡ ਹੋ ਗਈ ਤੇ ਮੈਂ ਯੂਥ ਕਲੱਬ ਵੀ ਰਨ ਕੀਤਾ। ਫਿਰ ਲੋਕਲ ਇੱਕ ਪ੍ਰਿਜ਼ਨ ਵੀ ਸੀਗੀ, ਮੈਂ ਉੱਥੇ ਵੀ ਜਾ ਕੇ ਪੜ੍ਹਾਉਂਦੀ ਹੁੰਦੀ ਸੀਗੀ ਜਦੋਂ ਮੈਂ ਆਪਣੀ ਟੀਚਰ ਟ੍ਰੇਨਿੰਗ ਕਰਦੀ ਸੀਗੀ। ਮੈਂ ਜੂਡੋ ਕਲੱਬ ਵੀ ਰਨ ਕੀਤਾ, ਮੈਂ ਫੈਂਸਿੰਗ ਵੀ ਟੀਚ ਕੀਤੀ ਆ।
ਅਤੇ ਬਹੁਤ ਕੁਛ ਹੋਰ ਜਿਹੜੇ ਮੇਰੇ ਐਕਸਪੀਰੀਅੰਸ ਸੀਗੇ ਉਹਦੇ ਵਿੱਚੋਂ ਇੱਕੋ ਹੀ ਦੇਖਿਆ ਆ, ਜੇ ਤੁਹਾਡੇ ਤੁਸੀਂ ਅਸੂਲਾਂ 'ਤੇ ਖੜ੍ਹੇ ਆ, ਤੁਹਾਨੂੰ ਡਰਨ ਦੀ ਲੋੜ ਨਹੀਂ। ਤੁਹਾਡੇ ਵਿੱਚ ਜਿਹੜਾ ਸੱਚ ਆ ਆਪੇ ਹੀ ਬਾਹਰ ਆ ਜਾਂਦਾ ਆ। ਲੋਕਾਂ ਨੇ ਇੱਕ ਵਾਰੀ ਮੈਂ ਕਿਹਾ ਡੈਡ ਵੀ ਲੋਕ ਆ ਕਹਿੰਦੇ ਆ, ਕਹਿੰਦਾ ਪੁੱਤ ਤੁਸੀਂ ਸਹੀ ਕੰਮ ਕਰਦੇ ਆ ਤਦ ਲੋਕ ਮੂੰਹ ਖੋਲ ਰਹੇ ਆ, ਜੇ ਕਹਿੰਦਾ ਤੁਸੀਂ ਨਾ ਕੁਛ ਕਰੋਗੇ ਫਿਰ ਲੋਕਾਂ ਨੇ ਵੀ ਨਹੀਂ ਕੁਛ ਕਹਿਣਾ। ਕਹਿੰਦਾ 2 ਚੋਇਸਿਸ ਆ, ਜਾਂ ਸਹੀ ਕਰੀ ਜਾਵੋ ਤੇ ਜਾਂ ਚੁੱਪ ਕਰਕੇ ਬੈਠ ਜਾਵੋ। ਜਦੋਂ ਮੈਂ ਟੀਚਰ ਦੀ ਪ੍ਰਧਾਨ ਸੀਗੀ ਨਾ, ਗੋਰਟਨ ਕੈਂਪਬੈਲ ਕਹੀ ਜਾਂਦਾ ਸੀ ਤੈਨੂੰ ਜੇਲ੍ਹ 'ਚ ਪਾ ਦੇਣਾ, ਜੇਲ੍ਹ 'ਚ ਪਾ ਦੇਣਾ। ਮੇਰੀ ਮਾਂ ਤਾਂ ਰੋਂਦੀ ਹੁੰਦੀ ਸੀਗੀ, ਤੂੰ ਚੁੱਪ ਕਰ ਜਾ, ਹੋਰ ਕਿਸੇ ਨੂੰ ਬੋਲ ਲੈਣ ਦੇ, ਜੇ ਜੇਲ੍ਹ 'ਚ ਚੱਲ ਗਈ ਕਿੱਦਾਂ ਬਦਨਾਮੀ ਹੋਊਗੀ। ਮੇਰੇ ਡੈਡ ਨੇ ਕਹਿਣਾ ਚੱਕ ਦੇ ਝੰਡਾ ਪੁੱਤ, ਹੁਣ ਖੜੀ ਹੋਈਆਂ, ਹੁਣ ਵਾਪਸ ਨਹੀਂ ਤੇ ਆਉਣਾ, ਜਿੱਤ ਕੇ ਘਰ ਆਈ। ਤੇ ਉਹ ਹੀ ਜਿਹੜਾ ਹੈ ਨਾ, ਹੁਣ ਵੀ ਰਾਤੀ ਵੀ ਮੈਂ ਬੈਠੀ ਆਪਣੇ ਡੈਡ ਦੇ ਬਾਰੇ ਹੀ ਸੋਚ ਰਹੀ ਸੀਗੀ। ਹੁਣ ਇਲੈਕਸ਼ਨ ਤੋਂ 2 ਦਿਨ ਰਹਿ ਗਏ ਆ, ਮੈਂ ਸੋਚਦੀ ਸੀ ਕਿ ਮੇਰਾ ਡੈਡ ਮੈਨੂੰ ਕੀ ਕਹੂਗਾ। ਉਹਨੇ ਇੱਕੋ ਹੀ ਗੱਲ ਕਹਿਣੀ ਸੀ, ਅਸੂਲਾਂ 'ਤੇ ਖੜੀ ਰਹਿ, ਜ਼ੋਰ ਨਾਲ ਲੜ, ਤੇ ਤੇਰੇ ਮੂਹਰੇ ਕਾਮਯਾਬੀ ਹੋਣੀ ਹੈ। ਕਮਾਲ ਕਰਦੇ, ਕਿਆ ਡੈਸਟਨੀ, ਕਿਆ। ਪਿਛਲਾ ਪਿੰਡ ਵੀ ਦੱਸ ਦਿਓ ਫਿਰ। ਪਬਮਾ, ਹੁਣ ਤਾਂ ਬੈਨਾਪੁਰ ਪਬਮਾ ਕਹਿੰਦੇ। ਜਦੋਂ ਅਸੀਂ ਸੀਗੇ ਪਬਮਾ ਸੀਗੀ, ਉੱਥੇ ਸਾਡੇ ਪਿੰਡ ਵਿੱਚ ਸਕੂਲ ਵੀ ਸੀਗਾ, ਉੱਥੇ ਹੀ ਮੈਂ 5 ਪਾਸ ਕੀਤੀਆਂ ਸੀਗੀਆਂ। ਵਾਹ। ਤੇ ਤੱਪੜਾਂ ਤੇ ਬੈਠ ਕੇ ਪੜ੍ਹਿਆ। ਵਾਹ। ਤੇ ਪੈਰ ਵੀ ਲੂ ਹੁੰਦੇ ਸੀ। ਸ਼ੋਵੇ ਸ਼ਾਮਾਂ ਤੇ ਅਖੀਰ 'ਚ ਆਪਣਾ ਫੋਨ ਨੰਬਰ ਕੋਈ ਕੰਟੈਕਟ ਦੇਣਾ ਚਾਹੋ। ਮੇਰਾ ਫੋਨ ਨੰਬਰ ਹੈਗਾ ਆ 6046539736। ਇਹ ਮੇਰਾ ਪਰਸਨਲ ਸੈੱਲ ਫੋਨ ਆ, ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਆ। ਤੇ ਜੇ ਤੁਸੀਂ ਈਮੇਲ ਕਰਨਾ ਆ jinnysims@forward.ci। ਬੈਸਟ ਵਿਸ਼ੇਸ। ਥੈਂਕ ਯੂ ਜੀ। ਥੈਂਕ ਯੂ। ਇਹ ਸਨ ਜਿਨੀ ਸਿਮਸ। ਮੈਂ ਬਹੁਤ ਵਾਰ ਇਹਨਾਂ ਦੀ ਇਹ ਲਾਈਫ ਸੁਣੀ ਆ, ਪਰ ਮੈਂ ਤੁਹਾਨੂੰ ਵੀ ਸੁਣਾਉਣਾ ਚਾਹੁੰਦਾ ਸੀ ਬਈ ਕਿਸ ਤਰ੍ਹਾਂ ਜ਼ਿੰਦਗੀ ਸ਼ੁਰੂ ਹੋਈ, ਕਿਵੇਂ ਹੋਠੀਆਂ ਦੀ ਕੁੜੀ ਇਹ ਕਿੱਥੋਂ ਕਿੱਥੇ ਤੱਕ ਪਹੁੰਚੀ। ਸੋ ਸ਼ੁਭ ਵਿਸ਼ਾਵਾਂ ਨੇ ਭੈਣ ਜੀ ਨੂੰ। ਤੇ ਹੁਣੇ ਆ ਕੇ ਅਗਲਾ ਗਰੁੱਪ ਨਿਮੀ ਡੌਲਾ ਨਾਲ ਗੱਲਬਾਤ ਕਰਦੇ ਹਾਂ, ਜੈਸੀ ਦੁਸਾਂਝ ਤੇ ਮੇਅਰ ਜਾਰਜ ਹਾਰਵੀ। ਲਓ ਜੀ, ਹੁਣ ਅਗਲੇ ਹਿੱਸੇ ਦੇ ਵਿੱਚ ਬਾਰੀ ਅਚੀਵਿੰਗ ਫਾਰ ਡੈਲਟਾ ਟੀਮ, ਜਿਹਦੇ ਵਿੱਚ ਮੇਅਰ ਜਾਰਜ ਹਾਰਵੀ, ਹਿਜ਼ ਵਰਸ਼ਿਪ ਮੇਅਰ ਜਾਰਜ ਹਾਰਵੀ, ਤੇ ਕੌਂਸਲਰ ਦੇ ਉਮੀਦਵਾਰ ਸਾਡੇ ਵਨ ਐਂਡ ਓਨਲੀ ਵਨ ਜੈਸੀ ਦੁਸਾਂਝ, ਜਿਨ੍ਹਾਂ ਨੇ ਮਿਹਨਤ ਕੀਤੀ, ਕਮਿਊਨਿਟੀ ਅੱਗੇ ਬੱਚਿਆਂ ਨੂੰ ਲੈ ਕੇ ਗਏ, ਯੂਨੀਵਰਸਲ ਐਥਲੈਟਿਕਸ ਕਲੱਬ ਦੇ ਫਾਊਂਡਰ, ਤੇ ਬੜੇ ਨਾਮ ਨੇ ਜਿੱਤੇ, ਹਾਲ ਆਫ ਫੇਮ ਲੇਟਲੀ ਉਹਨਾਂ ਨੂੰ ਬੜਾ ਇਨਾਮ ਵੱਡਾ ਮਿਲਿਆ ਸਪੋਰਟਸ ਦੇ ਵਿੱਚ। ਤੇ ਵਨ ਐਂਡ ਓਨਲੀ ਵਨ ਨਿਮੀ ਡੌਲਾ ਸਾਡੇ ਸਕੂਲ ਟਰਸਟੀ। ਇਹਨਾਂ ਨਾਲ ਗੱਲਬਾਤ ਕਰਾਂਗੇ ਕੀ ਪਲੇਟਫਾਰਮ ਹੈ, ਕੀ ਆਖਰੀ ਅਪੀਲ ਹੈ ਇਸ ਕੈਂਪੇਨ ਦੀ, ਗੱਲਬਾਤ ਕਰਨਗੇ। ਸਭ ਤੋਂ ਪਹਿਲਾਂ ਮੇਅਰ ਹਾਰਵੀ ਨਾਲ ਗੱਲਬਾਤ ਕਰਾਂਗੇ। ਮੇਅਰ, ਗੁੱਡ ਮਾਰਨਿੰਗ ਐਂਡ ਵੈਲਕਮ ਟੂ ਸ਼ੋ। Good morning and thank you for having us here today. I have to do it again. Please, good morning and welcome. Oh, thank you, and thank you for having us here today, gang. Thank you. So, community would like to know a little bit about your experience in municipal affairs since you were in job as a city manager. Tell us a little about. Well, many years ago, I started with the city of Burnaby and took over the Environmental Health Department and then HR director. And my last 10 years there, over the 30, was as the deputy city manager. And then I came to Delta. The mayor at the time, Lois Jackson, knew me from Metro and asked me to come. And so I went to Delta, where I've lived since 1976 in the South Delta area. And now I ran for mayor, and I'm running for mayor again. That's wonderful. What will be the priorities in next 4 years if you become mayor again? Priorities would be the same as what we've been doing now, and that is keeping our city safe, ensuring that we have the Delta Families First program. We're the only city in Canada that allows our children that are between grades 5 and grades 12 to have free access to our rec centres. We have free access to our rec centres. We changed the date from the age from 85 to 75 for the seniors to have free passes. And I want to, with the support of my council members, lower that to 70. I tried to lower it to 70 this time, but I was outvoted on council. One thing allure everyone lot, how Delta is so secure and safe. What are you doing specifically to keep your community safe? Working very hard with the police board of Delta, which are a very hard-working group. I ensure that we have regular communications, and I have close communications with the police chief to know where there's more assistance. When we had that unfortunate
targeted killing in North Delta a few months ago. Yes. We could turn on a dime, and we put together a team, and we also initiated body cameras for our officers. So we're doing everything possible to keep our community safe and be ahead of the gangs. I have no times for gangs, no time at all. I have no time for racism or hate. And working with our police department is what we can do to keep our community safe and inclusive for everybody. We want everybody to feel welcome in Delta. Delta is very diverse. Specifically, we got three areas: North Delta, Ladner, and Tawasin. I'm very well aware about Tawasin for the very good institute there, South Point. My kids went there, and I noticed there when I went there to drop them and bring them back, everyone is very welcoming. So what do you have in your mind to make Delta more diverse? Because you have all the ethnic communities, and you have farmland there, you have a big mall there, and you have an airport there, you have everything. And more, you are blessed with landlocked. If you see the Delta and Ladner and Tawasin, what do you have in your mind to make it more diverse? Well, what we need is more housing. And we have a lot of people that want to move to Delta, and I don't call it North or South Delta. I call it Delta. We're one city. And being one city with the tax base we have, which makes us strong, it also helps us keep the lowest taxes in Metro Vancouver. So our initiative insofar as getting going on housing will be with a full slate of council that supports my vision. We'll be concentrating on the major transportation routes for more housing. Scott Road, Ladner Trunk Road, and 56th Street. That's where we can make a difference by providing more alternative housing and to ensure that people have a place to go. We also need more daycares. We can do that along with development. So that's my vision, and I'm hoping that the community will support everybody on the Achieving for Delta slate. And last election statistics about the votes, how many votes got out, and total votes in Delta. Can you give us little information on that? The total votes last time, I think it was about 70,000. I haven't looked for quite a while. I'm more concentrating on the votes we're going to get this time. But I'm hoping that we have a good turnout. Last time we did have a 42% approximately turnout, which is one of the highest in the province. I know that the advance vote last time, 2018, was 5,000 approximately, and this time it was 4,000. That concerns me. I have so many people coming up and say, oh, it's no problem, you'll be getting in, your team will get in. That doesn't count for anything. We've got to get people out to vote. You know, Delta is going to be 150 years old in a few years. Yes. We've never had representation from the South Asian community, which is such an important part of our community. The history is in Delta, very much of it is the South Asian community. Yes. Why is that? Why did that happen? Because nobody who was in the power brokers or the power of council and forming teams ever wanted a South Asian member on their team. Wow. This time, we have a phenomenal team. Yes. And it took us 2 years to put our team together. Yeah. And I'm asking, I've done my job now. I've put a good team together that represents our community. Now it's the South Asian community's job to make sure that entire slate is elected. So I'm asking the community to support us in order that we can have the most qualified, the best ever put together candidates for school trustees and council. And I'm asking the South Asian community to support us. ਮੇਅਰ ਨੇ ਇੱਕ ਗੱਲ ਕਹਿ ਕੇ ਮੈਨੂੰ ਵੀ ਭਾਵਕ ਕੀਤਾ। 150 ਸਾਲ ਹੋ ਜਾਣੇ ਨੇ ਡੈਲਟਾ ਨੂੰ, ਕੁਛ ਸਾਲਾਂ 'ਚ ਹਲੇ ਤੱਕ ਕੋਈ ਵੀ ਕੌਂਸਲਰ ਕਮਿਊਨਿਟੀ ਦੇ ਵਿੱਚੋਂ ਬਣ ਨਹੀਂ ਸਕਿਆ, ਕਿਉਂਕਿ ਸਿਸਟਮ ਕਈ ਵਾਰ ਅਲਾਉ ਨਹੀਂ ਸੀ ਕਰਦਾ। ਇਸ ਵਾਰ 2 ਕੌਂਸਲਰ ਖੜੇ ਨੇ, ਜੈਸੀ ਦੁਸਾਂਝ, ਜੈਨੀਫਰ ਜੋਹਲ, ਤੇ 2 ਸਕੂਲ ਟਰਸਟੀ ਨੇ, ਡਾਕਟਰ ਢਿੱਲੋਂ ਤੇ ਜਿਨੀ ਨਿੰਮੀ ਡੌਲਾ ਜੀ। ਸੋ ਨਾਂ ਇੱਕੋ ਜਿਹਾ। ਪਰ ਮੈਂ ਇਹਦੇ ਵਿੱਚ ਇੱਕ ਗੱਲ ਕਰਨੀ ਚਾਹੁੰਦਾ, ਬਹੁਤ ਵੱਡੀ ਗੱਲ ਹੈ ਇਹ ਜਿਹੜੀ ਗੱਲ ਮੇਅਰ ਨੇ ਕਹੀ ਹੈ, ਜੇ ਸਿਸਟਮ ਅਲਾਉ ਨਹੀਂ ਕਰਦਾ ਤਾਂ ਬਣੋਗੇ ਕਿਵੇਂ? ਸੋ ਇਹਦੇ ਲਈ ਮੈਂ ਗੱਲਬਾਤ ਕਰਨੀ ਚਾਹੁੰਦਾ ਹੁਣ ਜੈਸੀ ਉਹਨਾਂ ਨਾਲ ਤੇ ਨਿੰਮੀ ਉਹਨਾਂ ਨਾਲ। ਜੈਸੀ ਜੀ, ਸਵਾਗਤ, ਸਤਿ ਸ਼੍ਰੀ ਅਕਾਲ। ਗਿੱਲ ਸਾਹਿਬ, ਤੁਹਾਡਾ ਧੰਨਵਾਦ ਤੇ ਤੁਹਾਡੇ ਅਦਾਰੇ ਦਾ ਬੜਾ ਸਤਿਕਾਰ ਤੇ ਤੁਹਾਡੇ ਸਾਰੇ ਲਿਸਨਰਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੇ ਲੀਡਰ ਦੀ ਜਿਹੜੀ ਅਪੀਲ ਸੀ ਬੜੀ ਭਾਵਨਾਤਮਕ ਸੀ, ਦਿਲੋਂ ਸੀ, ਬਿਲਕੁਲ ਹਾਰਟ ਤੋਂ ਸੀ, ਪਤਾ ਲੱਗਦਾ ਸੀ ਕੋਈ ਬੰਦਾ ਬੋਲ ਰਿਹਾ। ਕੀ ਕਹਿਣਾ ਚਾਹੁੰਦੇ ਹੋ? ਇਹਨਾਂ ਦੇ ਲਈ ਇੱਕ ਸ਼ੇਰ ਆ, कुछ लोग आते हैं जो वक्त के सांचे में डाल जाते हैं, कुछ लोग होते हैं जो वक्त के सांचे को बदल देते हैं। सो ਇਹਨਾਂ ਦੇ ਕੋਲ ਬੜਾ ਵਧੀਆ ਐਕਸਪੀਰੀਅੰਸ ਆ, ਗੁੱਡ ਲੀਡਰਸ਼ਿਪ ਆ,
ਇਹਨਾਂ ਨੇ ਨਾਲ ਜਿੰਨਾ ਵੀ ਕੰਮ ਕੀਤਾ ਪਿਛਲੇ 4 ਸਾਲ 'ਚ ਐਜ਼ ਏ ਸਕੂਲ ਟਰਸਟੀ, ਉਹ ਜੋ ਕੁਛ ਅਸੀਂ ਅਚੀਵ ਕੀਤਾ ਉਹ ਇਸੇ ਕਰਕੇ ਕਰ ਸਕੇ ਹਾਂ ਕਿਉਂਕਿ ਇਹਨਾਂ ਨੂੰ ਪਤਾ ਆ ਵੀ ਕੰਮ ਜਿਹੜਾ ਆ ਨੇਪਰੇ ਕਿੱਦਾਂ ਚਾੜਨਾ, ਉਹਨੂੰ ਠੀਕ ਕਿੱਦਾਂ ਕਰਨਾ, ਰਾਈਟ। ਇਹ ਨਹੀਂ ਹੈ ਵੀ ਉਹ ਵਰਬਲੀ ਆ, ਇਹ ਕੰਮ 'ਚ ਵਿਸ਼ਵਾਸ ਕਰਦੇ ਆ। ਸੋ ਇਹ ਜਿਹੜੀ ਆ ਸਭ ਤੋਂ ਵੱਡੀ ਸਾਡੀ ਟੀਮ ਦੀ ਬਹੁਤ ਵੱਡੀ ਜਿਹੜੀ ਯੋਗ ਚੀਜ਼ ਆ, ਮੈਂ ਉਹਨੂੰ ਇਹ ਕਹੂੰਗਾ ਲੀਡਰਸ਼ਿਪ ਆ। ਉਹ ਤੋਂ ਬਾਅਦ ਆ ਜਿਹੜੇ ਸਾਡੇ ਜਿੰਨੇ ਵੀ ਮੈਂਬਰ ਆ, ਉਹ ਸਕੂਲ ਟਰਸਟੀ ਆ ਜਾਂ ਸਾਡੇ ਕੌਂਸਲ ਦੇ ਮੈਂਬਰ ਆ, ਦੇ ਹੈਵ ਦੇ ਓਨ ਐਕਸਪਰਟੀਜ਼। ਕੱਲੇ ਕੋਈ ਐਕਸਪਰਟੀ ਜਿਹੜੀ ਵੱਖਰੀ ਆ, ਉਹ ਜਿਹੜੀ ਆ ਉਹ ਇੱਕ ਟੀਮ ਬੈਟਰ ਟੀਮ ਬਣਦੀ ਆ। ਸੋ ਸਾਡੇ ਕੋਲ ਇਸ ਵੇਲੇ ਬਹੁਤ ਹੀ ਬਿਹਤਰ ਟੀਮ ਆ ਜਿਹੜੀ ਕਮਿਊਨਿਟੀ ਦੇ ਪਿਛਲੇ 4 ਸਾਲਾਂ 'ਚ ਜੇ ਅਸੀਂ ਕੋਵਿਡ ਦੇ ਥਰੂ ਇੰਨੇ ਅਚੀਵ ਕਰ ਸਕਦੇ ਹਾਂ, ਹੁਣ ਤਾਂ ਸਾਡੇ ਕੋਲ ਟਾਈਮ ਬੜਾ ਵਧੀਆ ਆ। ਅਤੇ ਉਹ ਹੁਣ ਇਹ ਆ ਵੀ ਜਿਹੜਾ ਵੀ ਸਾਡਾ ਪਲੈਟਫਾਰਮ ਆ, ਜਿੱਦਾਂ ਹੁਣ ਬਹੁਤ ਸਾਰੇ ਰਿਕ੍ਰੀਏਸ਼ਨ ਫੈਸਿਲਿਟੀ ਦੇ ਵਿੱਚ ਜਿੱਦਾਂ ਜੋਜ ਨੇ ਦੱਸਿਆ ਹੀ ਆ ਬਈ ਅਸੀਂ 75 ਤੇ ਉਹ ਤੋਂ ਉੱਤੇ ਜਿਹੜੇ ਆ ਈਅਰ ਓਲਡ ਆ ਉਹਨਾਂ ਨੂੰ ਅਸੀਂ ਫ੍ਰੀ ਪਾਸ ਦਿੰਦੇ ਆ। ਜਿਹੜੇ ਸਾਡੇ ਸਟੂਡੈਂਟ ਆ ਹਾਈ ਸਕੂਲ ਦੇ ਆ ਉਹ ਫ੍ਰੀ ਪਾਸ ਆ ਉਹਨਾਂ ਦੇ ਕੋਲ। ਜਿਹੜੀਆਂ ਸਾਡੀਆਂ ਫੈਸਿਲਿਟੀਆਂ ਦੇਖੋ, ਟਰੈਕ 2 ਬਣੇ ਆ ਜਿਹੜੇ ਨਵੇਂ ਬਣ ਗਏ ਆ, ਬੀਚ ਵਾਲੀਬਾਲ ਜਿਹੜਾ ਡੈਲਟਾ ਸੈਕੰਡਰੀ ਸਕੂਲ ਦੇ ਵਿੱਚ ਹੋਇਆ, ਲੈਕਰੋਸ ਫੀਲਡ ਦੇ ਉੱਤੇ ਛੱਤ ਪਈ ਆ, ਇਸੇ ਤਰ੍ਹਾਂ ਹੋਰ ਕ੍ਰਿਕਟ ਪਿੱਚ ਜਿਹੜਾ ਬਣਿਆ। ਹੁਣ ਜਿਹੜਾ ਹੁਣ ਅਸੀਂ ਵੈਂਸਕਲ ਜਿਹੜੀ ਆ ਉਹਦੇ ਅਕਵਾਟਿਕ ਸੈਂਟਰ ਆ ਜਿਹੜਾ ਉਹਨੂੰ ਅਸੀਂ ਦੁਬਾਰਾ ਨਵਾਂ ਬਣਾਉਣ ਦੀ ਕੋਸ਼ਿਸ਼ ਕਰਨੀ ਆ, ਰਾਈਟ। ਇਸੇ ਤਰ੍ਹਾਂ ਜਿਹੜੇ 2 ਸਿਆਕਮ ਸਕੂਲ ਦਾ ਤਾਂ ਡੈਲਟਾ ਸੈਕੰਡਰੀ ਸਕੂਲ ਦਾ ਟਰੈਕ ਆ ਉਹ ਰਹਿੰਦਾ, ਉਹ ਬਣਾਉਣ ਦੀ ਕੋਸ਼ਿਸ਼ ਕਰਨੀ ਆ। ਇਹ ਚੀਜ਼ਾਂ ਜਿਹੜੀਆਂ ਸਾਡੇ ਪਲੈਟਫਾਰਮ ਦੇ ਵਿੱਚ ਆ, ਔਰ ਇਹ ਪਲੈਟਫਾਰਮ ਜਿਹੜਾ ਆ ਇਹ ਸਿਰਫ ਸਾਡੇ ਸਾਊਥ ਏਸ਼ੀਅਨ ਲਈ ਨਹੀਂ ਹੈ, ਇਹ ਸਾਰਿਆਂ ਬੱਚਿਆਂ ਲਈ ਆ। ਜਿਹੜੀ ਬੈਸਟ ਇਨਵੈਸਟਮੈਂਟ ਇਸ ਵੇਲੇ ਟੀਮ ਦੀ ਆ ਉਹ ਇਹ ਆ ਵੀ ਅਸੀਂ ਫਿਊਚਰ ਜਨਰੇਸ਼ਨ ਦੇ ਵਿੱਚ ਅਸੀਂ ਕਿੱਦਾਂ ਇਨਵੈਸਟ ਕਰਨਾ। ਸੋ ਇਹ ਬਹੁਤ ਵੱਡੀ ਜਿਹੜੀ ਸਾਡੀ ਪਲਾਨ ਆ, ਇਹ ਪਲਾਨ ਤਦ ਹੀ ਹੋ ਸਕਦੀ ਹੈ ਜੇ ਅਸੀਂ ਸਾਰੇ ਦੇ ਸਾਰੇ ਜੋਸ਼ ਦੇ ਨਾਲ ਮੈਜੋਰਟੀ ਦੇ ਵਿੱਚ ਉੱਥੇ ਬੈਠਾਂਗੇ। ਬਹੁਤ ਵੱਡੀ ਅਕੰਪਲਿਸ਼ਮੈਂਟ ਹੈ ਜੀ। ਜੇ ਕਮਿਊਨਿਟੀ 'ਚ ਰਹਿਣ ਵਾਲੇ ਲੋਕ ਇਸ ਮਾਣ 'ਚ ਰਹਿਣ ਵੀ ਅਸੀਂ ਸੁਰੱਖਿਅਤ ਹਾਂ, ਸਭ ਤੋਂ ਵੱਡੀ ਗੱਲ ਜਾਨ ਮਾਲ ਦੀ ਸੁਰੱਖਿਅਤ ਹੈ। ਅਤੇ ਡੈਲਟਾ 'ਚ ਰਹਿਣ ਵਾਲੇ ਲੋਕਾਂ ਨੂੰ ਪਤਾ ਹੈ ਵੀ ਸਾਡੇ ਵੱਲ ਕੋਈ ਉਂਗਲ ਨਹੀਂ ਕਰ ਸਕਦਾ, ਅਸੀਂ ਸੇਫ ਹਾਂ। ਪ੍ਰਾਇਓਰਟੀਜ਼ ਕਿਹੜੀਆਂ ਰਹਿਣਗੀਆਂ ਕੌਂਸਲਰ ਬਣਨ ਤੋਂ ਬਾਅਦ? ਦੇਖੋ ਮੇਰੀ ਜਿਹੜੀ ਸਪੈਸ਼ਲਟੀ ਆ ਉਹ ਤੁਹਾਨੂੰ ਪਤਾ ਹੀ ਆ ਵੀ ਮੈਂ ਸਪੋਰਟਸ ਨੂੰ ਪ੍ਰਮੋਟ ਕਰੂੰਗਾ। ਜਿਹੜਾ ਕਲਚਰ ਹੈ ਸਾਡਾ ਸਪੋਰਟਸ ਕਲਚਰ ਜਿਹੜਾ ਉਹ ਹੋਣਾ ਚਾਹੀਦਾ। ਪਲੱਸ ਇਹਦੇ ਨਾਲ ਜਿਹੜੇ ਸਾਡੇ ਬਜ਼ੁਰਗ ਲੋਕ ਆ ਜਿਨ੍ਹਾਂ ਨੇ ਸਾਨੂੰ ਇੱਕ ਬਿਹਤਰ ਜ਼ਿੰਦਗੀ ਦਿੱਤੀ ਆ, ਉਹਨਾਂ ਦਾ ਸਤਿਕਾਰ ਵਜੋਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਚੰਗੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਇਸੇ ਤਰ੍ਹਾਂ ਬੱਚਿਆਂ ਦੇ ਵਿੱਚ ਹੋਰ ਇਨਵੈਸਟਮੈਂਟ ਕਰਾਂਗੇ। ਜਿਹੜਾ ਲੀਏਜ਼ਨ ਪ੍ਰੋਗਰਾਮ ਆ ਪੁਲਿਸ ਦਾ ਅਤੇ ਸਕੂਲ ਦਾ ਉਹ ਕੰਟੀਨਿਊ ਰੱਖਾਂਗੇ। ਸੇਫ ਸਿਟੀ ਦੇ ਲਈ ਪੁਲਿਸ ਦੇ ਵਿੱਚ ਰਿਸੋਰਸਿਸ ਕਿਹੋ ਜਿਹੇ ਹੋਰ ਚਾਹੀਦੇ ਆ ਉਹਨਾਂ ਦੀ ਪੂਰੀ ਮਦਦ ਕੀਤੀ ਜਾਊਗੀ। ਇਸੇ ਤਰ੍ਹਾਂ ਫਾਇਰ ਡਿਪਾਰਟਮੈਂਟ ਦੀ ਪੂਰੀ ਤਰ੍ਹਾਂ ਮਦਦ ਕੀਤੀ ਜਾਊਗੀ ਤਾਂ ਕਿ ਅਸੀਂ ਇਸ ਸ਼ਹਿਰ ਨੂੰ ਜਿਹੜਾ ਆਲਰੇਡੀ ਵਨ ਆਫ ਦਾ ਬੈਸਟ ਸਿਟੀ ਆ, ਇਹਨੂੰ ਇਸ ਤੋਂ ਵੀ ਬੈਟਰ ਕਰ ਸਕੀਏ, ਰਾਈਟ। ਕਿਉਂਕਿ ਤੁਹਾਡੇ ਕੋਲ ਇੱਕ ਮੌਕਾ ਆ। ਵੀ ਆਰ ਨਾਟ ਪੋਲੀਟੀਸ਼ੀਅਨ ਇਨ ਰਿਐਲਿਟੀ। ਸਾਰੀ ਟੀਮ ਜਿਹੜੀ ਆ ਨਾ ਉਹ ਪੋਲੀਟੀਸ਼ੀਅਨ ਨਹੀਂ ਹੈ, ਸਾਰੇ ਕੰਮ ਦੇ ਵਿੱਚ ਵਿਸ਼ਵਾਸ ਕਰਦੇ ਆ। ਸੋ ਜਦੋਂ ਇਹੋ ਜਿਹੀ ਟੀਮ ਆ ਤਾਂ ਮੈਨੂੰ ਬਹੁਤ ਮੈਂ ਇਸ ਤਰ੍ਹਾਂ ਕਹਿ ਸਕਦਾ ਵੀ ਕੌਨਫੀਡੈਂਟ ਨਾਲ ਕਹਿ ਸਕਦਾ ਵੀ ਸਾਡੇ ਕੋਲ ਕੋਈ ਵੀ ਚੈਲੰਜ ਜਿਹੜਾ ਆ ਉਹ ਇੱਦਾਂ ਦਾ ਨਹੀਂ ਹੋਊਗਾ ਜਿਹਨੂੰ ਅਸੀਂ ਟੈਕਲ ਨਾ ਕਰ ਸਕਾਂਗੇ। ਜੈਸੀ ਹੁਣੀ ਗੱਲਬਾਤ ਕਰ ਰਹੇ ਸੀ। ਦਸਾਂਝ ਬ੍ਰਦਰਜ਼ ਨੂੰ ਤੁਸੀਂ ਸਾਰੇ ਜਾਣਦੇ ਹੋ, ਬਹੁਤ ਜ਼ਿਆਦਾ ਖੇਡ ਪ੍ਰੇਮੀ ਨੇ। ਜਾਂ ਯੂਨੀਵਰਸਲ ਐਥਲੈਟਿਕ ਕਲੱਬ ਬਣਾਇਆ, ਪਹਿਲਾ ਭਾਈਚਾਰੇ ਦਾ ਐਥਲੈਟਿਕ ਕਲੱਬ ਸੀ ਅਤੇ ਬਹੁਤ ਬੱਚੇ ਸਾਡੇ ਐਥਲੀਟ ਉੱਥੋਂ ਤਕੜੇ ਹੋ ਕੇ ਗਏ ਨੇ। ਹੁਣ ਨਿੰਮੀ ਜੀ ਨਾਲ ਗੱਲ ਕਰਦੇ ਹਾਂ ਕਿ ਡੋਰ ਨੌਕਿੰਗ ਬਹੁਤ ਕੀਤੀ ਹੈ ਅਤੇ ਲੋਕ ਕੀ ਕਹਿੰਦੇ? ਨਿੰਮੀ ਜੀ ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿ ਸਕਦੀ ਹਾਂ ਜੀ, ਹੁਕਮ। TGIF, ਥੈਂਕ ਗੋਡ ਇਟਸ ਫਰਾਈਡੇ। ਸ਼ੁਕਰ ਹੈ ਸ਼ੁੱਕਰਵਾਰ ਹੈ ਤੇ ਕੱਲ੍ਹ ਨੂੰ ਵੋਟਾਂ ਪੈਣੀਆਂ ਨੇ। ਸੋ ਬਿਲਕੁਲ ਇਹ ਜ਼ਰੂਰੀ ਸੀ ਅੱਜ ਮੇਰਾ ਕਹਿਣਾ। ਸੋ ਅੱਜ ਇਸ ਵਾਕਈ ਸ਼ੁਕਰ ਹੈ ਸ਼ੁੱਕਰਵਾਰ ਹੈ। ਬਹੁਤ ਲੰਮਾ ਸਮਾਂ ਹੋ ਗਿਆ ਗੱਲਾਂ ਬਾਤਾਂ ਕਰਦਿਆਂ ਨੂੰ। ਔਰ ਡੋਰ ਨੌਕਿੰਗ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ, ਵਾਕਈ ਡੋਰ ਨੌਕਿੰਗ 'ਚ ਬਹੁਤ ਸਾਰੇ ਲੋਕਾਂ ਨੂੰ ਮਿਲੇ ਆ। ਡੈਲਟਾ 'ਚ ਰਹਿਣਾ ਲੋਕ ਪਸੰਦ ਕਰਦੇ ਨੇ। ਡੈਲਟਾ ਦੀ ਸਕੂਲ ਡਿਸਟ੍ਰਿਕਟ ਵਨ ਆਫ ਦ ਬੈਸਟ ਸਕੂਲ ਡਿਸਟ੍ਰਿਕਟਸ ਇਨ BC, ਔਰ ਬਹੁਤ ਵਧੀਆ ਸਕੂਲ ਨੇ, ਬਹੁਤ ਵਧੀਆ ਸ਼ਹਿਰ ਹੈ। ਡੈਲਟਾ ਦੀਆਂ ਸਿਫਤਾਂ ਸਾਰੇ ਹੀ ਕਰਦੇ ਨੇ, ਉਹ ਹਰ ਕੋਈ ਇੱਥੇ ਰਹਿਣਾ ਚਾਹੁੰਦਾ ਹੈ। ਪਰ ਹਮੇਸ਼ਾ ਇੰਪਰੂਵਮੈਂਟ ਲਈ ਥਾਂ ਹੁੰਦੀ ਹੈ। ਕੁਛ ਨਾ ਕੁਛ ਸੁਧਾਰ ਜਿਹੜੇ ਉਹ ਕੀਤੇ ਜਾਣੇ ਚਾਹੀਦੇ ਨੇ। ਔਰ ਸਭ ਤੋਂ ਵੱਡਾ ਸੁਧਾਰ ਤਾਂ ਇਹੀ ਹੈ ਹੁਣ ਜੇ ਦੇਖਿਆ ਜਾਵੇ ਤਾਂ ਕਿ ਸਾਊਥ ਏਸ਼ੀਅਨ ਭਾਈਚਾਰੇ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਔਰ ਜਿਹੜੀਆਂ ਸਾਡੀਆਂ ਮੁਸ਼ਕਿਲਾਂ ਨੇ, ਛੋਟੀਆਂ ਛੋਟੀਆਂ ਗੱਲਾਂ ਨੇ, ਚਾਹੇ ਉਹ ਸਕੂਲਾਂ ਦੇ ਵਿੱਚ ਬਜ਼ੁਰਗਾਂ ਨੇ ਬੈਂਚ ਲਵਾਉਣੇ ਹੋਣ,
ਚਾਹੇ ਉਹਨਾਂ ਨੂੰ ਸ਼ੈੱਡ ਚਾਹੀਦਾ ਹੋਵੇ ਉੱਥੇ ਬਹਿਣ ਵਾਸਤੇ, ਚਾਹੇ ਕੋਈ ਸਾਈਡ ਵਾਕ ਬਣਾਉਣਾ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੋਵੇ। ਇਹ ਨਿੱਕੀਆਂ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਨੇ ਹਰ ਸ਼ਹਿਰ ਦੇ ਵਿੱਚ। ਸੋ ਕੁਛ ਇੱਕ ਜਿਹੜੇ ਮੁੱਦੇ ਨੇ ਉਹ ਕਾਉਂਸਲ ਦੇ ਨੇ, ਜਿਹੜੇ ਕਾਉਂਸਲ ਡੀਲ ਕਰ ਸਕਦਾ ਜਿਨ੍ਹਾਂ ਨਾਲ। ਔਰ ਸਕੂਲ ਬੋਰਡ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਮੈਂ ਪਹਿਲਾਂ ਵੀ ਸ਼ਾਇਦ ਇਸ ਗੱਲ ਦਾ ਜ਼ਿਕਰ ਕੀਤਾ ਹੋਵੇ ਕਿ ਸਾਡੇ ਪੇਰੈਂਟਸ ਜਿਹੜੇ ਨੇ ਉਹਨਾਂ ਦੀ ਪਾਰਟਿਸਪੇਸ਼ਨ ਬਹੁਤ ਘੱਟ ਹੈ ਸਕੂਲਾਂ ਦੇ ਵਿੱਚ, ਔਰ ਬੱਚਿਆਂ ਨੂੰ ਸਹੀ ਢੰਗ ਨਾਲ ਸਕੂਲਾਂ ਵਿੱਚ ਸੁਰੱਖਿਅਤ ਰੱਖਣਾ, ਉਹਨਾਂ ਨੂੰ ਕਿਸੇ ਨਾ ਕਿਸੇ ਐਕਟੀਵਿਟੀ ਵਿੱਚ ਇਨਵੋਲਵਡ ਰੱਖਣਾ, ਇਹ ਸਭ ਕੁਝ ਹੋਣਾ ਚਾਹੀਦਾ ਹੈ। ਫੰਡਿੰਗ ਦੀ ਸਮੱਸਿਆ ਹਰ ਥਾਂ ਹੀ ਹੁੰਦੀ ਹੈ, ਕਿਤੇ ਤੁਸੀਂ ਗੱਲ ਕਰ ਲਓ ਸਾਰੇ ਹੀ ਕਹਿੰਦੇ ਨੇ ਕਿ ਫੰਡਿੰਗ ਦੀ ਸਮੱਸਿਆ ਹੈ, ਪਰ ਉਸ ਫੰਡਿੰਗ ਦੀ ਪ੍ਰਾਇੋਰਿਟੀ ਜਿਹੜੀ ਹੈ ਉਹ ਤੈਅ ਕਰਨਾ ਮੇਰੇ ਹਿਸਾਬ ਨਾਲ ਜ਼ਿਆਦਾ ਜ਼ਰੂਰੀ ਹੈ ਕਿ ਜਿੰਨੀ ਕੁ ਵੀ ਫੰਡਿੰਗ ਹੈਗੀ ਹੈ ਉਹਨੂੰ ਸਹੀ ਢੰਗ ਨਾਲ ਵਰਤਿਆ ਜਾਵੇ, ਪ੍ਰਾਇਓਰਟਾਈਜ਼ ਕੀਤਾ ਜਾਵੇ ਕਿ ਪਹਿਲ ਕਿਸ ਚੀਜ਼ ਨੂੰ ਮਿਲਣੀ ਚਾਹੀਦੀ ਹੈ, ਕਿ ਸਪੈਸ਼ਲ ਜਿਹੜੇ ਬੱਚੇ ਨੇ ਉਹਨਾਂ ਵਾਸਤੇ ਕੁਛ ਚਾਹੀਦਾ ਹੈ, ਜਾਂ ਸਕੂਲਾਂ 'ਚ ਪਲੇਗਰਾਊਂਡ ਚਾਹੀਦੇ ਨੇ, ਜਾਂ ਕੁਛ ਵੀ। ਇਹ ਪ੍ਰਾਇਓਰਿਟੀਜ਼ ਅਸੀਂ ਬੋਰਡ 'ਚ ਜਾ ਕੇ ਸਾਰੀ ਟੀਮ ਬੈਠ ਕੇ ਸੋਚ ਸਕਦੇ ਹਾਂ। ਸੋ ਜਿੱਦਾਂ ਮੈਂ ਦੱਸਿਆ, ਬਹੁਤ ਵਧੀਆ ਸ਼ਹਿਰ ਹੈ, ਬਹੁਤ ਵਧੀਆ ਸਕੂਲ ਨੇ, ਪਰ ਜਿਹੜੀ ਆਪਣੀ ਇੰਪਰੂਵਮੈਂਟ ਹੈ ਉਹ ਹਮੇਸ਼ਾ ਹੁੰਦੀ ਹੈ, ਕਿਤੇ ਨਾ ਕਿਤੇ ਲੋੜ ਹੁੰਦੀ ਹੈ ਉਸ ਚੀਜ਼ ਦੀ। ਅੱਛਾ ਜੀ, ਇੱਕ ਦੱਸਿਓ, ਭਾਈਚਾਰੇ ਦੇ ਵਿੱਚ ਜਦ ਤੁਸੀਂ ਜਾਂਦੇ ਹੋ, ਤੁਸੀਂ ਨੋਨ ਹੋ, ਇਸ ਮਾਈਕ ਤੇ ਬਹਿਨੇ ਹੋ, ਇੱਕ ਗੱਲ ਬੜੀ ਸਾਡੇ ਭਾਈਚਾਰੇ 'ਚ ਰਹਿੰਦੀ ਆ ਵੀ ਚੱਕ ਦਿਆਂਗੇ, ਪਰ ਵੋਟਾਂ ਪੈਂਦੀਆਂ ਨੇ। ਬਿਲਕੁਲ। ਇਹਦੇ ਬਾਰੇ ਕੀ ਕਹਿੰਦੇ ਨੇ? ਕਿਉਂਕਿ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਸਾਰਿਆਂ ਨੂੰ ਇਹੀ ਲੱਗਦਾ ਹੈ ਕਿ ਮੇਰੀ ਇੱਕ ਵੋਟ ਨਾਲ ਕੀ ਫ਼ਰਕ ਪੈਣ ਲੱਗਾ ਹੈ, ਜੇ ਮੈਂ ਨਹੀਂ ਵੀ ਪਾਈ ਤਾਂ ਇਹਨਾਂ ਨੂੰ ਕਿਸੇ ਹੋਰ ਨੇ ਪਾ ਦੇਣੀ, ਸਾਰੇ ਤਾਂ ਜਾਣਦੇ ਨੇ। ਪਰ ਅਜਿਹਾ ਨਹੀਂ ਹੁੰਦਾ। ਉਹ ਜਿਹੜੀ ਗਿਣਤੀ ਆ, ਬੈਲਟਸ ਜਿਹੜੇ ਹੈਗੇ ਨੇ ਉਹ ਡੱਬੇ 'ਚ ਜਾਣੇ ਚਾਹੀਦੇ ਨੇ। ਮੈਂ ਵਾਰ-ਵਾਰ ਇਸ ਗੱਲ 'ਤੇ ਜ਼ੋਰ ਦੇ ਰਹੀ ਹਾਂ। ਬਾਅਦ ਵਿੱਚ ਫਿਰ ਤੁਸੀਂ ਜੇ ਕਿਤੇ ਬੈਠੇ ਇਹ ਗੱਲ ਕਰ ਰਹੇ ਹੋ ਕਿਸੇ ਕੋਲ ਕਿ ਮੈਂ ਵੋਟ, ਜੇ ਮੈਂ ਪਾ ਦਿੰਦਾ ਵੋਟ ਜਾਂ ਮੈਂ ਪਾ ਦਿੰਦੀ ਵੋਟ, ਅਜਿਹਾ ਨਾ ਸੋਚਿਓ ਕਿ ਉਦਾਂ ਹੀ ਜਿੱਤ ਜਾਣਾ ਹੈ। ਵੀ ਨੀਡ ਦੋਜ਼ ਵੋਟਸ, ਸਾਨੂੰ ਉਹਨਾਂ ਵੋਟਸ ਦੀ ਬਹੁਤ ਲੋੜ ਹੈ। ਵਾਰ-ਵਾਰ ਇਸ ਗੱਲ 'ਤੇ ਜ਼ੋਰ ਦੇ ਰਹੇ ਹਾਂ। ਹੁਣ ਟਰਨ ਆਊਟ ਮੇਅਰ ਆਲਰੇਡੀ ਕਹਿ ਚੁੱਕੇ ਨੇ ਕਿ ਪਿਛਲੀ ਵਾਰ 5000 ਪੀਪਲ, ਇਸ ਵਾਰ 4300, ਆਲਮੋਸਟ 4000 ਤੋਂ ਉੱਪਰ ਥੋੜ੍ਹੇ ਜਿਹੜੇ ਹੈਗੇ ਨੇ। ਅਜਿਹਾ ਕਿਉਂ? ਕਾਹਤੇ ਨਹੀਂ ਘਰਾਂ 'ਚੋਂ ਬਾਹਰ ਨਿਕਲਦੇ, ਕਾਹਤੇ ਨਹੀਂ ਅਸੀਂ ਵੋਟ ਪਾਉਂਦੇ? ਕੀ ਰੀਜ਼ਨ ਕੀ ਹੈ? ਮੈਨੂੰ ਕਦੇ ਸਮਝ ਨਹੀਂ ਆਉਂਦਾ ਕਿ ਅਸੀਂ ਮਿਊਨਿਸਪਲ ਲੈਵਲ 'ਤੇ ਜਿਹੜੀਆਂ ਵੋਟਾਂ ਪੈਂਦੀਆਂ ਨੇ ਉਹਦੇ ਵਿੱਚ ਕਿਉਂ ਨਹੀਂ ਪਾਰਟਿਸਿਪੇਸ਼ਨ ਕਰਦੇ। ਫੈਡਰਲ, ਪ੍ਰੋਵਿੰਸ਼ੀਅਲ, ਜਿਹੜਾ ਮਿਊਨਿਸਪਲ ਤਾਂ ਤੁਸੀਂ ਘਰ ਦੇ ਵਿੱਚ ਜਿੱਥੇ ਰਹਿ ਰਹੇ ਹੋ ਉਹਦੇ ਉੱਤੇ, ਇਨਸਾਈਡ ਯੋਰ ਹਾਊਸ, ਆਊਟਸਾਈਡ ਯੋਰ ਹਾਊਸ, ਜਿੰਨੇ ਵੀ ਮੁੱਦੇ ਨੇ ਉਹ ਸਾਰੇ ਮੈਟਰ ਕਰਦੇ ਨੇ। ਔਰ ਇਹ ਮਿਊਨਿਸਪਲ ਇਲੈਕਸ਼ਨਸ ਜਿਹੜੀਆਂ ਨੇ ਉਹਦੇ ਲਈ ਜ਼ਿੰਮੇਵਾਰ ਨੇ। ਔਰ ਜਿਹੜੀ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ, ਕਾਉਂਸਲ ਤੋਂ ਵੀ ਜ਼ਿਆਦਾ ਇੰਪੋਰਟੈਂਟ ਮੈਂ ਕਹਿੰਦੀ, ਸਕੂਲ ਬੋਰਡ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਹੋਰ ਵੀ ਇੰਪੋਰਟੈਂਟ ਨੇ, ਕਿਉਂਕਿ ਤੁਹਾਡੇ ਬੱਚੇ ਜਿਹੜੇ ਦੈਟਸ ਅ ਫਿਊਚਰ ਕਮਿਊਨਿਟੀ, ਉਹਨਾਂ ਨੇ ਅੱਗੇ ਹੋ ਕੇ ਇਸ ਕਮਿਊਨਿਟੀ ਦੇ ਵਿੱਚ ਹਿੱਸਾ ਬਣਨਾ ਹੈ। ਉਹਨਾਂ ਦੇ ਬਿਹਤਰ ਭਵਿੱਖ ਵਾਸਤੇ ਅਸੀਂ ਸਾਰੇ ਇਹ ਕੰਮ ਕਰ ਰਹੇ ਹਾਂ, ਤੇ ਫਿਰ ਸਕੂਲ ਬੋਰਡ ਨੂੰ ਕਿਉਂ ਅਣਗੌਲਿਆ ਜਾਂਦਾ ਹੈ? ਹਰ ਇੱਕ ਚਾਹੁੰਦਾ ਮੇਰੇ ਬੱਚੇ ਡੈਲਟਾ ਸਕੂਲ ਬੋਰਡ ਦੇ ਥੱਲੇ ਪੜ੍ਹਨ, ਕੈਚਮੈਂਟ ਤੋਂ ਬਾਹਰ ਹੁਣ ਸਾਡੀ ਐਡਮਿਸ਼ਨ ਹੋ ਜਾਵੇ, ਪਰ ਵੋਟਾਂ ਪਾਉਣ ਜਾਂਦੇ ਨਹੀਂ। ਸੋ ਇਹ ਮੈਨੂੰ ਕਾਫੀ ਹੈਰਾਨੀ ਹੁੰਦੀ ਹੈ ਕਿ ਹਾਲੀ ਵੀ ਟਰਨ ਆਊਟ ਘੱਟ ਕਿਉਂ ਹੈ। ਸੋ ਵੀ ਰੀਅਲੀ ਨੀਡ ਯੂ ਆਊਟ ਦੇਅਰ। ਕੱਲ 15 ਤਰੀਕ ਹੈ, ਔਰ ਇਸ ਵਾਰ ਜੇ ਹੋ ਸਕੇ ਤਾਂ ਇਤਿਹਾਸ ਸਿਰਜ ਦਿਓ, ਹਿਸਟਰੀ ਬਣਾ ਸਕਦੇ ਹੋ ਤੁਸੀਂ, ਉਹਦਾ ਹਿੱਸਾ ਤੁਸੀਂ ਬਣ ਸਕਦੇ ਹੋ। ਜੇ ਅਜਿਹੇ ਕੈਂਡੀਡੇਟਸ ਚੂਜ਼ ਹੁੰਦੇ ਨੇ, ਤੁਸੀਂ ਕਹਿ ਸਕਦੇ ਹੋ ਕਿ ਇਹਨਾਂ ਨੂੰ ਵੋਟ ਪਾ ਕੇ ਮੈਂ ਜਿਤਾਇਆ ਸੀ। ਇਸ ਹਿਸਟਰੀ ਦਾ, ਇਸ ਇਤਿਹਾਸ ਦਾ ਹਿੱਸਾ ਮੈਂ ਵੀ ਹਾਂ ਜੀ। ਬਹੁਤ ਵੱਡੀ ਗੱਲ ਨਿੰਮੇ ਉਹਨਾਂ ਨੇ ਕੀਤੀ ਕਿ ਡੈਲਟਾ ਦੇ ਇਤਿਹਾਸ 'ਚ ਪਹਿਲੀ ਵਾਰ ਪੰਜਾਬੀ ਕੌਂਸਲਰ ਚੁਣਿਆ ਜਾਣਾ, ਤੇ ਪਹਿਲੀ ਵਾਰ 2 ਤੁਹਾਡੇ ਸਕੂਲ ਟਰਸਟੀ ਜਾਣਗੇ ਜਿਹੜੇ ਵੈਲ ਐਜੂਕੇਟਡ ਨੇ। ਨਿੰਮੇ ਉਹਨਾਂ ਨੇ ਮਾਸਟਰਸ ਕੀਤੀ ਹੈ ਹਾਰਟੀਕਲਚਰ ਦੇ ਵਿੱਚ, PAU ਦੇ ਵਿੱਚ, ਦੂਜੇ ਡਾਕਟਰ ਢਿੱਲੋਂ ਨੇ, ਤੇ ਜੈਸੀ ਉਹਨਾਂ ਨਾਲ ਤੁਸੀਂ ਗੱਲ ਕਰਕੇ ਹਟੇ ਹੋ, ਜੈਨੀਫਰ ਜੋਹਲ ਬਹੁਤ ਨੋਨ ਇੱਕ ਬਿਜ਼ਨਸ ਵੂਮਨ ਨੇ, ਤੇ ਮੇਅਰ ਹਾਰਵੀ ਦਾ ਸਾਰੀ ਜ਼ਿੰਦਗੀ ਉਹਨਾਂ ਦੀ ਮਿਊਨਿਸਪੈਲਿਟੀ ਅਫੇਅਰਸ ਦੇ ਵਿੱਚ ਨਿਕਲੀ ਹੈ। ਸੋ ਇਹ ਜ਼ਿਆਦਾ ਇੰਨੀ ਵਧੀਆ ਟੀਮ ਸੰਯੁਕਤ ਕਰਕੇ ਮੇਅਰ ਹਾਰਵੀ ਨੇ ਤੁਹਾਨੂੰ ਦਿੱਤੀ ਹੈ। ਫਿਰ ਜੇ ਅਸੀਂ ਵੋਟਾਂ ਪਾਉਣ 'ਚ ਸਿੱਥਲ ਹੋ ਗਏ, ਫਿਰ ਗੱਲਾਂ ਕੱਚੀਆਂ ਨੇ। ਸੋ ਐਟ ਲਾਸਟ ਯੂਰ ਮੈਸੇਜ ਅਗੇਨ ਫॉर ਦ ਕਮਿਊਨਿਟੀ। Again, thank you for having us here. We have put together the very best team ever in Delta's history that represents our community. I'm asking the South Asian community to help us get out and vote and ensure we do the right thing is done, and we have good representation from the South Asian community on our council. It's a phenomenal council members that will actually move us forward in a very sustainable, right way of doing it and keeping our safe community. Mayor, best wishes. Thank you. Thank you. Jesse ji. ਮੈਂ ਵੀ ਇਸੇ ਤਰ੍ਹਾਂ ਰਿਪੀਟ ਕਰਨਾ ਚਾਹੂੰਗਾ ਵੀ ਦੇਖੋ, ਇਹ ਮੌਕਾ ਆ ਇਸ ਵੇਲੇ ਵੀ ਇਤਿਹਾਸ ਸਿਰਜਣ ਦਾ। ਇਸ ਕਰਕੇ ਨਾ ਵੋਟ ਪਾਇਓ ਵੀ ਹਾਂ ਵੀ ਮੈਂ ਤੁਹਾਡੀ ਕਮਿਊਨਿਟੀ ਦਾ ਮੈਂਬਰ ਹਾਂ। ਇਸ ਕਰਕੇ ਪਾਇਓ ਵੀ ਮੇਰਾ ਕੰਮ, ਮੇਰਾ ਕੀ ਸੀ, ਮੈਂ ਕੀਤਾ ਕੀ ਆ ਪਿੱਛੇ,
ਔਰ ਮੇਰੇ ਤੋਂ ਕੀ ਆਸ ਰੱਖ ਸਕਦੇ ਆ। ਸੋ ਉਹਦੇ ਲਈ ਮੈਂ ਇਹ ਕਹਿ ਸਕਦਾ, ਮੈਂ ਕੋਈ ਵਾਅਦੇ ਨਹੀਂ ਕਰਦਾ, ਪਰ ਹਾਂ ਮੈਂ ਇੱਕ ਚੰਗੀ ਨੀਤ ਦੇ ਨਾਲ ਇੱਕ ਕੰਮ ਕਰੂੰਗਾ ਇਸ ਸ਼ਹਿਰ ਨੂੰ ਬੈਟਰ ਬਣਾਉਣ ਲਈ, ਇਸ ਸ਼ਹਿਰ ਨੂੰ ਸੇਫ ਰੱਖਣ ਦੇ ਲਈ, ਆਪਣੇ ਜਿੰਨੇ ਵੀ ਆ ਕਮਿਊਨਿਟੀ ਦੇ ਬੱਚੇ ਆ ਜਾਂ ਬਜ਼ੁਰਗ ਆ ਉਹਨਾਂ ਦੀ ਸਿਹਤ ਦਾ ਖਿਆਲ ਰੱਖਣ ਲਈ ਇੱਕ ਐਕਟਿਵ ਜਿਹੜਾ ਲਾਈਫ ਸਟਾਈਲ ਆ ਡੈਲਟਾ ਦਾ ਉਹਨੂੰ ਬਣਾਉਣ ਦੇ ਲਈ ਮੈਂ ਜਿੰਨਾ ਵੀ ਯੋਗਤਾ ਪਾ ਸਕਦਾ ਉਹ ਪਾਉਣ ਦੀ ਕੋਸ਼ਿਸ਼ ਕਰੂੰਗਾ। ਉਹ ਤਦੇ ਹੀ ਹੋ ਸਕਦਾ ਜੇ ਤੁਸੀਂ ਸਾਨੂੰ ਮੌਕਾ ਦਿਓਗੇ। ਸੋ ਉਹਦੇ ਲਈ ਇੱਕੋ ਇੱਕ ਅਪੀਲ, ਜਿੱਦਾਂ ਜੋਰਜ ਨੇ ਕਿਹਾ, ਵੋਟ ਜ਼ਰੂਰ ਪਾਓ। ਬਿਨਾਂ ਵੋਟ ਤੋਂ ਅਸੀਂ ਉੱਥੇ ਪਾਵਰ 'ਚ ਨਹੀਂ ਹੋ ਸਕਦੇ। ਤੁਹਾਨੂੰ ਇਹੀ ਤਕੀਦ ਹੈ ਸਾਰਿਆਂ ਨੂੰ। ਥੈਂਕ ਯੂ ਸੋ ਮਚ। ਸ਼ੁਭ ਸ਼ਾਮਾਂ। ਨਿਮੀ ਜੀ ਆਨ 에ਅਰ ਵਾਅਦਾ ਕਰਿਓ ਲੋਕਾਂ ਨਾਲ ਵੀ ਜਿੱਤਣ ਤੋਂ ਬਾਅਦ ਪ੍ਰੋਗਰਾਮ ਸ਼ੁਰੂ ਹੋਏ, ਕਿਉਂਕਿ ਇਹ ਬਹੁਤ ਚੱਕਰ ਹੈ। ਮੁੜ ਕੇ ਆਉਣਾ ਫਿਰ ਜਿੰਨੇ ਵੀ ਕਾਲਰ ਡੈਲਟਾ ਦੇ ਹੋਣਗੇ ਉਹਨਾਂ ਨੂੰ ਪੁੱਛੂਗੀ ਵੋਟ ਪਾਈ ਹੈ ਕਿ ਨਹੀਂ। ਜੀ ਬਿਲਕੁਲ ਬਿਲਕੁਲ। ਦੇਖੋ ਇਹ ਮੁੜ ਕੇ ਆ ਜਾਣਾ, ਗੱਲਾਂ ਬਾਤਾਂ ਉੱਦਾਂ ਹੀ ਜਾਰੀ ਰਹਿਣਗੀਆਂ, ਚਾਹੇ ਜਿੱਤੀਏ ਚਾਹੇ ਹਾਰੀਏ, ਡਜ਼ਨਟ ਮੈਟਰ। ਪ੍ਰੋਗਰਾਮ ਜਿਹੜਾ ਉਹ ਚੱਲਦਾ ਰਹੇਗਾ, ਪਰ ਜਿੱਤਣਾ ਹਾਂ ਨਹੀਂ ਬਿਲਕੁਲ। ਗੱਲ ਇਹ ਹੈ ਕਿ ਜਿੱਤ ਤਾਂ ਹੀ ਸੰਭਵ ਹੈ। ਅਗੇਨ ਮੈਸੇਜ ਉਹੀ ਹੈ ਕਿ ਜਿੱਤਾਂਗੇ ਤਾਂ ਹੀ ਜੇ ਤੁਸੀਂ ਵੋਟ ਪਾਓਗੇ। ਔਰ ਜੇ ਤੁਸੀਂ ਡੈਲਟਾ 'ਚ ਨਹੀਂ ਵੀ ਰਹਿੰਦੇ, ਸਰੀ 'ਚ ਰਹਿੰਦੇ ਹੋ, ਕਿਸੇ ਹੋਰ ਸ਼ਹਿਰ 'ਚ ਰਹਿੰਦੇ, ਡੈਲਟਾ 'ਚ ਕੋਈ ਨਾ ਕੋਈ ਰਿਸ਼ਤੇਦਾਰ ਹੋਊਗਾ, ਉਹਨਾਂ ਨੂੰ ਜ਼ਰੂਰ ਕਹੋ। ਔਰ ਐਜ਼ ਜੈਸੀ ਸੈਡ ਕਿ ਸਾਡੀ ਕਾਬਲੀਅਤ ਜਿਹੜੀ ਹੈ ਉਸ ਨੂੰ ਦੇਖ ਕੇ ਵੋਟ ਪਾਓ। ਅਸੀਂ ਕਾਬਿਲ ਹਾਂ, ਇਸੇ ਕਰਕੇ ਅੱਗੇ ਆਏ ਹਾਂ ਔਰ ਇਸੇ ਕਰਕੇ ਜਾਰਜ ਹੋਰਾਂ ਨੇ ਸਾਨੂੰ ਇਹ ਮੌਕਾ ਦਿੱਤਾ। ਸੋ ਵੋਟ ਜ਼ਰੂਰ ਪਾਓ, ਵੋਟ ਦਾ ਹੱਕ ਇਸਤੇਮਾਲ ਜ਼ਰੂਰ ਕਰੋ। ਤੁਸੀਂ ਕਿਸੇ ਵੀ ਸ਼ਹਿਰ 'ਚ ਰਹਿੰਦੇ ਹੋ, ਡਜ਼ਨਟ ਮੈਟਰ, ਤੁਸੀਂ ਵੋਟ ਜ਼ਰੂਰ ਪਾਉਣ ਜਾਓ। ਇਹ ਬਹੁਤ ਜ਼ਰੂਰੀ ਹੈ। ਔਰ ਡੈਲਟਾ 'ਚ ਤਾਂ ਜ਼ਰੂਰ ਜਾਓ, ਕਿਉਂਕਿ ਮੇਰੀ ਇਲੈਕਸ਼ਨ ਵੇਲੇ ਬੇਬੇ ਬਾਪੂਆਂ ਨੇ ਅਰਦਾਸਾਂ ਕੀਤੀਆਂ ਜਿੱਤੇ ਨਾ ਰੇਡੀਓ ਤੇ ਜਾਓ। ਸੋ ਸਾਰਿਆਂ ਦਾ ਧੰਨਵਾਦ। ਮੇਰ ਹਾਰਵੀ, ਧੰਨਵਾਦ ਨਿਮੀ ਉਹਨਾਂ ਦਾ, ਜੈਸੀ ਦਸਾਂਝ ਉਹਨਾਂ ਦਾ, ਅਚੀਵਿੰਗ ਫਾਰ ਡੈਲਟਾ, ਵਨ ਡੈਲਟਾ। ਅਤੇ ਸਾਨੂੰ ਮਾਣ ਹੈ ਕਿ ਇੰਨੀ ਵਧੀਆ ਸੰਯੁਕਤ ਟੀਮ ਮੇਰ ਹਾਰਵੀ ਨੇ ਸੰਯੁਕਤ ਕੀਤੀ ਹੈ ਅਤੇ ਜਿਹਦੇ ਵਿੱਚ ਸਾਡਾ ਇਸ ਵਾਰ ਇਤਿਹਾਸ ਬਣ ਜਾ ਰਿਹਾ। ਅਤੇ ਠੋਕ ਕੇ ਵੋਟਾਂ ਪਾਇਓ ਪਲੀਜ਼, ਕਮ ਆਊਟ ਐਂਡ ਵੋਟ। ਅਤੇ ਅਗਲੇ ਹਿੱਸੇ ਦੇ ਵਿੱਚ ਗੱਲਬਾਤ ਕਰਾਂਗੇ ਮਨਦੀਪ ਨਾਗਰਾ। ਆਖਰੀ ਇਸ ਘੰਟੇ ਦੇ ਵਿੱਚ ਹੁਣ ਮੇਰੇ ਨਾਲ ਮੇਅਰ ਡਗ ਮਕੱਲਮ ਨੇ ਅਤੇ ਕੌਂਸਲਰ ਮਨਦੀਪ ਨਾਗਰਾ ਨੇ, ਉਹ ਵੀ ਸੁਨੇਹਾ ਆਪਣਾ ਦੇਣਾ ਚਾਹੁੰਦੇ ਨੇ। ਪਹਿਲਾਂ ਮੇਅਰ ਡਗ ਮਕੱਲਮ ਨਾਲ ਗੱਲਬਾਤ ਕਰਦੇ ਹਾਂ, ਕੈਂਪੇਨ ਅਤੇ ਉਸ ਤੋਂ ਬਾਅਦ ਵੋਟਸ ਅਤੇ ਉਹਨਾਂ ਦੇ ਪ੍ਰੋਜੈਕਟਸ ਜਿਹੜੇ ਨੇ ਉਹਨਾਂ ਨੇ ਸ਼ੁਰੂ ਕੀਤੇ ਅਤੇ ਉਹਨਾਂ ਦੀ ਲੈਗੇਸੀ ਆ ਜਿਹੜੀ ਕਮਿਊਨਿਟੀ ਦੇ ਨਾਲ ਉਹਨਾਂ ਨੇ ਸਰਵ ਕੀਤਾ ਇੰਨੇ ਸਾਲ, ਉਹ ਕੀ ਸੋਚਦੇ ਨੇ ਇਸ ਪਹਿਲੇ ਦਿਨ, ਕੱਲ੍ਹ ਨੂੰ ਵੋਟਾਂ ਪੈਣੀਆਂ ਨੇ। ਮੇਅਰ ਮਕੱਲਮ, ਵੈਲਕਮ ਟੂ ਸ਼ੋ। ਥੈਂਕ ਯੂ। Thank you, and hello to all your listeners on SherePunjab. Please get close to your mic. Yes, please, again. Good afternoon to everyone there. Yes. I'm excited. Yes. It's elections tomorrow. To all your listeners on SherePunjab, it's nice to be here. Thank you. What did you find out in your campaign from community? What community is talking about? Well, the community is talking about a number of issues which we've addressed if we get elected. We're going to build the SkyTrain from our city center down to Newton. We're going to improve a lot of our roads. We're going to speed up all our processes in the development part of our thing. We're going to turn it upside down and redo it so it's a lot quicker, a lot more efficient. We're going to build a sports stadium that's been called for by our community for many years. And we're going to work with the people over the next 4 years to build a great city that Surrey is. It's the fastest growing city in Canada right now. And, you know, we're getting recognized around the world. Many companies are moving, big companies are moving. They're here mainly because we have employees. It's also a great place in the world to live. And on top of all that, we've brought the universities to our city center. Simon Fraser, I brought personally a number of years ago to our city center. Then I worked at UBC to get them to come. They're coming. They've bought a bunch of land there. And when the universities come to any big city, then companies start looking at moving there because that's their employees. And if we tie in the transportation around the universities. For instance, we've started construction of the SkyTrain from our city center along Fraser Highway to that.
We're going to build it from our city center down to Newton, and then the second stage will be down to White Rock. That's the transportation that big companies want, and they're bringing a lot of employees. We have a high-tech company that I was with last week is starting in Campbell Heights. Eventually, we'll have 1,400 employees, for example, because they're growing very, very fast. And so when we are a fast-growing, we're a young city, a city that's young families and so forth, and we have to build sports facilities. We have to build universities and transportation. That's what our commitment is to the people of Surrey if they elect us tomorrow. There's a lack of industrial land in the city, and truck parking is designated in light industrial land. So you have some idea for the next phase of industrial area where it's going to be? Yeah, we've been working with the trucking industry literally for the last 4 years. Mandeep Nagar, who's with me today, chaired the task force. Yeah. But as a council, we need to find more truck parking. In our last council meeting, for example, we gave temporary use to 2 properties up in Campbell Heights for truck parking. We also think one solution might be to work with the province. Right now, currently, farmhouses only allow 2 trucks to park at them. We're going to suggest to the government, and you know, I think the government will listen to us. They always have in the past. But we're going to suggest that each farmhouse have 10 trucks, and that will help solve in a big way the problem that we have currently now. Issue to get permission of more 8 trucks. What is the issue there? If farmland is open, they can park, they have enough space. Why they can't park? What is the issue? Environmentalist issue, or what is the issue not to allow them? Yeah, all the land that we have in agriculture is under the ALR, which is a provincial... Have to get permission from ALR. Yes, that's correct. Okay. Yeah. Any other issue you got during your campaign from community, specific from Punjabi community? What they are telling, what you're asking? Well, I think one thing that we have done for them that's been asked ever since I've been mayor, which is 12 years off and on now, is somewhere to put their ashes. And it's something that has been a constant problem for us to do. Well, we have solved the problem. We worked in the community last few months. We got approval from the provincial government, from the federal government, from the Ports Authority, and we have a location down in Bridgeview, right beside the Fraser River, and it's flowing very swiftly there, which is one of the conditions. We're going to put a float there and a wharf there so that people will be able to spread their ashes down there. There's a parking lot there. It's a small park already. There's a parking lot there, and it's a perfect facility. We've had people from the community come and look at it, and they say it's absolutely perfect. So once we get elected, we're going to do it. And it is a really big issue in the Indo-Canadian community right now. And so we're pleased to be able to solve that issue. Stadium, how feasible it is, where it's going to be 60,000 seat stadium, and how about all other stadiums for the Kabaddi and for the Bear Creek advancement in their area? Can you tell us about that? Yeah, I'm actually really, everywhere I go, it's exciting, the stadium announcement. But Bear Creek, first of all, track and field, the stadium's being built right now as we sit here. The stands that were there are taken down, and the new ones have started being built. The track's been starting to build right now. But it only seats about 4,000 or so. But it'll be a good track for use in Surrey. The Kabaddi Stadium is also in the ground, being built right now. And again, it will seat probably 3,000 or 4,000 people only. And it's been built right as we're speaking here, as a commitment of us to get it built, and it's actually in construction now. The stadium that we're proposing is 60,000 seats.
We're the only large city in Canada. We're 12th largest in Canada right now. We're the only large city in Canada that doesn't have a big stadium. It's time that we do. We're a big city. That's what I've noticed in the last 4 years with our growth rate. We're going to be bigger than Vancouver now in about 5-6 years only. And we need a big stadium. So we're going to build it in Fleetwood. We have the land there right beside our Fleetwood community pool there. We're going to have no cars at it, and it's going to be right beside the SkyTrain. So you'll have to come to it by SkyTrain or Rapid Transit or Rapid Bus and so forth. There's 6 of these type stadiums right now being built in the world, and I would suggest to any of your listeners, the type that we want is go on the internet and go to Madrid, Spain. They're building a stadium, multi-use stadium, and it has 6 different floors. It's technology. You push a button, a floor comes up for cricket or for soccer or for football or a convention center or concerts. All of those as requests that we've had. I could already book it right now, and it's not even built. That's how much excitement we're getting over it. And it's great for our sports people, our kids, our young kids, little kids, because they can look forward to playing international teams in soccer and so forth. How about the budget? How fiscal situation as it right now being under your mayorship? Well, we're going to freeze property taxes at 2.9% for the next 4 years. We have looked at our budgets. The costs for all people, all our residents are going up. Gas prices, food prices. And we need to give them a bit of a break. In the last 4 years, we kept it at 2.9, which was the consumer price index. That was our commitment. We kept it there for all of the past 4 years. Right now, inflation, consumer price index is way up at 6 or 7%. And we didn't feel that we wanted to go up to that level. We wanted to keep them low. One of the criteria, we say we have to be in the bottom third of all the cities, all 36 cities in Metro Vancouver, and we are. And so we wanted to give our residents a break. So we're going to freeze it at 2.9%. We've worked with our staff already, and we have to do 5-year budgets. So we've worked out the budgets over the next 5 years, and we'll be able to keep it frozen at 2.9% for the next 4 years. Mayor, you are in municipal affairs from last 30 years, and you did a lot for the community. Community recognize you wherever you go. They talk to you. They feel you are one of them. What is truth? That is truth. So this election is very tactical, very tense. Any message to the community? Well, I think it's really important for the people to recognize, to get out and vote for myself, Doug McCallum, and the Safe Surrey Coalition. We want to do a lot of things, and unless people get out and vote for us, we're not going to be around. We're not going to be sitting the day after tomorrow. We're not going to be there, and it's critical. Most elections only get 34% of the people out. We need to get it up over about 64%. It's critical. I can't say it enough times that people need to get out and vote for the Safe Surrey Coalition, the whole team, because we need majority on council too. We can't get anything done with just one person or 2 people. We got to get the whole team in there. But I have to emphasize, we need you to get out and vote. Otherwise, you won't be seeing us. And all the things that I've indicated to you will not happen with anybody that does get in. So it's critical for everybody that's listening out there. Get out and vote. Not only that, take your family out, take your business people, take your next door neighbors. Pull them away from the TVs, as I say, and get out. It doesn't take that long to vote, and it's your democratic right. We only ask you once every 4 years. We do a lot for everybody in the community all the time, every day, but we only ask one request of people in Surrey once every 4 years. One request only, that is to get out and vote for myself and the Safe Surrey Coalition. Best wishes, Mayor. Thank you. Thank you very much.
I will start with now Councillor Nagra. Nagra ਜੀ ਸਵਾਗਤ, ਸਤਿ ਸ੍ਰੀ ਅਕਾਲ। ਹਾਂਜੀ ਭਾਜੀ, ਤੁਹਾਨੂੰ ਤੇ ਸਾਰੇ ਲਿਸਨਰਸ ਨੂੰ ਸਤਿ ਸ੍ਰੀ ਅਕਾਲ। ਮੇਅਰ ਉਹਨਾਂ ਨੇ ਲਾਸਟ ਇੱਕ ਗੱਲ ਬੜੀ ਵਧੀਆ ਕਹੀ ਹੈ ਜਿਹੜੀ, ਕਿਉਂਕਿ ਤੁਸੀਂ ਨਹੀਂ, ਜੇ ਕੋਈ ਹੋਰ ਵੀ ਮੇਅਰ ਹੁੰਦਾ, ਤੁਹਾਡੀ ਕੋਈ ਵੀ ਪਾਰਟੀ ਵਿਨ ਕੀਤੀ ਹੁੰਦੀ, ਜਿਹੜੇ ਉਹਨੇ ਪ੍ਰੋਜੈਕਟ ਸ਼ੁਰੂ ਕੀਤੇ ਨੇ ਇਨਵਿਟਬੀਨ ਨੇ, ਉਹਨਾਂ ਨੂੰ ਫਿਨਿਸ਼ ਕਰਨ ਲਈ ਉਹਨਾਂ ਦਾ ਵਾਪਸ ਆਉਣਾ ਜ਼ਰੂਰੀ ਹੁੰਦਾ, ਜਿਹੜੀ ਉਹਨਾਂ ਨੇ ਗੱਲ ਕੀਤੀ। ਸੋ ਜਿਹੜੇ ਪ੍ਰੋਜੈਕਟ, ਮੇਜਰ ਪ੍ਰੋਜੈਕਟ ਕਿਹੜੇ ਨੇ ਜਿਹਦੇ ਲਈ ਮੇਅਰ ਦਾ ਤੇ ਤੁਹਾਡਾ ਜਿੱਤਣਾ ਜ਼ਰੂਰੀ ਹੈ? ਜੀ, ਸਭ ਤੋਂ ਵੱਡਾ ਜਿਹੜਾ ਪ੍ਰੋਜੈਕਟ ਹੈਗਾ ਆ ਉਹ ਹੈਗਾ ਸਰੀ ਪੁਲਿਸ ਦਾ ਪ੍ਰੋਜੈਕਟ, ਕਿਉਂਕਿ ਇਹ ਮੇਅਰ ਡਾਕਟਰ ਮੈਕੈਲਮ ਸੇਫ ਸਰੀ ਨੇ ਇਹ ਜਿਹੜੀ ਕਾਲ ਸਟਾਰਟ ਨਹੀਂ ਕੀਤੀ ਸੀ। ਇਹ ਵੇਕਅਪ ਰੈਲੀ ਜਿਹੜੀ ਸੀਗੀ ਸਰੀ ਉੱਥੇ ਹੋਈ ਸੀ, ਉਹ ਵੀ ਇੱਕ ਬਹੁਤ ਆਪਣੇ ਮਾੜਾ ਇਨਸੀਡੈਂਟ ਹੋਇਆ ਸੀ ਆਪਣੀ ਕਮਿਊਨਿਟੀ ਦੇ ਵਿੱਚ। ਉੱਥੋਂ ਫਿਰ ਉਹ ਰੈਲੀ ਹੋਈ, ਰੈਲੀ ਤੋਂ ਇੱਕ ਉੱਥੇ ਕਾਲ ਹੋਈ ਕਿ ਸਰੀ ਪੁਲਿਸ, ਆਪਣੀ ਪੁਲਿਸ ਹੋਣੀ ਚਾਹੀਦੀ ਜਿਹੜੀ ਅਕਾਊਂਟੇਬਲ ਹੋਵੇ, ਜਿੱਥੋਂ ਸਾਨੂੰ ਆਨਸਰ ਮਿਲ ਸਕਣ ਕਿ ਸਾਡੀ ਕਮਿਊਨਿਟੀ ਦੇ ਵਿੱਚ ਜੇ ਹੋ ਰਿਹਾ, ਸਾਡੇ ਸਕੂਲਸ ਦੇ ਵਿੱਚ ਬੱਚਿਆਂ ਦੇ ਲੋਕਰਸ ਤੋਂ ਜੇ ਡਰੱਗਸ ਮਿਲ ਰਹੇ ਉਹ ਕਿਉਂ ਮਿਲ ਰਹੇ ਆ, ਉਹਦਾ ਜ਼ਿੰਮੇਵਾਰ ਕੌਣ ਹੈ। ਸੋ ਉੱਥੋਂ ਇਹ ਸਾਰਾ ਕੁਛ ਸਟਾਰਟ ਹੋਇਆ। ਅੱਜ 300 ਪੁਲਿਸ ਆਫਿਸਰ ਹੈਗਾ। ਸੋ ਇੱਕੋ ਇੱਕ ਸਲੇਟ ਹੈਗੀ ਆ ਮੇਅਰ ਡਾਕਟਰ ਮੈਕੈਲਮ ਤੇ ਸੇਫ ਸਰੀ ਕੋਲੀਸ਼ਨ ਦੀ, ਜਿਹੜੀ ਕਲੀਅਰਲੀ ਕਹਿ ਰਿਹਾ ਕਿ ਇਹ ਜਿਹੜਾ ਟ੍ਰਾਂਜੀਸ਼ਨ ਹੈ ਅਸੀਂ 2023 ਦੇ ਐਂਡ ਤੱਕ ਕੰਪਲੀਟ ਕਰਨਾ। ਅਸੀਂ ਬਿਲਕੁਲ ਅਸੀਂ ਸਰੀ ਪੁਲਿਸ ਅੱਜ ਤੋਂ 15 ਸਾਲ ਪਹਿਲੇ ਬਣ ਜਾਣੀ ਚਾਹੀਦੀ ਸੀਗੀ। ਇੱਕੋ ਇੱਕ ਸਿਟੀ ਆ ਪੂਰੇ ਕੈਨੇਡਾ ਦੇ ਵਿੱਚ ਜਿਹਦੇ ਕੋਲ ਆਪਣਾ ਪੁਲਿਸਿੰਗ ਡਿਪਾਰਟਮੈਂਟ ਨਹੀਂ ਹੈਗਾ। ਅਸੀਂ ਕਾਂਟਰੈਕਟ ਤੇ ਪੁਲਿਸਿੰਗ ਕਰਾ ਰਹੇ ਹਾਂ ਅੱਜ ਵੀ। ਅਸੀਂ ਬਹੁਤ ਵੱਡੀ ਸਿਟੀ ਹੋ ਗਿਆ ਪਰ ਪੁਲਿਸਿੰਗ ਸਾਡੀ ਕਾਂਟਰੈਕਟ ਤੇ ਹੋ ਰਹੀ ਆ, ਤੇ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਸਾਡੀ ਕਮਿਊਨਿਟੀ ਨੂੰ ਸਪੈਸ਼ਲੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬਾਕੀ ਕਮਿਊਨਿਟੀਜ਼ ਸਰੀ ਦੇ ਵਿੱਚ ਬਹੁਤ ਡਿਫਰੈਂਟ ਕਮਿਊਨਿਟੀਜ਼ ਰਹਿੰਦੀਆਂ ਨੇ, ਡਿਫਰੈਂਟ ਲੈਂਗੁਏਜਸ ਬੋਲੀ ਜਾਂਦੇ ਨੇ, ਪਰ ਸਾਡੀ ਕਮਿਊਨਿਟੀ ਨੂੰ ਸਭ ਤੋਂ ਜ਼ਿਆਦਾ ਲੋੜ ਅੱਜ ਉਸ ਪੁਲਿਸ ਦੀ ਹੈ ਜਿਹੜੀ ਪੁਲਿਸ ਆਨਸਰੇਬਲ ਹੋਵੇ, ਜਿਹੜੀ ਪੁਲਿਸ ਅਕਾਊਂਟੇਬਲ ਹੋਵੇ, ਪ੍ਰੋਐਕਟਿਵ ਹੋਵੇ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਇਹਨਾਂ ਨੂੰ ਹੋਣ ਤੋਂ ਪਹਿਲੇ ਹੀ ਰੋਕਣਾ, ਉਹ ਪੁਲਿਸ ਚਾਹੀਦੀ ਆ। ਸੋ ਸਾਨੂੰ ਲੋੜ ਆ, ਇਸ ਕਰਕੇ ਬਹੁਤ ਜ਼ਰੂਰੀ ਹੈ ਮੇਅਰ ਡਾਕਟਰ ਮੈਕੈਲਮ ਸੇਫ ਸਰੀ ਕੋਲੀਸ਼ਨ ਦਾ ਬੈਕ ਆਉਣਾ ਕਿ ਇਹ ਜਿਹੜਾ ਟ੍ਰਾਂਜੀਸ਼ਨ ਹੈ ਇਹ ਕੰਪਲੀਟ ਹੋ ਸਕੇ। ਇਸ ਦੇ ਨਾਲ ਹੋਰ ਬਹੁਤ ਪ੍ਰੋਜੈਕਟ ਹੈਗੇ ਨੇ। ਮੈਂ ਕੱਲ੍ਹ ਹੀ ਸੁਣਿਆ ਕਿ 84th ਐਵੀਨਿਊ ਦਾ ਵੀ ਕਹਿ ਰਹੇ ਨੇ ਕਿ ਜੇ ਅਸੀਂ ਬੈਕ ਆਉਣੇ, ਇੱਕ ਸਲੇਟ ਕਹਿ ਰਹੀ ਕਿ ਜੇ ਅਸੀਂ ਆਉਂਦੇ ਹਾਂ 84th ਐਵੀਨਿਊ ਨੂੰ ਬੰਦ ਕਰਵਾ ਦਿਆਂਗੇ। ਇਸ ਪੁਆਇੰਟ ਤੇ ਆ ਕੇ ਡੈਫੀਨਿਟਲੀ ਉਹ ਕਹਿੰਦੇ ਕਿ ਅਸੀਂ ਬਿਲਕੁਲ ਟ੍ਰੈਫਿਕ ਨਹੀਂ ਉੱਥੇ ਜਾਣ ਦਿਆਂਗੇ ਇਸ ਪੁਆਇੰਟ ਤੇ, ਜਦੋਂ ਕਿ ਜਸਟ ਇੱਕ ਛੋਟੇ ਜਿਹੇ ਬ੍ਰਿਜ ਦੀ ਕੰਸਟਰਕਸ਼ਨ ਰਹਿ ਗਈ ਆ, ਬਾਕੀ ਆਲਰੇਡੀ ਪੇਵ ਹੋ ਗਿਆ। ਤੁਸੀਂ ਦੇਖੋ ਟ੍ਰੈਫਿਕ ਦੀ ਪ੍ਰੋਬਲਮ ਪਿਛਲੇ 10-15 ਸਾਲ ਤੋਂ ਕਿੰਨੀ ਵੱਧ ਗਈ ਸਰੀ ਦੇ ਵਿੱਚ। ਹੁਣ ਇਸ ਟਾਈਮ 88 ਤੇ ਕਿੰਗ ਜਾਰਜ ਸਭ ਤੋਂ ਬਿਜ਼ੀਐਸਟ ਤੇ ਡੈਡਲੀਐਸਟ ਇੰਟਰਸੈਕਸ਼ਨ ਹੈ BC ਦਾ, ਪਰ ਉਹਦੀ ਫਾਈਨਲੀ ਆਪਾਂ ਸੋ ਕਲੋਜ਼ ਸੀ ਉਹਦੀ ਪ੍ਰੋਬਲਮ ਸੋਲਵ ਕਰਨ ਤੇ, ਪਰ ਉਹ ਓਪਨਲੀ ਕਹਿ ਰਹੇ ਨੇ ਉਹਨਾਂ ਦੇ ਕਾਉਂਸਲਰ ਕੈਂਡੀਡੇਟ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਕਿ ਅਸੀਂ ਇੱਥੇ ਟ੍ਰੈਫਿਕ ਬਿਲਕੁਲ ਨਹੀਂ ਆਉਣ ਦਿਆਂਗੇ। ਸੋ ਇਹ ਲੋੜਾਂ ਸਾਡੀਆਂ ਨੇ, ਸਾਡੀ ਕਮਿਊਨਿਟੀ ਦੇ ਨੇ। ਸੋ ਬਹੁਤ ਜ਼ਰੂਰੀ ਹੈ ਕਿ ਸਲੇਟ ਜਿਹੜੀ ਸਾਡੀ ਬੈਕ ਆਵੇ ਤਾਂ ਕਿ ਅਸੀਂ ਇਹ ਪ੍ਰੋਜੈਕਟ ਕੰਟੀਨਿਊ ਰੱਖ ਸਕੀਏ। ਮੇਜਰ ਪ੍ਰੋਜੈਕਟ ਜਿਹੜੇ ਨੇ ਨਿਊਟਨ ਰੈਕਸ ਸੈਂਟਰ ਜਿਹੜਾ ਕਿ ਨਿਊਟਨ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਜਿਹੜੀ ਮੰਨਣਾ ਪਊ। ਜੇ ਮੈਂ ਨਿਊਟਨ 'ਚ ਰਹਿਣਾ, ਮੇਰੇ ਬੱਚੇ, ਮੇਰੇ ਪਰਿਵਾਰ, ਅਸੀਂ ਉੱਥੇ ਜਾਵਾਂਗੇ, ਅਸੀਂ 100-100 $200 ਕਿਸੇ ਨੂੰ ਹੋਰ ਦਿੰਦੇ ਆ, ਪ੍ਰਾਈਵੇਟ ਆਰਗੇਨਾਈਜੇਸ਼ਨ ਦਿੰਦੇ ਆ। ਉਹ ਤੋਂ ਬਿਨਾਂ ਹੋਰ ਮੇਜਰ ਪ੍ਰੋਜੈਕਟ ਜਿਹੜੇ ਆਉਣ ਵਾਲੇ 4 ਸਾਲਾਂ ਦੇ ਵਿੱਚ ਜਿਹੜੇ ਇਸ ਸਮੇਂ ਫਿਜ਼ੀਬਲ, ਵਿਜ਼ੀਬਲ ਨਹੀਂ, ਪਰ ਜਿਹੜੇ ਠੀਕ ਹੋਣੇ ਆ 4 ਸਾਲਾਂ, ਕਿਉਂਕਿ ਪੁੱਛ ਤੁਹਾਨੂੰ ਰਿਹਾ ਤੁਸੀਂ ਇਨਕੰਬੈਂਟ ਹੋ, ਤੁਸੀਂ ਕੰਮ ਸ਼ੁਰੂ ਕੀਤਾ ਜੀ, ਬਿਲਕੁਲ 4 ਸਾਲ 'ਚ ਕਿਹੜੇ ਪ੍ਰੋਜੈਕਟ ਨੇ ਜਿਹੜੇ ਸ਼ੇਪ ਅਪ ਹੋ ਕੇ ਦਿਖਣਗੇ 2026 'ਚ? ਸਭ ਤੋਂ ਪਹਿਲਾਂ 2026 ਦੇ ਵਿੱਚ ਜਿਹੜੀ ਰੋਡਸ ਦੀ ਜਿਹੜੀ ਇੰਪਰੂਵਮੈਂਟ ਆ, ਰੋਡ ਦੀ ਵਾਈਡਨਿੰਗ 132 ਦੀ ਸਾਡੀ ਪ੍ਰਾਇੋਰਟੀ ਹੈਗੀ। 80th ਐਵੀਨਿਊ ਆਲਰੇਡੀ ਫੁੱਲੀ ਫੰਡਡ ਹੈਗਾ, ਉਹ ਪ੍ਰੋਜੈਕਟ ਜਲਦੀ ਸਟਾਰਟ ਹੋ ਜਾਣਾ। 128 ਜਿਹੜਾ ਉਹਦੀ ਵਾਈਡਨਿੰਗ। ਉਸ ਤੋਂ ਬਾਅਦ 72 ਐਵੀਨਿਊ ਬਹੁਤ ਜ਼ਿਆਦਾ ਜ਼ਰੂਰੀ ਆ, ਆਲ ਦ ਵੇ ਥਰੂ ਫਰੋਮ 152 to 176 ਤੱਕ ਲੈ ਕੇ ਜਾਣਾ। ਸੋ ਇਹ ਰੋਡਸ ਦੀ ਗੱਲ ਹੋ ਗਈ। ਉਸ ਤੋਂ ਬਾਅਦ ਹੋਰ ਨਵੇਂ ਰੈਕ ਸੈਂਟਰਸ ਜਿਹੜੇ ਏਰੀਆਜ਼ ਦੇ ਵਿੱਚ 2 ਸਵਿਮਿੰਗ ਪੂਲ ਆਲਰੇਡੀ ਅਸੀਂ ਅਨਾਊਂਸ ਕੀਤੇ ਆ, ਇੱਕ ਕਲੇਟਨ ਦੇ ਵਿੱਚ, ਦੂਸਰਾ ਸਰੀ ਸਿਟੀ ਸੈਂਟਰ ਦੇ ਵਿੱਚ, ਕਿਉਂਕਿ ਇਸ ਟਾਈਮ ਸਵਿਮਿੰਗ ਪੂਲਸ ਵਾਸਤੇ, ਸਵਿਮਿੰਗ ਕਲਾਸਿਸ ਵਾਸਤੇ ਬੱਚਿਆਂ ਦੀ 3-3 ਮਹੀਨੇ ਦੀ ਵੇਟਿੰਗ ਚੱਲ ਰਹੀ ਆ। ਮੇਰਾ ਸਨ ਵੀ ਇਸ ਟਾਈਮ ਵੇਟਿੰਗ ਲਿਸਟ ਦੇ ਵਿੱਚ ਹੈਗਾ, 3-3 ਮਹੀਨੇ ਦੀ ਵੇਟਿੰਗ ਚੱਲ ਰਹੀ ਆ। ਸੋ ਪੂਲਸ ਨਵੇਂ ਬਣਾਉਣੇ, ਰੈਕ ਸੈਂਟਰਸ ਨਵੇਂ ਬਣਾਉਣੇ। 2002 ਦੇ ਵਿੱਚ ਮੇਅਰ ਡਾਕਟਰ ਮੈਕੈਲਮ ਜਦੋਂ ਸੀਗੇ, ਉਹਨਾਂ ਨੇ ਇਨਕਰੇਜ ਕਰਕੇ SFU ਨੂੰ ਇੱਥੇ ਸਿਟੀ ਆਫ ਸਰੀ ਦੇ ਵਿੱਚ ਲੈ ਕੇ ਆਂਦਾ ਸੀ। ਉਸ ਤੋਂ 20 ਸਾਲ ਬਾਅਦ ਫਿਰ ਆਲਮੋਸਟ 20 ਸਾਲ ਬਾਅਦ ਫਿਰ UBC ਨੂੰ ਇਨਕਰੇਜ ਕੀਤਾ, ਚਾਹੇ ਉਹ ਡਿਫਰੈਂਟ ਸਾਡੀ ਜੂਰਿਸਡਿਕਸ਼ਨ ਦੇ ਅੰਡਰ ਨਹੀਂ ਹੈ,
ਤੇ ਹੁਣ ਅਗਲਾ ਜਿਹੜਾ ਸਾਡਾ ਹੈਗਾ ਕਿ ਅਸੀਂ BCIT ਨੂੰ ਇੱਥੇ ਇਨਕਰੇਜ ਕਰਕੇ ਜਾਂ ਹੋਰ ਬਹੁਤ ਕਾਲਜਸ ਹੈਗੇ ਜਿਹੜੇ ਵੈਲ ਨੋਨ ਕਾਲਜਸ ਨੇ ਉਹਨਾਂ ਨੂੰ ਇੱਥੇ ਇਨਕਰੇਜ ਕਰਨਾ ਸਿਟੀ ਆਫ ਸਰੀ ਦੇ ਵਿੱਚ ਲੈ ਕੇ ਆਉਣ ਨੂੰ। ਇਦਾਂ ਦੇ ਨੰਬਰ ਆਫ ਡਿਫਰੈਂਟ ਪ੍ਰੋਜੈਕਟਸ ਹੈਗੇ ਨੇ। ਸਟੇਡੀਅਮ ਹੈਗਾ, ਸਟੇਡੀਅਮ ਦੇ ਨਾਲ ਇੱਕ ਸਟੇਡੀਅਮ ਨੂੰ ਆਪਾਂ ਜਸਟ ਇੱਕ ਸਪੋਰਟਸ ਫੈਸਿਲਿਟੀ ਨਾ ਦੇਖੀਏ, ਉਹਦੇ ਨਾਲ ਜਿਹੜਾ ਹੋਰ ਬਿਜ਼ਨਸ ਆਉਂਦਾ ਸਿਟੀ ਦੇ ਵਿੱਚ ਨਾ ਉਹ ਬਹੁਤ ਇਕਨੋਮਿਕ ਡਿਵੈਲਪਮੈਂਟ ਵਾਸਤੇ ਜ਼ਰੂਰੀ ਆ। ਸੋ ਇਦਾਂ ਦੇ ਬਹੁਤ ਪ੍ਰੋਜੈਕਟ ਹੈਗੇ ਨੇ ਜਿਹੜੇ ਸਾਡੇ ਆਲਰੇਡੀ ਪਲਾਨਡ ਨੇ। ਇਹ ਸਾਰੀਆਂ ਚੀਜ਼ਾਂ ਇੱਕ ਕਮਿਊਨਿਟੀ ਦੇ ਤੌਰ ਤੇ ਮੈਂ ਗੱਲ ਕਰਨੀ ਚਾਹੁੰਦਾ ਵੀ ਵੋਟ ਦਾ ਹੱਕ ਬਹੁਤ ਔਖਾ ਮਿਲਿਆ, ਬਹੁਤ ਔਖਾ। ਅਸੀਂ ਕੁਰਬਾਨੀਆਂ ਕੀਤੀਆਂ, ਰੇਸ਼ੀਅਲ ਸਲਰਜ਼ ਸਾਡੇ ਸੁਣੇ, ਸਾਡੇ ਮਾਪੇ ਕੁੱਟੇ ਗਏ, ਮਾਵਾਂ ਸਿਗਟਾਂ ਸਾਡੇ ਮੂੰਹ ਤੇ ਸੁੱਟੀਆਂ ਗਈਆਂ, ਲੋਕ ਵੋਟ ਪਾਉਣ ਨਹੀਂ ਜਾਂਦੇ। 3.5 ਲੱਖ ਵੋਟ ਆ ਹੁਣ, 3,30,40,000, 33% ਨਿਕਲ ਕੇ ਉਹਦੇ ਚੋਂ ਲੱਖ ਬੰਦਾ ਸਾਰੇ ਸ਼ਹਿਰ ਦਾ ਜਿਹੜਾ ਉਹ ਡਿਸੀਜਨ ਬਣਾ ਕੇ ਜਾਂਦਾ। ਲੋਕ ਵੋਟ ਪਾਉਣ ਨਹੀਂ ਜਾਂਦੇ, ਇਹਦੇ ਬਾਰੇ ਵੀ ਲੋਕਾਂ ਨੂੰ ਦੱਸੋ। ਬਿਲਕੁਲ, ਇਹ ਇੱਕ ਮਿਊਨਿਸਪੈਲਿਟੀ ਦੀ ਜਿਹੜੀ ਇਲੈਕਸ਼ਨ ਹੁੰਦੀ ਇਹਦੇ ਵਿੱਚ ਇੰਟਰਸਟ ਸਭ ਤੋਂ ਘੱਟ ਦੇਖਿਆ ਜਾਂਦਾ, ਪਰ ਇਹ ਇੰਪੈਕਟ ਸਭ ਤੋਂ ਜ਼ਿਆਦਾ ਆਪਾਂ ਨੂੰ ਕਰਦੀ ਹੈ। ਸਾਡੇ ਘਰ ਦੇ ਬਾਹਰ ਜਿਹੜਾ ਗਾਰਬੇਜ ਦੀ ਪਿਕਅਪ ਤੋਂ ਲੈ ਕੇ ਸਾਡੇ ਘਰ ਦੇ ਬਾਹਰ ਰੋਡਸ, ਸਨੋ ਰਿਮੂਵਲ ਤੋਂ ਲੈ ਕੇ ਸਾਡੇ ਪਾਰਕਸ ਤੇ ਵਾਸ਼ਰੂਮ ਕਲੀਨ ਕਰਨ ਤੱਕ ਸਭ ਤੋਂ ਜ਼ਿਆਦਾ ਇੰਪੈਕਟ ਇਹ ਸਾਡੀ ਲੋਕਲ ਗਵਰਨਮੈਂਟ ਦਾ ਸਾਡੀ ਡੇਲੀ ਲਾਈਫਸ ਤੇ ਪੈਂਦਾ। ਪਰ ਇੰਟਰਸਟ ਸਭ ਤੋਂ ਘੱਟ ਆ ਸਾਡਾ ਇਸ ਇਲੈਕਸ਼ਨ ਦੇ ਵਿੱਚ। ਓਨਲੀ 33% ਜਿਹੜੀ ਆ ਵੋਟਸ ਉਹ ਪੋਲ ਹੁੰਦੀਆਂ ਨੇ। ਸੋ ਪਹਿਲੀ ਮੇਰੀ ਰਿਕੁਐਸਟ ਹੈ ਕਮਿਊਨਿਟੀ ਨੂੰ ਕਿ ਵੋਟ ਜ਼ਰੂਰ ਪਾ ਕੇ ਆਓ। ਤੁਸੀਂ ਸਾਰੇ ਕੈਂਡੀਡੇਟਸ ਨੂੰ ਸੁਣਿਆ, ਉਹਨਾਂ ਦੇ ਪਲੇਟਫਾਰਮ ਸੁਣੇ ਨੇ, ਤੁਸੀਂ ਪਹਿਲਾਂ ਤੇ ਵੋਟ ਜ਼ਰੂਰ ਪਾ ਕੇ ਆਓ। ਫਿਰ ਉਸ ਤੋਂ ਬਾਅਦ ਆ ਦੇਖੋ ਕਿ ਟਰੈਕ ਰੈਕਡ ਕੀ ਆ, ਉਹਨਾਂ ਨੇ ਕੀ ਡਿਲੀਵਰ ਕੀਤਾ ਪਿਛਲੇ 4 ਸਾਲ ਦੇ ਵਿੱਚ। ਜੇ ਸਾਡੇ ਕੰਮ ਚੰਗੇ ਲੱਗੇ ਨੇ ਫਿਰ ਮੇਅਰ ਡਗ ਮੈਕੈਲਮ ਤੇ ਸੇਫ ਸਰੀ ਕੋਲੀਸ਼ਨ ਦੀ ਜਿਹੜੀ ਟੀਮ ਹੈ ਉਹਨਾਂ ਨੂੰ ਇਲੈਕਟ ਕਰੋ, ਤਾਂ ਕਿ ਅਸੀਂ ਦੁਬਾਰਾ ਆ ਕੇ ਜਿਹੜੇ ਕੰਮ ਸਟਾਰਟ ਕੀਤੇ ਨੇ ਇਹਨਾਂ ਨੂੰ ਕੰਟੀਨਿਊ ਕਰ ਸਕੀਏ। Mayor, you would like to add something at last? Yeah, I just want to encourage everyone to get out and vote. We have a program that fits with the increase in Surrey right now. Our commitment, as per the last 4 years when we did SkyTrain and police and 21 projects, we did all those. They're finished or in construction. Our commitment is we get them done quickly. We get it done very, very fast. Our commitment going forward in the next 4 years is to do a stadium, fix our roads up, improve our planning documents and speed up our processes, and work with the community on anything else that comes up on a daily basis. Our commitment has always been to work with our community. I love Surrey. I've lived here for 50 years. I love the people of Surrey. We want to have this city move forward. We're the fastest growing, as I said earlier, right now. We welcome people. We also work with the people so that they live together, they learn from each other, they learn to understand each other's cultures, they work together in business, and together we'll build a great city that we'll be all proud of. So please get out and vote for myself and our whole team, the Safe Surrey Coalition, tomorrow. ਬੈਸਟ ਵਿਸ਼ੇਜ਼। ਨਾਗਰਾ ਜੀ, ਕੁਝ ਹੋਰ ਤੁਸੀਂ ਕਹਿਣਾ ਚਾਹੋ? ਜੀ, ਮੈਨੂੰ ਲੱਗਦਾ ਕਿ ਆਪਣੀ ਲਾਸਟ ਇੰਟਰਵਿਊ ਹੈ ਇਸ ਟਰਮ ਦੀ, ਸੋ ਮੈਂ ਪਹਿਲੇ ਤੇ ਬਹੁਤ ਜ਼ਿਆਦਾ ਪੂਰੀ ਲਾਈਫ ਥੈਂਕਫੁਲ ਰਹੂੰਗਾ ਕਿ ਜਿਹੜਾ ਮੈਨੂੰ 2018 ਦੇ ਵਿੱਚ ਓਪਰਚੁਨਿਟੀ ਦਿੱਤੀ ਸੀਗੀ, ਮੈਂ ਉਹਦਾ ਬਹੁਤ ਥੈਂਕਫੁਲ ਹਾਂ ਕਮਿਊਨਿਟੀ ਦਾ। ਪਰ ਮੈਂ ਵੀ ਉਸ ਤੋਂ ਬਾਅਦ ਡੇ ਐਂਡ ਨਾਈਟ ਬਹੁਤ ਇਮਾਨਦਾਰੀ ਦੇ ਨਾਲ ਤੇ ਬਹੁਤ ਹਾਰਡ ਵਰਕ ਕੀਤਾ। ਮੈਂ ਉਹਦਾ ਗਵਾਹ ਜੀ। ਘੱਟੋ ਘੱਟ 100 ਦੇ ਕਰੀਬ ਕੰਮ ਜਿਹੜੇ ਨੇ ਮੈਨੂੰ ਰੇਡੀਓ ਤੇ ਕਹੇ, ਮੈਂ ਤੁਹਾਨੂੰ ਕਹੇ, ਤੁਸੀਂ ਉਹਨਾਂ ਤੇ ਪਹਿਰਾ ਦਿੱਤਾ, ਮੈਂ ਇਹਦਾ ਵਿਟਨੈਸ ਕਰਦਾ ਜੀ। ਤੇ ਫਿਰ ਮੈਂ ਆਸ ਕਰਦਾ ਕਿ ਸਾਨੂੰ ਇੱਕ ਵਾਰੀ ਫਿਰ ਮੌਕਾ ਦਿਓਗੇ। ਸੋ ਉਹਨਾਂ ਚਿਰ ਉਹ ਆਪਾਂ ਨੂੰ ਹੁਣ ਕੱਲ ਪਤਾ ਲੱਗ ਜਾਏਗਾ। ਉਹਨਾਂ ਚਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਲੋਟਸ ਆਫ ਰਿਸਪੈਕਟ, ਥੈਂਕ ਯੂ ਸੋ ਮਚ। ਇਹ ਪੋਜ਼ਿਟਿਵ ਨੋਟਸ ਨੇ ਜ਼ਿੰਦਗੀ ਦੇ ਵਿੱਚ, ਕਿਸੇ ਦਾ ਸ਼ੁਕਰਗੁਜ਼ਾਰ ਹੋਣਾ, ਕਮਿਊਨਿਟੀ ਨੂੰ ਸਰਵ ਕਰਨਾ। ਮੈਂ ਅੱਗੇ ਵੀ ਕਿਹਾ ਵੀ ਜਦ ਕਾਪਸ ਫਾਰ ਕੈਂਸਰ ਸ਼ੁਰੂ ਕੀਤਾ ਨਾਗਰਾ ਪਰਿਵਾਰ ਨੇ, ਕਦੇ ਨਹੀਂ ਸੀ ਇਹਨਾਂ ਨੂੰ ਪਤਾ ਜਿਹੜਾ ਮਨਦੀਪ ਨੇ ਵੀ ਮੈਂ ਰਾਜਨੀਤੀ 'ਚ ਜਾਣਾ। ਮਨਦੀਪ ਦਾ ਸੁਭਾਅ, ਇਹਦਾ ਮਿਲਣਾ ਗਿਲਣਾ, ਰਿਸਪੈਕਟ ਵੱਡਿਆਂ ਨੂੰ ਦੇਣੀ, ਸਤਿਕਾਰ ਦੇਣਾ, ਪਿਆਰ ਕਰਨਾ, ਪੋਲੀਟੀਸ਼ੀਅਨ ਦੇ ਚੌਖਟੇ 'ਚ ਫਿੱਟ ਵੀ ਨਹੀਂ ਆਉਂਦੀਆਂ ਇਹਦੀਆਂ ਗੱਲਾਂ, ਕਲੀਅਰ ਰਹਿਣਾ। ਪਰ ਕਮਿਊਨਿਟੀ ਸਰਵ ਕੀਤੀ, ਇਕੱਲੇ ਇੱਕ ਕੌਂਸਲਰ ਨੇ ਕੀਤੀ ਤੇ ਠੋਕ ਕੇ ਕੀਤੀ, ਕਦੇ ਪਿੱਠ ਨਹੀਂ ਕੀਤੀ। ਜਦ ਵੀ ਉਹਨੂੰ ਆਵਾਜ਼ ਮਾਰੀ, ਅੱਧੇ ਬੋਲ ਨਾਲ ਸਾਡੇ ਨਾਲ ਖੜਾ। ਸੋ ਬਹੁਤ ਵਧੀਆ ਉਹਨਾਂ ਨੇ ਸਮ ਅਪ ਕੀਤਾ। ਇਸ ਤਰ੍ਹਾਂ ਹੀ ਮੇਅਰ ਮੈਕਲਮ ਨੇ, ਹਰ ਇੱਕ ਮੇਅਰ ਜਿਹੜਾ ਪਹਿਲਾਂ ਜਿਹਨੇ 4 ਸਾਲ ਆਪਣੀ ਬੇਬੀ
ਜਿਹੜੀ ਜਾਂ ਬੋਰਨ ਹੋਈ ਉਹਦੀ ਪਰਵਰਿਸ਼ ਉਹ ਆਪਣੇ ਅੱਖੀਂ ਵੇਖਣਾ ਚਾਹੁੰਦਾ। ਉਹਨਾਂ ਨੇ ਆਪਣੇ ਤੌਰ 'ਤੇ ਵਾਅਦਾ ਕੀਤਾ ਵੀ ਜਿਹੜੇ ਪ੍ਰੋਜੈਕਟ ਮੈਂ ਸ਼ੁਰੂ ਕੀਤੇ ਨੇ ਉਹ ਮੇਰੇ ਫਿਨਿਸ਼ ਹੋਣ। ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਸਰੀ ਪੁਲਿਸ ਸਰਵਿਸ ਦਾ, ਸਰੀ ਪੁਲਿਸ ਸਰਵਿਸ ਬਾਰੇ ਬੜੀਆਂ ਗੱਲਾਂ ਚੱਲ ਰਹੀਆਂ ਨੇ, ਰਿਵਰਸ ਹੋ ਜਾਏਗਾ ਜੀ, ਇਹ ਹੋ ਜਾਏਗਾ। ਇੱਥੇ ਗਏ ਹੋਏ ਅਫੀਸਰ 300 ਦੇ ਕਰੀਬ ਰਿਕਰੂਟ ਹੋਏ ਅਫੀਸਰ, ਵਰਦੀਆਂ ਅਤੇ ਉਹਨਾਂ ਦੇ ਯੂਨੀਫਾਰਮਸ, ਉਹਨਾਂ ਦਾ ਇਨਫਰਾਸਟਰਕਚਰ, ਇੱਥੋਂ ਬੈਕਅਪ ਕਿਵੇਂ ਹੋਊਗੀ ਇਹ ਗੱਲ? ਅਤੇ ਉਹ ਬੈਕਅਪ ਜੇ ਹੁੰਦੀ ਹੈ ਸੈਵਰੈਂਸ ਪੇ, ਅਤੇ ਉਹ ਪੈਸਾ ਧੇਲਾ ਕੌਣ ਦਊਗਾ, ਕੌਣ ਪੇ ਕਰੂਗਾ? ਸਿਟੀ ਅਫਸਰੀ ਦੇ ਲੋਕ ਪੇ ਕਰਨਗੇ? ਇਹ ਵੱਡੇ ਡਿਸੀਜ਼ਨ ਨੇ, ਪਰ ਇਹ ਹੋਣੇ ਨੇ ਜਦੇ ਜਾਂ ਤੁਸੀਂ ਵੋਟ ਪਾਉਣ ਨਿਕਲਦੇ ਹੋ। ਸੋ ਸਾਰਿਆਂ ਨੂੰ ਬੇਨਤੀ ਹੈ, ਵੋਟ ਪਾਓ ਅਤੇ ਜਿਹਨੂੰ ਤੁਹਾਡਾ ਜੀਅ ਕਰਦਾ ਵੋਟ ਪਾਓ, ਪਰ ਪਾਉਣ ਜ਼ਰੂਰ ਨਿਕਲੋ। 32-33% 70% ਰਹਿੰਦਿਆਂ ਦਾ ਕਿਉਂ ਜ਼ਿੰਦਗੀ ਦਾ ਜਿਹੜਾ ਫੈਸਲਾ ਕਰ। ਸੋ ਕਾਇਮ ਹੋ ਕੇ ਕੱਲ੍ਹ ਨੂੰ ਵੋਟ ਪਾਓ। 8 ਤੋਂ 8 ਤੱਕ ਵੋਟਾਂ ਪੈਣੀਆਂ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਵੋਟ। ਇਹ ਸਨ ਮੇਅਰ ਮਕੱਲਮ ਅਤੇ ਕੌਂਸਲਰ ਨਾਗਰਾ ਸੁਨੇਹਾ ਦੇ ਕੇ ਗਏ ਨੇ। ਆਪਣਾ ਸਾਰਿਆਂ ਦਾ ਉਹਨਾਂ ਦਾ ਬਣਦਾ ਸਰਦਾ ਜਿਹੜਾ ਸਾਨੂੰ ਸਮਾਂ ਅਸੀਂ ਜਿਹੜਾ ਵੀ ਮੰਗ ਰਿਹਾ, ਜਿਹੜਾ ਵੀ ਸੈੱਟ ਆਇਆ ਪ੍ਰੋਗਰਾਮ 'ਚ ਉਹਨੂੰ ਦਿੱਤਾ ਹੈ, ਅਤੇ ਸਾਰਿਆਂ ਨੇ ਆਪਣਾ ਸੁਨੇਹਾ ਦਿੱਤਾ ਹੈ। ਹੁਣ ਮੇਰੇ ਨਾਲ ਸੁਖਮਨ ਗਿੱਲ ਨੇ ਐਲੀਵੇਟ ਲੈਂਗਲੀ ਤੋਂ ਮੇਅਰ ਦੀ ਚੋਣ ਲੜ ਰਹੇ ਨੇ ਰਿਚ ਕੋਲਮੈਨ। ਉਹਨਾਂ ਦੇ ਨਾਲ ਪਹਿਲੀ ਵਾਰ ਚੋਣ ਦੇ ਵਿੱਚ ਜਿਹੜਾ ਕੁੱਦੇ ਹੈ ਸੁਖਮਨ ਗਿੱਲ। ਚੜ੍ਹਦੀ ਵਰੇਸ ਦਾ ਸਾਡਾ ਇਹ ਬੱਚਾ 22-23 ਵਰ੍ਹਿਆਂ ਦਾ, ਬੁੱਕਣ ਵਾਲਾ ਪਿੰਡ ਆ ਪਿਛਲਾ, ਰਾਜਾ ਬੁੱਕਣ ਵਾਲੀਆ, ਉਹਨੂੰ ਸਾਰੇ ਤੁਸੀਂ ਕਮਿਊਨਿਟੀ ਜਾਣਦੇ ਹੋ, ਵੱਡਾ ਨਾਂ ਹੈ ਭਰਾ ਦਾ ਸਾਡੇ ਦਾ। ਅਤੇ ਸੁਖਮਨ ਵੀ ਆਪਣਾ ਸੁਨੇਹਾ ਦੇਣਾ ਚਾਹੁੰਦਾ। ਸੁਖਮਨ, ਸਵਾਗਤ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਗਿੱਲ ਸਾਹਿਬ ਜੀ, ਅਤੇ ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਤਜਰਬਾ ਕਿਹੋ ਜਿਹਾ ਰਿਹਾ ਕੈਂਪੇਨ ਦਾ, ਅਤੇ ਕਮਿਊਨਿਟੀ ਕੀ ਕਹਿੰਦੀ ਹੈ? ਜੀ ਬਹੁਤ ਵਧੀਆ ਜੀ, ਤਜਰਬਾ ਹੋਈ ਜਾਂਦਾ ਜੀ। ਆਪਣਾ ਪਹਿਲੀ ਵਾਰੀ ਲੜ ਰਹੇ ਹਾਂ ਅਤੇ ਬਹੁਤ ਕਰਦੇ ਹਨ, ਬਹੁਤ ਗੱਲਾਂ ਮਿਲੀਆਂ ਹੈਗੀਆਂ ਲਰਨ ਕਰਨ ਨੂੰ ਅਤੇ ਕਮਿਊਨਿਟੀ ਨਾਲ ਜੁੜਨ। ਵੱਡੇ ਇਸ਼ੂ ਕੀ ਕਹਿੰਦੇ ਨੇ ਐਲੀਵੇਟ ਜਿਹੜੀ ਲੈਂਗਲੀ ਦੀ ਆਪਣੀ ਕਮਿਊਨਿਟੀ ਸੁਖਮਨ, ਉਹਨਾਂ ਨੇ ਬੇਸਿਕਲੀ ਵੱਡੇ ਮੁੱਦੇ ਕਿਹੜੇ ਨੇ ਉਹਨਾਂ 'ਤੇ? ਜੀ ਸੇਫਟੀ ਪ੍ਰਾਇਓਰਟੀ ਸਾਡੀ ਜੀ। ਆਪਣੀ ਪੁਲਿਸ ਤੇ ਫਾਇਰ ਜਿਹੜੀ ਹੈ ਇੱਥੇ ਫੁੱਲੀ ਫੰਡ ਕਰਨੀ ਹੈ ਜੀ। ਅਸੀਂ ਰਾਈਟ ਨਾਓ ਲੈਂਗਲੀ ਵਿੱਚ ਜੀ ਆਪਣੀ ਫਾਇਰ ਸਟੇਸ਼ਨ ਜੋ ਹੈਗੇ ਆ ਉਹ ਫੁੱਲੀ ਫੰਡਡ ਨਹੀਂ ਗੇ। ਪੁਲਿਸ ਦੇ ਰਿਸੋਰਸਿਸ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਫੁੱਲੀ ਫੰਡਿੰਗ ਨਹੀਂ ਮਿਲਦੀ। ਸੋ ਸਾਡੀ ਕਮਿਟਮੈਂਟ ਹੈ ਜੀ ਸੇਫਟੀ ਵੱਲੋਂ ਕਿ ਅਸੀਂ ਪੂਰੀ ਫੰਡਿੰਗ ਕਰਾਂਗੇ ਫਾਇਰ ਤੇ ਪੁਲਿਸ ਨੂੰ ਜੀ, ਤੇ ਹਾਊਸਿੰਗ ਲਈ ਅਫੋਰਡੇਬਿਲਟੀ ਲੈ ਕੇ ਆਵਾਂਗੇ ਜੀ, ਲਿਵੇਬਿਲਟੀ। ਅਸੀਂ ਇੱਥੇ ਕਮਿਊਨਿਟੀਆਂ ਇਹੋ ਜਿਹੀਆਂ ਬਣਾਉਣੀਆਂ ਚਾਹੁੰਦੇ ਹਾਂ ਜੀ ਜਿੱਥੇ ਪਾਰਕ ਤੇ ਰੈਕ੍ਰੀਏਸ਼ਨ ਕਲੋਜ਼ ਟੂ ਹੋਮ ਹੋਵੇ ਜਵਾਕਾਂ ਵਾਸਤੇ। ਪਾਰਕ ਦੇ ਵਿੱਚ ਜਿਹੜੇ ਸਕੂਲ ਆਪਣੇ ਹਾਈ ਸਕੂਲ ਹੈ ਜੀ ਉਹਨਾਂ ਦੇ ਗਰਾਊਂਡ ਬਣਾਉਣੇ ਆ, ਟਰੈਕ ਐਂਡ ਫੀਲਡ ਗਰਾਊਂਡ ਦੇ ਵਿਚਾਲੇ ਸੌਕਰ ਫੀਲਡ ਜਾਂ ਰਗਬੀ ਫੁੱਟਬਾਲ ਗਰਾਊਂਡ ਵਿਚਾਲੇ ਬਣਾਉਣੇ ਆ। ਇਹੋ ਜਿਹੇ ਨਵੇਂ ਅਸੀਂ ਸਟ੍ਰੈਟਜੀ ਲੈ ਕੇ ਆ ਰਹੇ ਹਾਂ। ਤੇ ਸੁਖਮਨ, ਆਪਣਾ ਤੇਰਾ ਬਚਪਨ ਇੱਥੇ ਤੇ ਸਕੂਲਿੰਗ ਲੈਂਗਲੀ 'ਚ ਕੀਤੀ, ਕਿੰਨੀ ਕੁ ਲੈਂਗਲੀ ਚੇਂਜ ਹੋਈ ਆ ਪਿਛਲੇ 17-18 ਵਰ੍ਹਿਆਂ ਜਿਹੜੀ ਤੁਸੀਂ ਨੋਟਿਸ ਕਰ ਰਹੇ ਹੋ? ਜੀ ਜਦੋਂ ਜੀ ਅਸੀਂ 2004 ਵਿੱਚ ਮੂਵ ਹੋਏ ਸੀ ਐਕਸਪੋਰਟੋਂ ਲੈਂਗਲੀ ਵਿੱਚ, ਫਿਰ ਇੱਥੇ ਹੋਇਆ, ਵੱਡਾ ਹੋਇਆ ਜੀ, ਸਕੂਲ ਵੀ ਇੱਥੇ ਗਿਆ। ਜਦੋਂ ਗਰੋ ਹੋ ਰਿਹਾ ਸੀ, ਗਰੋ ਅਪ ਹੋ ਰਿਹਾ ਸੀ ਮੈਂ ਇੱਥੇ, ਉਦੋਂ ਜੀ ਆਪਣੀ ਕਮਿਊਨਿਟੀ ਦੇ ਲੋਕ ਬਹੁਤ ਥੋੜੇ ਸੀ ਵੀ ਇਕੱਲੇ ਕਿਤੇ ਮਿਲਦੇ ਸੀ। ਅੱਜ ਜੀ ਬਹੁਤ ਖੁਸ਼ ਹੁੰਦੇ ਜੋ ਚਾਹੁੰਦੇ ਆ ਵੀ ਮੇਰੀ ਸਿਸਟਰ ਜੀ ਇੱਥੇ ਸਕੂਲ ਪੜ੍ਹ ਰਹੀਆਂ ਤੇ ਦੂਜਾ ਤੀਜਾ ਜਵਾਕ ਵੀ ਹਰੇਕ ਆਪਣੀ ਕਮਿਊਨਿਟੀ ਦਾ ਹੈਗਾ ਤੇ ਜੁੜਿਆ, ਤੇ ਬਹੁਤ ਵਧੀਆ ਲੱਗਦਾ ਜੀ ਹੁਣ ਆਪਣੀ ਕਿੰਨੀ ਗਰੋ ਹੋ ਰਹੀ ਕਮਿਊਨਿਟੀ ਇੱਥੇ ਜੀ। ਤੇ ਨੌਜਵਾਨਾਂ ਨੇ ਕਿਹੋ ਜਿਹਾ ਹੰਗਾਰਾ ਦਿੱਤਾ ਕੈਂਪੇਨ 'ਚ? ਜੀ ਬਹੁਤ ਵਧੀਆ। ਮੇਰੇ ਯੰਗ ਜਿਹੜੇ ਹੈਗੇ ਹਾਕੀ ਦੇ ਵੀ ਖਿਡਾਰੀ ਨੇ ਸੀਗੇ, ਜਿਹੜੇ ਮੇਰੇ ਫਰੈਂਡ ਵੀ ਆ, ਬਹੁਤ ਸਰਪ੍ਰਾਈਜ਼ ਤੇ ਕਹਿੰਦੇ ਯਾਰ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਇੱਧਰਲੇ ਪਾਸੇ ਜਾਵਾਂਗਾ। ਮੈਂ ਕਿਹਾ ਮੈਂ ਵੀ ਨਹੀਂ ਕਦੇ ਸੋਚਿਆ ਸੀ ਇੱਧਰ ਜਾਵਾਂਗੇ, ਪਰ ਇਹੋ ਜਿਹੇ ਟਾਈਮ ਆਇਆ ਕਿ ਕੋਈ ਕਾਉਂਸਲ ਜਿਹੜੀ ਆਪਣੀ ਉੱਥੇ ਸੁਣ ਰਹੀ ਆਪਣੀ ਕਮਿਊਨਿਟੀ ਨੂੰ। ਇੱਥੇ ਕੋਈ ਪਾਸਿਓਂ ਵੀ ਐਗਰੀਕਲਚਰ ਕਮਿਊਨਿਟੀ ਵੱਲੋਂ ਵੇਖ ਲਈਏ ਜਾਂ ਡਿਵੈਲਪਮੈਂਟ ਵੱਲੋਂ ਵੇਖ ਲਈਏ ਜਾਂ ਪਰਮਿਟਸ ਡਿਲੇ ਹੋ ਰਹੇ ਆ, ਤਾਂ ਜਿਹੜੇ ਐਗਰੀਕਲਚਰ ਮੈਂ ਵੀ ਖੇਤੀਬਾੜੀ ਵੱਲੋਂ ਉੱਥੇ ਗਰੋ ਹੋਇਆ। ਫਾਰਮਿੰਗ ਕਮਿਊਨਿਟੀ 'ਚ ਬਲੂਬੇਰੀ ਫਾਰਮਿੰਗ ਕਰਦੇ ਜੀ ਅਸੀਂ। ਤੇ ਅੱਜ ਕੱਲ੍ਹ ਦੇ ਐਗਰੀਕਲਚਰ ਆਪਾਂ ਕਿਉਂਕਿ ਜਿਹੜੇ ਫਲੱਡਸ ਆਏ ਸੀ ਪਿਛਲੀ ਵਾਰੀ, ਉਹਨਾਂ ਜਿਹੜੀ ਡਿਫਿਕਲਟੀਆਂ ਜਾਂ ਆਪਣੇ ਏਅਰਬੋਰਨ ਡਿਜ਼ੀਜ਼ ਜਿਹੜੇ ਹੈਗੇ ਅਫੈਕਟ ਕਰ ਰਹੇ ਆ ਫਾਰਮਰਾਂ ਨੂੰ, ਉਹਨਾਂ ਦੀ ਕੋਈ ਰੀਸੋਰਸ ਹੈ ਨਹੀਂ ਕਿ ਜਿੱਥੇ ਆਪਾਂ ਡਿਪੈਂਡੈਂਟ ਹੋ ਸਕਦੇ। ਜਦੋਂ ਆਪਣੀ ਫਸਲ ਵੀ ਆਪਣੀ ਜਿਹੜੀ ਉਹ ਵੀ ਮਾਰੀ ਜਾਵੇ ਤਾਂ ਬੂਟਾ ਵੀ ਜਿਹੜਾ ਉਹ ਵੀ ਮਰ ਜੇ, ਤੇ ਰਿਪਲੇਸ ਕਰਨ ਨੂੰ ਜਿਹੜਾ ਆਪਣਾ ਫਾਰਮਰ ਆ ਉਹ ਇੰਨੇ ਪੇਮੈਂਟ ਨਹੀਂ ਕਰ ਸਕਦਾ, ਕੰਪਲੀਟ ਕਰ ਸਕਦਾ। ਸੋ ਕੋਈ ਫੰਡਿੰਗ ਸਪੋਰਟ ਸਿਸਟਮ ਹੈ ਨਹੀਂ ਗਾ ਜੀ ਆਪਣੀ ਕਮਿਊਨਿਟੀ ਦੀ ਜਿਹੜੀ ਐਗਰੀਕਲਚਰ ਆ। ਤੇ 75% ਜਿਹੜੀ ALR ਦੀ ਲੈਂਡ ਆ ਜਿਹੜੀ ਲੈਂਗਲੀ ਵਿੱਚ ਹੈ ਜੀ। ਸੋ ਬਹੁਤ ਵੱਡੀ ਗੱਲ ਹੈ ਆਪਣੀ ਖੇਤੀਬਾੜੀ ਵਾਸਤੇ। ਲੈਂਗਲੀ ਸਭ ਤੋਂ ਵੱਡਾ ਜੀ ਇਹ ਹੋਲਡ ਕਰਦਾ ਲੈਂਡ ਰਿਜ਼ਰਵ। ਅੱਛਾ, ਇੱਕ ਇਹ ਦੱਸਿਓ ਪੁੱਤਰ ਬਈ, ਐਡਵਾਂਸ ਵੋਟਿੰਗ 'ਚ ਅਗਾਊਂ ਵੋਟਾਂ ਕਿੰਨੇ ਦਿਨ ਪਈਆਂ ਤੇ ਟੋਟਲ ਕਿੰਨੀ ਵੋਟ ਪਈ ਆ ਹੁਣ ਤੱਕ, ਤੇ ਟੋਟਲ ਵੋਟ ਕਿੰਨੀ ਆ ਲੈਂਗਲੀ ਟਾਊਨਸ਼ਿਪ ਦੀ? ਹਾਂਜੀ ਜੀ, ਆਪਣਾ ਇੱਥੇ ਜੀ ਲੱਖ ਜਾਣੇ ਦੀ ਵੋਟ ਹੈਗੀ ਹੈ ਜੀ, ਤੇ 7 ਦਿਨ ਵੋਟਾਂ ਪਈਆਂ ਸੀ ਐਡਵਾਂਸ ਵੋਟਿੰਗ, ਤੇ ਅਰਾਊਂਡ 7,000 ਦੀ ਵੋਟ ਪਈ ਆ, 7,000 ਵੋਟ ਪਈ ਆ ਹੈਗੀ।
ਘੱਟ ਪਈ ਹੈ। ਹਾਂਜੀ ਹਜੇ ਜੀ ਬਹੁਤ ਘੱਟ ਪਈ ਆ। ਆਪਣੀ ਕਮਿਊਨਿਟੀ ਜਿਹੜੇ ਹਿਸਾਬ ਨਾਲ ਗਰੋ ਹੋ ਰਹੀ ਆ, ਤੇ ਆਪ ਨੂੰ ਚਾਹੀਦਾ ਜੀ ਜਿੰਨੇ ਵੀ ਆਪਣੇ ਸਰੀ ਦੇ ਜਿੰਨੇ ਵੀ ਆਪਣਾ ਜਿਹੜਾ ਭਾਈਚਾਰਾ ਹੈਗਾ ਐਕਸਪੋਰਟ ਦੇ, ਉੱਥੇ ਵੀ ਆਪਣੇ ਮਨਦੀਪ ਬਾਈ ਖੜੇ ਹੈਗੇ ਆ, ਸਰੀ ਦੇਵ ਸਿੱਧੂ ਬਾਈ ਆਪਣੇ ਐਕਸਪੋਰਟ ਖੜੇ ਆ ਜੀ। ਤੇ ਸਾਨੂੰ ਜਿਹੜੇ ਭਰਾ ਸਾਡੇ ਵੱਡੇ ਆ, ਉਹਨਾਂ ਨੇ ਹੱਲਾਸ਼ੇਰੀ ਦਿੱਤੀ ਕਿ ਹੁਣ ਤੂੰ ਖੜ ਇੱਥੋਂ ਲੰਘ ਲਈ, ਤੇ ਹੁਣ ਕਮਿਊਨਿਟੀ ਦੇ ਸਾਥ ਦੇ ਨਾਲ ਜੀ ਅਸੀਂ ਖੜੇ ਆ, ਤੇ ਤੁਹਾਡੀ ਜੀ ਸਖਤ ਜ਼ਰੂਰਤ ਆ ਜੀ, ਸਪੋਰਟ ਜੀ ਜ਼ਰੂਰ ਕਰਿਓ। ਤੁਹਾਡੀ ਜਿਵੇਂ ਤੁਸੀਂ ਪਿਆਰ ਦੇ ਰਹੇ ਆ, ਉਵੇਂ ਤੁਸੀਂ ਥੋੜੀ ਸਪੋਰਟ ਚਾਹੀਦੀ ਜੀ, ਬਿਕਾਜ਼ ਵੋਟ ਜਿਹੜੀ ਆ ਉਹ ਉੱਥੇ ਉਹ ਕਾਊਂਟ ਕਰਦੀ ਹੈ, ਤੇ ਵੋਟ ਆਪਣੀ ਕਮਿਊਨਿਟੀ ਵਿੱਚ ਘੱਟ ਪੈ ਰਹੀ ਆ ਟਾਈਮ ਤੇ ਪਲੀਜ਼ ਇਨਕਰੇਜ ਕਰੋ ਹਰੇਕ ਵੀ, ਜਿੰਨੇ ਵੀ ਤੁਹਾਡੇ ਰਿਸ਼ਤੇਦਾਰ ਆ, ਫੈਮਿਲੀ ਫਰੈਂਡਸ ਆ, ਜਿੰਨੇ ਵੀ ਲੈਂਗੁਏਜ ਰਹਿੰਦੇ ਆ, ਇਹ ਜ਼ਰੂਰ ਵੋਟ ਜ਼ਰੂਰ ਪਾ ਕੇ ਆਇਓ ਕੱਲ ਨੂੰ, ਬਿਕਾਜ਼ ਲਾਸਟ ਦੀ ਆ ਕੱਲ ਨੂੰ। ਤੇ ਹੁਣ ਇਹ ਕੀਮਤੀ ਸਮਾਂ ਆਪਣਾ, ਇਹ ਗੱਲ ਹੁਣ ਆਪਾਂ ਸੰਭਾਲ ਲਈਏ, ਜੇ ਕਮਿਊਨਿਟੀ ਜੁੜ ਕੇ ਨਾਲ ਤੁਰ ਪਈਏ ਤਾਂ ਆਪਾਂ ਤੁਹਾਨੂੰ ਕਮਿਊਨਿਟੀ ਕਰਕੇ ਦਿਖਾ ਸਕਦੇ ਜੀ ਅਸੀਂ ਕੁਛ, ਕਿ ਅਸੀਂ ਕਾਹਤੋਂ ਖੜੇ ਆ, ਕਿਹੜੇ ਰੀਜ਼ਨ ਲਈ ਖੜੇ ਆ, 4 ਸਾਲਾਂ 'ਚ ਤੁਹਾਨੂੰ ਕੀ ਕੁਛ ਕਰਕੇ ਦਿਖਾਵਾਂਗੇ ਜੀ। ਤੁਹਾਨੂੰ ਦੱਸਣ ਦੀ ਲੋੜ ਨਹੀਂ ਪੈਣੀ ਕਿ ਅਸੀਂ ਕਾਹਤੋਂ ਦੁਬਾਰਾ ਰਨ ਕਰ ਰਹੇ ਹਾਂ। ਸਾਡੇ ਜਿਹੜੇ ਕੰਮ ਕੀਤੇ ਹੋਣਗੇ ਕਮਿਊਨਿਟੀ 'ਚ, ਵਾਹਿਗੁਰੂ ਮਿਹਰ ਕਰੇ ਜੀ, ਉਹੀ ਤੁਹਾਨੂੰ ਦੱਸਣਗੇ ਜੀ ਕਿਉਂ ਅਸੀਂ ਦੁਬਾਰਾ ਕਰ ਰਹੇ ਹਾਂ। ਧੰਨਵਾਦ ਪੁੱਤਰਾ, 1 ਮਹੀਨੇ ਦੇ ਵਿੱਚ ਬਹੁਤ ਵਧੀਆ ਬੋਲਣ ਲੱਗ ਗਿਆ, ਤੇ ਇਹ ਸਾਨੂੰ ਮਾਣ ਹੈ ਕਿ ਸਾਡੇ ਇੱਥੇ ਦੇ ਜੰਮੇ ਜਾਏ ਜਿਨ੍ਹਾਂ ਨੂੰ ਅਸੀਂ ਖੜਾਇਆ ਹੱਥੀਂ, ਉਹ ਸਾਡੇ ਅਗਾਊਂ ਸਾਡੀ ਕਮਿਊਨਿਟੀ ਦੇ ਪਹਿਰੇਦਾਰ ਬਣ ਕੇ ਤੁਰੇ ਨੇ, ਇਨੀਸ਼ੀਏਟਿਵ ਲਿਆ, ਜਿਗਰਾ ਕੱਢਿਆ, ਤੇ ਚੋਣਾਂ 'ਚ ਕੁੱਦੇ ਆ। ਬੈਲਟ 'ਤੇ ਨਾਂ ਲਿਖਾਉਣ ਦੇ ਲਈ ਬਹੁਤ ਵੱਡਾ ਗੁਰਦਾ ਚਾਹੀਦਾ। ਵੱਡੇ ਡਰ ਜਾਂਦੇ ਨੇ ਚਰਸਤੇ 'ਚ ਖੜ੍ਹਨ ਨੂੰ, ਵੱਡੇ ਘਾਗ ਕਹਿੰਦੇ ਨੇ ਸਾਡਾ ਨਾਂ ਨਾ ਲਿਖਾਇਓ, ਚਰਸਤੇ 'ਚ ਜਦ ਖੜਾਂਗੇ ਹਰੇਕ ਡੀਕਰੀ ਮਾਰਦਾ। ਬੈਸਟ ਵਿਸ਼ੇਜ਼, ਤੇ ਹੋਰ ਕੁਝ ਕਹਿਣਾ ਚਾਹੋ ਅਖੀਰ ਦੇ ਵਿੱਚ? ਹਾਂਜੀ ਅੰਕਲ ਜੀ, ਆਪਾਂ ਆਪਣੇ ਬਜ਼ੁਰਗਾਂ ਦੀ, ਜਿਵੇਂ ਤੁਸੀਂ ਵੀ ਜੇ ਅੰਕਲ ਜੀ ਕਿਹਾ ਸੀਗਾ ਕਿ ਇਹ ਆਪਣੇ ਬਜ਼ੁਰਗਾਂ ਨੇ ਇੰਨੀ ਮਿਹਨਤ ਕੀਤੀ ਆ ਕਿ ਇਹ ਵੋਟ ਜਿਹੜੀ ਆ ਹਾਸਿਲ ਕੀਤੀ ਆ, ਆਪਣੇ ਬਜ਼ੁਰਗਾਂ ਨੂੰ ਸਿਗਰਟ ਸਿੱਟੀਆਂ ਗਈਆਂ ਮੂੰਹ ਤੇ, ਗਾਲਾਂ ਕੱਢੀਆਂ ਗਈਆਂ, ਬਹੁਤ ਔਖੇ ਟਾਈਮਾਂ 'ਚ ਲੰਘਿਆ ਜੀ ਉਹ। ਤੇ ਇਹ ਵੋਟ ਦਾ ਹੱਕ ਜੋ ਆਪਣੇ ਕੋਲ ਅੱਜ ਹੈਗਾ, ਇਹ ਆਪਾਂ ਬਹੁਤ ਔਖਾ ਕਮਾਇਆ, ਤੇ ਆਪਾਂ ਜੇ ਇਹਦਾ ਇਸਤੇਮਾਲ ਨਾ ਕਰਾਂਗੇ ਤਾਂ ਆਪਣਾ ਜੀ ਆਪਾਂ ਫਾਇਦਾ ਨਹੀਂ ਜੀ। ਫਿਰ ਇੱਥੇ ਇੰਨੀ ਕੈਨੇਡਾ 'ਚ ਆਏ, ਇੰਨੀ ਦੂਰੋਂ ਆਪਣੇ ਬਜ਼ੁਰਗਾਂ ਨੇ ਇੰਨੀ ਮਿਹਨਤ ਕਰਕੇ ਜੀ ਇੱਥੇ ਆਪਾਂ ਲੈ ਕੇ ਆਏ ਆ, ਤੇ ਆਪਾਂ ਉਹਦਾ ਮੁੱਲ ਮੁੜ ਗਏ ਜੀ। ਸੋ ਆਪਾਂ ਨੂੰ ਜਿਹੜੀ ਇਹ ਵੋਟ ਜਿਹੜੀ ਆਪਾਂ ਹੱਕ ਜਿਹੜਾ ਹੁਣ ਜਿੱਤੇ ਆ, ਇਹ ਜੀ ਅਪਣਾਉਣੇ ਤੇ ਆਪਾਂ ਫਾਇਦਾ ਕਰਕੇ ਇਹਦਾ ਆਪਣੀ ਕਮਿਊਨਿਟੀ ਦਾ ਫਾਇਦਾ ਹੋਊਗਾ ਜੀ। ਆਪਾਂ ਵੋਟ ਪਾਵਾਂਗੇ, ਆਪਣੀ ਕਮਿਊਨਿਟੀ ਇੱਥੇ ਗਰੋ ਹੋ ਰਹੀ ਹੈ ਜਿਹੜੇ ਹਿਸਾਬ ਨਾਲ ਜੀ, ਵੋਟ ਘੱਟ ਪਈ ਆ ਹਜੇ ਤੱਕ। ਤੇ ਜਿੰਨੇ ਵੀ ਮੇਰੇ ਭੈਣ ਭਰਾ ਹੈਗੇ, ਜਿੰਨੇ ਵੀ ਆਪਣੇ ਚਾਚੇ ਤਾਏ ਵੱਡੇ ਹੈਗੇ ਜੀ, ਛੋਟੇ ਹੈਗੇ ਆ, ਮੈਂ ਜੀ ਬੇਨਤੀ ਕਰਨਾ ਚਾਹੁੰਦਾ ਜੀ, ਪਲੀਜ਼ ਜਿੰਨੇ ਵੀ ਐਕਸਪੋਰਟ ਵਾਲੇ ਸਰੀ ਵਾਲੇ ਆ, ਕਿ ਪਲੀਜ਼ ਇਨਕਰੇਜ ਕਰੋ ਤੁਹਾਡੇ ਫੈਮਿਲੀ ਫਰੈਂਡਸ ਜੋ ਵੀ ਲੈਂਗਲੀ ਰਹਿੰਦੇ ਆ। ਅਸੀਂ ਵੀ ਰੋਜ਼ ਡੋਰ ਟੂ ਡੋਰ ਨੌਕਿੰਗ ਕਰੀ ਜਾਂਦੇ ਹਾਂ ਜੀ, ਤੇ ਪਲੀਜ਼ ਤੁਹਾਡੀ ਸਪੋਰਟ ਚਾਹੀਦੀ ਹੈ, ਤੁਹਾਡਾ ਪਿਆਰ ਚਾਹੀਦਾ ਜੀ, ਤੇ ਜ਼ਰੂਰ ਵੋਟ ਪਾਓ ਜੀ, ਵੋਟਿੰਗ ਜੀ ਜ਼ਰੂਰੀ ਆ। ਸ਼ੁਭ ਸ਼ਾਮਾਂ, ਕੱਲ੍ਹ ਨੂੰ ਆ ਕੇ ਵੋਟਾਂ ਪੈਂਦੀਆਂ ਦੇਖਾਂਗੇ, ਤੇ ਦੇਖਾਂਗੇ ਕਿਵੇਂ ਲੋਕ ਨਿਕਲਦੇ ਆ ਤੇ ਕਿਵੇਂ ਵੋਟਾਂ ਪਾਉਂਦੇ ਆ। ਸ਼ੁਭ ਸ਼ਾਮਾਂ ਪੁੱਤਰਾ। ਧੰਨਵਾਦ ਜੀ ਸਾਰਿਆਂ ਨੂੰ, ਥੈਂਕ ਯੂ ਜੀ। ਸੁਖਮਨ ਗਿੱਲ, ਐਲੀਵੇਟ ਲੈਂਗਲੀ ਤੋਂ ਸੁਖਮਨ ਗਿੱਲ ਬੁੱਕਣ ਵਾਲੀਆ, ਤੇ ਉਸਨੇ ਬੇਨਤੀ ਕੀਤੀ ਹੈ, ਮਨ ਖੁਸ਼ ਹੋ ਗਿਆ, ਮੁੰਡਾ ਬੋਲਣ ਬਹੁਤ ਵਧੀਆ ਲੱਗ ਗਿਆ, ਤੇ ਪਹਿਲੇ ਦਿਨ ਸੰਗਦਾ ਸੀ ਤੇ ਮੈਨੂੰ ਹੱਸਣ ਲੱਗ ਗਿਆ, ਕਹਿੰਦਾ ਤਾਇਆ ਜੀ ਕਿਵੇਂ ਹੋਊ? ਮੈਂ ਕਿਹਾ ਤੂੰ ਦੇਖੀ ਸਹੀ, ਜਾਂ ਮੋਢਿਆਂ 'ਤੇ ਪਊ ਆਪੇ ਹੀ ਭੱਜੇਗਾ, ਆ ਵੇਖ ਲੈ ਉੱਡਿਆ ਜਾਂਦਾ। ਧਰਮ ਨਾਲ ਨਕਤੋੜੀ ਹੋ ਗਈ, 3 ਘੰਟੇ ਇੰਟਰਵਿਊਆਂ ਹੋਈਆਂ, ਪਰ ਮੇਰਾ ਨਿੱਜੀ ਮਨ ਇਹ ਹੁੰਦਾ ਵੀ ਜੇ ਕੋਈ ਅਪਰੋਚ ਕਰਦਾ ਹੈ ਉਹ ਸੁਨੇਹਾ, ਹਾਲਾਂਕਿ ਇਹ ਸਾਰੀ ਬੁਕਿੰਗ 2 ਹਫ਼ਤੇ ਪਹਿਲਾਂ ਦੀ ਹੋਈ ਸੀ, ਮੈਂ ਕੋਈ ਚੇਂਜਸ ਨਹੀਂ ਕਰ ਸਕਿਆ। ਬਹੁਤ ਆਉਣਾ ਚਾਹੁੰਦੇ ਸੀ ਪ੍ਰੋਗਰਾਮ ਦੇ ਵਿੱਚ, ਤੇ ਸਾਰਿਆਂ ਨੂੰ ਬਰਾਬਰ ਦਾ ਮੌਕਾ, ਬਰਾਬਰ ਦਾ ਸਤਿਕਾਰ ਇਸ ਮਾਈਕ ਤੋਂ ਦੇਣ ਦਾ ਸਾਡਾ ਫਰਜ਼ ਹੈ, ਤੇ ਉਹ ਆਪਾਂ ਦਿੱਤਾ। ਚਾਹੇ ਉਹ ਜਿਨੀ ਸਿਮਜ਼ ਹੋਣੀ ਆਏ, ਚਾਹੇ ਮੇਅਰ ਮੁਕੱਲਮ ਆਇਆ, ਹਾਰਵੀ ਹੋਣੀ ਆਏ, ਤੇ ਦੇਵ ਸਿੱਧੂ ਆਇਆ, ਤੇ ਉਸ ਤੋਂ ਬਾਅਦ ਹੁਣ ਸੁਖਮਨ ਗਿੱਲ ਆਇਆ। ਸੋ ਬਾਕੀ ਵੋਟਾਂ ਤੁਸੀਂ ਪਾਉਣੀਆਂ ਨੇ, ਜਾ ਕੇ ਲਾਈਨਾਂ 'ਚ ਤੁਸੀਂ ਖੜ੍ਹਨਾ ਹੈ, ਤੇ ਪਰ ਵੋਟਾਂ ਪਾਓਗੇ ਤਾਂ ਕੋਈ ਤੁਹਾਡਾ ਬੰਦਾ ਜਿੱਤੇਗਾ। ਕਿਤੇ ਕੱਲ੍ਹ ਨੂੰ ਇਹ ਗੱਲਾਂ ਨਾ ਹੋ ਜਾਣ ਵੀ ਅੱਛਾ ਸਾਡੇ ਵੀ ਕੌਂਸਲਰ, ਸਾਡੇ ਵੀ ਬੰਦੇ ਹੁੰਦੇ ਸੀ, ਇਹ ਨਾ ਕਿਤੇ ਕੱਲ੍ਹ ਨੂੰ ਗੱਲ ਆ ਜਾਵੇ। ਜੇ ਵੋਟਾਂ ਨਾ ਪਈਆਂ ਤਾਂ ਇਹ ਆ ਜੂ, ਮੁੜ ਕੇ ਅਗਲੇ ਹੱਥ ਨਹੀਂ ਪੈਣ ਦਿੰਦੇ, ਇਹ ਯਾਦ ਰੱਖਿਓ। ਤੁਸੀਂ ਮੁੜ ਕੇ ਨਾਂ ਪੁੱਛ ਰਹੇ ਹੋ ਵੀ ਇੰਟਰਵਿਊ ਜਿਹੜੀ ਸਕੂਲ ਟਰਸਟੀ ਲਈ ਕੀਤੀ, ਉਹ ਸਨੀ ਮਾਂਗਟ ਸੀ ਲੜਕੀ, PhD ਕੀਤੀ ਆ, ਪਰ ਡਾਕਟਰ ਸਨੀ ਮਾਂਗਟ ਨਹੀਂ, ਲਾਸਟ ਨੇਮ ਮਾਂਗਟ ਆ ਉਹਨਾਂ ਦਾ। ਸਨੀ ਮਾਂਗਟ ਸਕੂਲ ਟਰਸਟੀ ਦੀ ਚੋਣ ਲੜ ਰਹੇ ਨੇ। ਉਹ ਆਪਣੇ ਸਰੀ 'ਚ ਜੰਮੀ ਪਲੀ, ਸਰੀ ਦੇ ਸਕੂਲਾਂ 'ਚ ਪੜ੍ਹੀ, ਸਰੀ ਦੀ ਕੁਆਂਟਲਿਨ ਯੂਨੀਵਰਸਿਟੀ 'ਚ ਪੜ੍ਹਾਉਂਦੀ ਆ, ਸੋਸ਼ੀਓਲੋਜੀ ਦੀ PhD ਸਨੀ ਮਾਂਗਟ। ਲਓ ਜੀ, ਫਿਰ ਸੋਮਵਾਰ ਨੂੰ ਮਿਲਦੇ ਹਾਂ। ਧੰਨਵਾਦ। ਸਿਹਤਯਾਬੀ ਦੀਆਂ ਇਸ਼ਾਵਾਂ ਦੇ ਲਈ। ਸਿਹਤ 9/9 ਹੈ। ਗੁਰੂ ਕਿਰਪਾ।